ਸੋ ਅੱਜ ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ ਟ੍ਰੇਡਿੰਗ ਦੇ ਵਿੱਚ ਸਾਰਿਆਂ ਨੂੰ ਇੰਪੋਰਟੈਂਟ ਫੈਕਟਰ ਆ ਟ੍ਰੇਡਿੰਗ ਦਾ ਇਹ ਜਿਹਨੂੰ ਸਾਡੇ ਆਪਾਂ ਰਿਸਕ ਮੈਨੇਜਮੈਂਟ। ਬਹੁਤ ਸਾਰੇ ਟ੍ਰੇਡਰ ਜਿਹੜੇ ਆ ਇਸ ਮਾਰਕੀਟ ਦੇ ਵਿੱਚ ਆਉਂਦੇ ਆ ਇਸ ਨਜ਼ਰੀਏ ਦੇ ਨਾਲ ਜਾਂ ਉਸ ਮਾਈਂਡਸੈਟ ਦੇ ਨਾਲ ਕਿ ਅਸੀਂ ਜਾਵਾਂਗੇ ਉਸ ਮਾਰਕੀਟ ਦੇ ਵਿੱਚ ਬਹੁਤ ਸਾਰਾ ਪੈਸਾ ਬਣਾਵਾਂਗੇ। ਐਂਡ ਆਈ ਥਿੰਕ ਇਹ 'ਚ ਕੋਈ ਝੂਠ ਨਹੀਂ ਹੈਗਾ। ਟ੍ਰੇਡਿੰਗ ਮਾਰਕੀਟ ਡਜ਼ ਆਫਰ ਅ ਲੋਟ ਆਫ ਮਨੀ ਬਟ ਟੂ ਦ ਰਾਈਟ ਪੀਪਲ। ਰਾਈਟ ਬੰਦੇ ਜਿਹੜੇ ਰਾਈਟ ਤਰੀਕੇ ਦੇ ਨਾਲ ਇਸ ਮਾਰਕੀਟ ਦੇ ਵਿੱਚ ਆਉਂਦੇ ਆ, ਰਾਈਟ ਤਰੀਕੇ ਦੇ ਨਾਲ ਆਪਣੀ ਗਰੋਥ ਨੂੰ ਲੈ ਕੇ ਆਉਂਦੇ ਆ। ਸਾਰਿਆਂ ਨਾਲੋਂ ਜ਼ਿਆਦਾ ਇੰਪੋਰਟੈਂਟ ਇਹ ਹੁੰਦਾ ਕਿ ਯੂ ਨੀਡ ਟੂ ਗੈਟ ਰੀਅਲਿਸਟਿਕ। ਇਸ ਮਾਰਕੀਟ ਦੇ ਵਿੱਚ ਆਉਣ ਤੋਂ ਪਹਿਲਾਂ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਹੁਣ ਦੱਸਣ ਲੱਗਾ ਆ, ਇਹ ਚੀਜ਼ਾਂ ਤੁਹਾਡੇ ਦਿਮਾਗ ਦੇ ਵਿੱਚ ਘਰ ਕਰਨੀਆਂ ਚਾਹੀਦੀਆਂ। ਗੈਟਿੰਗ ਰੀਅਲਿਸਟਿਕ, ਸੋ ਮੈਨੀ ਟ੍ਰੇਡਰਸ ਕਮ ਵਿਦ ਦ ਮਿਸਗਾਈਡਡ ਹੋਪ ਆਫ ਮੇਕਿੰਗ ਟਨਸ ਆਫ ਮਨੀ। ਬਹੁਤ ਸਾਰੇ ਲੋਕੀ ਸਿਰਫ ਪੈਸਾ ਬਣਾਉਣ ਆਉਂਦੇ ਆ ਕਿ ਮੈਂ ਬਹੁਤ ਪੈਸਾ ਬਣਾਉਣਾ ਟ੍ਰੇਡਿੰਗ ਦੇ ਵਿੱਚ। long term trading success has been limited to the very small percentage of trader. long term trading ਦੀ success ਜਿਹੜੀ ਆ ਇਹ ਸਿਰਫ ਬਹੁਤ ਥੋੜੇ ਪਰਸੈਂਟੇਜ ਲੋਕਾਂ ਦੇ ਵਿੱਚ ਆ। ਜਦ ਮੇ ਬੀ ਜੇ ਇਫ ਇਟਸ ਨਾਟ ਰੋਂਗ, ਇਹ ਦੁਨੀਆ ਦਾ ਏਦਾਂ ਦਾ ਬਿਜ਼ਨਸ ਹੈ ਜਿੱਥੇ ਸਾਰਿਆਂ ਨਾਲੋਂ ਘੱਟ ਲੋਕੀ ਸਕਸੈਸਫੁਲ ਹੁੰਦੇ ਆ। 95% people they don't make money in this profession. 85% people ਇਦਾਂ ਦੇ ਹੁੰਦੇ ਆ ਜਿਹੜੇ they lose all their money ਜੋ ਵੀ ਉਹ ਇਨਵੈਸਟ ਕਰਦੇ ਆ। 5% people are the top 5% ਜਿਹੜੇ ਪੈਸਾ ਬਣਾਉਂਦੇ ਆ ਮਾਰਕੀਟ ਦੇ ਵਿੱਚ। ਐਕਚੁਅਲ ਜਿਹੜੀ ਰਿਐਲਿਟੀ ਆ ਇਹਨੂੰ ਡਾਈਜੈਸਟ ਕਰਨਾ ਪੈਂਦਾ ਆ। ਜੇ ਤੁਹਾਨੂੰ ਲੱਗਦਾ ਕਿ ਇਹ ਬਹੁਤ ਵੱਡਾ ਰਿਸਕ ਆ ਕਿਸੇ ਦੇ ਲਈ ਐਂਡ ਤੁਹਾਡੇ ਕੋਲ ਇਦਾਂ ਦਾ ਕੋਈ ਪੈਸਾ ਨਹੀਂ ਹੈਗਾ ਜਿਹੜਾ ਤੁਸੀਂ ਇਸ ਰਿਸਕ ਦੇ ਵਿੱਚ ਲਾ ਸਕਦੇ ਆ, ਮੇਬੀ ਇਟਸ ਨਾਟ ਫॉर ਯੂ। ਇਹ ਚੀਜ਼ ਸਾਰਿਆਂ ਨੂੰ ਪਹਿਲਾਂ ਸੋਚਣੀ ਚਾਹੀਦੀ ਆ। ਦੂਜੀ ਜਿਹੜੀ ਇੰਪੋਰਟੈਂਟ ਚੀਜ਼ ਆ, ਜਿਹੜੇ ਲੋਕੀ ਬਹੁਤ ਸਾਰੇ ਦੇਖਦੇ ਆ different ਇਨਫਲੂਐਂਸਰਸ ਦੀਆਂ ਵੀਡੀਓਜ਼, I always say is winner what the loser wants. ਜਿੰਨੇ ਵੀ ਤੁਹਾਨੂੰ ਅੱਜ ਸਕਸੈਸਫੁਲ ਟ੍ਰੇਡਰ ਮਿਲਣਗੇ ਲਾਈਫ ਦੇ ਵਿੱਚ ਜਾਂ ਜਿਹੜੇ ਸਕਸੈਸਫੁਲੀ ਆਪਣਾ ਕੋਈ ਪੈਸਾ ਬਣਾ ਰਹੇ ਆ, they were the losers once as well. ਉਹਨਾਂ ਨੇ ਵੀ ਉਸ ਲਾਈਫ ਦੇ ਵਿੱਚੋਂ ਉਸ ਐਕਸਪੀਰੀਅੰਸ ਦੇ ਵਿੱਚੋਂ ਨਿਕਲੇ ਆ ਜਿੱਥੇ ਉਹਨਾਂ ਨੇ they lost the money, they learn more hard way ਕਿ ਕਿੱਦਾਂ ਮੈਂ ਪੈਸਾ ਲੂਜ਼ ਕੀਤਾ, how I'm going to recover that all back, ਮੈਂ ਕਿੱਦਾਂ ਇਸ ਵਿੱਚ ਸਕਸੈਸਫੁਲ ਹੋਣਾ ਇਸ ਬਿਜ਼ਨਸ ਦੇ ਵਿੱਚ। It's not the only those people ਜਿਹੜੇ people were desperate, no. It's those 5% people at the top are the ones who are passionate. They want to change their life. ਉਹ ਆਪਣੀ ਲਾਈਫ ਚੇਂਜ ਕਰਨ ਦੇ ਲਈ ਆਏ ਸੀ। ਉਹਨਾਂ ਨੇ ਅੰਡਰਸਟੈਂਡ ਕੀਤਾ ਕਿ what trading offer. ਜਦੋਂ ਤੁਹਾਨੂੰ ਇਹ ਚੀਜ਼ ਪਤਾ ਲੱਗੇ ਨਾ ਕਿ ਟ੍ਰੇਡਿੰਗ ਸਾਨੂੰ ਆਫਰ ਕੀ ਕਰਦੀ ਆ, then you will never put off by trading. You will never put off from dedicating more and more time to learn in this profession. ਮੈਂ ਕਈ ਵਾਰ ਸਾਰਾ ਦਿਨ ਬੈਠਾ even though for over 4 years now I've been trading, ਮੈਂ ਹੱਲੇ ਵੀ ਕਈ ਵਾਰ ਸਾਰਾ ਦਿਨ ਬੈਠਾ ਸਿਰਫ ਲਰਨਿੰਗ ਕਰਨ ਦੇ ਉੱਤੇ ਸਪੈਂਡ ਕਰ ਦਿੰਦਾ। ਸਿਰਫ ਇਹ different ਐਨਾਲਿਸਟ ਰਿਪੋਰਟਸ ਨੂੰ ਪੜ੍ਹਨਾ ਜਾਂ different ਨਿਊਜ਼ ਫੀਚਰਸ ਦੇਖਣੇ ਜਾਂ different ਵੇ ਦੇ ਨਾਲ ਕਿ ਕਿੱਥੋਂ ਮੈਂ more up to date information ਲੈ ਸਕਦਾ, ਉਹ ਸੋਰਸਿਸ ਲੱਭਣੇ। ਹੱਲੇ ਤੱਕ ਵੀ I don't digest as ਕਿ ਮੈਂ ਆਪਣੇ ਆਪ ਨੂੰ complete trader ਸਮਝਾਂ। I still spend a lot of time every day just to learn things, not just trading but just to learn things. So ਇਹ ਬਹੁਤ important ਹੈ। ਇਹਦੇ ਵਿੱਚ constantly learning process ਤੁਹਾਡਾ ਹੋਣਾ ਚਾਹੀਦਾ ਆ। ਸੋ ਜਿੰਨੀਆਂ ਵੀ ਤੁਸੀਂ ਕਹਾਣੀਆਂ ਸੁਣੋਗੇ ਕਿਸੇ ਵੀ ਬ੍ਰੋਕਰ ਕਿਸੇ ਵੀ ਸਕਸੈਸਫੁਲ ਟ੍ਰੇਡਰ ਤੋਂ, ਜੇ ਉਹਦੀ ਕਹਾਣੀ ਕੰਪਲੀਟਲੀ ਸਕਸੈਸਫੁਲ ਆ, ਮਤਲਬ ਉਹ he never struggled, he always been successful, 101% that person is lying to you. ਸੋ ਇਸ ਕਰਕੇ ਕਦੀ ਵੀ ਇਸ ਚੀਜ਼ ਤੇ ਨਾ, you need to know ਕਿ ਇਹਦੇ ਚ ਆਉਣ ਤੇ ਇਹਨੂੰ ਐਕਚੁਅਲੀ ਪ੍ਰੈਕਟੀਕਲੀ ਟ੍ਰੇਡਿੰਗ ਨੂੰ ਅਪਲਾਈ ਕਰਨ ਦੇ ਵਿੱਚ ਜਿਹੜੇ ਅਨਸਕਸੈਸਫੁਲ ਜਿਹੜੇ ਫੇਲੀਅਰਸ ਆਉਂਦੇ ਆ ਉਹ everyone ਉਹ ਸਾਰੇ ਹੀ ਜਾਣੇ ਫੇਸ ਕਰਦੇ ਆ। ਸੋ ਇਹ ਕੋਈ ਡਿਫਰੈਂਟ ਚੀਜ਼ ਨਹੀਂ ਹੈਗੀ। ਫੋਰੈਕਸ ਟ੍ਰੇਡਿੰਗ ਇਜ਼ ਨਾਟ ਫॉर एवरीवन। ਜੇ ਤੁਹਾਡੇ ਕੋਲ ਏਦਾਂ ਦਾ ਪੈਸਾ ਨਹੀਂ ਹੈਗਾ ਕਿ ਜਿਹੜਾ ਪਹਿਲੀ ਵਾਰ ਜਦੋਂ ਤੁਸੀਂ ਇਨਵੈਸਟ ਕਰ ਰਹੇ ਆ, ਜੇ ਤੁਹਾਡੇ ਕੋਲ ਏਦਾਂ ਦਾ ਪੈਸਾ ਨਹੀਂ ਹੈਗਾ ਜਿਹੜਾ ਜੇ ਤੁਸੀਂ ਲਾਸ ਵੀ ਕਰਦੇ ਹੋ ਉਹਦੇ ਨਾਲ ਤੁਹਾਡੀ ਲਾਈਫ ਜਿਹੜੀ ਅਫੈਕਟ ਨਹੀਂ ਹੋਏਗੀ, ਦੈਨ ਜੇ ਤੁਸੀਂ ਬਹੁਤ ਟਾਈਟ ਆ ਮਨੀ ਦੇ ਵਿੱਚ, ਇਫ ਯੂ ਥਿੰਕਿੰਗ ਕਿ I can't even lose 10 pound in a day, trust me, this is not for you. ਇਹ ਟ੍ਰੇਡਿੰਗ ਤੁਹਾਡੇ ਲਈ ਨਹੀਂ। ਦੂਜਾ, if you are not passionate about financial market, passion ਹੋਣਾ ਬਹੁਤ ਜ਼ਰੂਰੀ ਆ ਫਾਈਨੈਂਸ਼ੀਅਲ ਮਾਰਕੀਟ ਦੇ ਵਿੱਚ। ਇਹ ਬਹੁਤ ਜ਼ਰੂਰੀ ਆ। ਰੋਜ਼ ਸਵੇਰ ਨੂੰ ਉੱਠ ਕੇ ਰੋਜ਼ ਦੀਆਂ ਰੂਟੀਨਸ ਹੋਣੀਆਂ, ਮੈਂ ਕੀ ਦੇਖਣਾ, ਮੈਂ ਕੀ ਕਰਨਾ। You need to love your business. ਚਾਹੇ ਕੋਈ ਵੀ ਬਿਜ਼ਨਸ ਹੈ, ਸਿਰਫ ਟ੍ਰੇਡਿੰਗ ਹੀ ਨਹੀਂ, ਕੋਈ ਵੀ ਹੋਰ ਬਿਜ਼ਨਸ ਤੁਸੀਂ ਲਾਈਫ ਦੇ ਵਿੱਚ ਕਰਦੇ ਆ, ਜੇ ਜੌਬ ਕਰਦੇ ਆ 9 to 5 ਜੌਬ ਕਰਦੇ ਆ, ਜਿੰਨਾ ਚਿਰ ਤੁਸੀਂ ਉਸ ਕੰਮ ਨੂੰ ਪਿਆਰ ਨਹੀਂ ਕਰਦੇ, ਉਹ ਪੈਸ਼ਨ ਆਪਣੀ ਡੈਡੀਕੇਸ਼ਨ ਨਹੀਂ ਦਿੰਦੇ ਉਸ ਪੈਸ਼ਨ ਦੇ ਨਾਲ,
you will never succeed. You will never succeed in that work, in that business, in that trade. ਇਹ trading ਵੀ same ਹੀ ਆ. So maybe if you think ਕਿ ਇਹ ਤੁਹਾਡੇ ਦੇ ਤੁਸੀਂ ਇੰਨਾ passionately ਇਹਨੂੰ ਨਹੀਂ ਕਰ ਸਕਦੇ, you can't spend dedicate time ਇਹਨੂੰ learn ਕਰਨ ਦੇ ਲਈ, ਤੁਸੀਂ it's more probably this is not for you. So you have to be very careful with that. No shortcuts. ਇਹਦੇ ਚ ਕੋਈ shortcut ਨਹੀਂ ਹੁੰਦਾ. ਜਿੰਨੇ ਵੀ ਮਰਜ਼ੀ ਇੰਡੀਕੇਟਰ ਸਿੱਖ ਲਓ, ਜਿੰਨੇ ਵੀ ਮਰਜ਼ੀ ਇਨਫਲੂਐਂਸਰਾਂ ਦੇ ਪਿੱਛੇ ਲੱਗ ਜਾਓ, ਜਿੰਨੇ ਵੀ ਮਰਜ਼ੀ ਟ੍ਰੇਡਿੰਗ ਗਰੁੱਪ ਜੁਆਇਨ ਕਰ ਲਓ, ਜਿੰਨੇ ਵੀ ਮਰਜ਼ੀ ਸਿਗਨਲ ਕਾਪੀ ਕਰ ਲਓ, ਜਿੰਨਾ ਚਿਰ ਤੁਸੀਂ ਆਪਣਾ ਦਿਮਾਗ ਯੂਜ਼ ਨਹੀਂ ਨਾ ਕਰਦੇ, ਉਹਨਾਂ ਚਿਰ ਇਹਦੇ ਵਿੱਚ ਕੋਈ ਵੀ ਸਕਸੈਸਫੁਲ ਹੋਣ ਦਾ ਜ਼ਰੀਆ ਨਹੀਂ ਹੈਗਾ. You need to use your brain, you need to spend time learning, you need to understand the technicals of it, you need to understand the fundamentals trading ਦੇ, right? ਇਹ ਬਹੁਤ ਚੀਜ਼ਾਂ ਨੇ. You can't have a massive profits without taking massive risk. ਜੇ ਵੱਡੇ profit ਬਣਾਉਣੇ ਆ ਤਾਂ ਉਹਦੇ ਨਾਲ ਵੱਡੇ risk ਵੀ ਆਉਣੇ ਆ. So ਇਸ ਕਰਕੇ ਇਹਦੇ ਚ ਕੋਈ shortcut ਨਹੀਂ. Any trading strategy that involves taking on that much risk for the larger profit potential will most likely suffer inconsistent trading performances, sleepless nights, and often very large losses. So ਇਹ ਮੇਰੇ ਖਿਆਲ ਨਾਲ ਇਹ ਕਹਾਣੀ ਹਰ ਇੱਕ ਬੰਦੇ ਦੀ ਆ ਜਿਹੜਾ ਨਵਾਂ ਟ੍ਰੇਡਰ ਆ, ਕਿ ਤੁਸੀਂ ਰਿਸਕ ਕਈ ਵਾਰ ਐਡਾ ਵੱਡਾ ਲੈ ਲੈਂਦੇ ਆ ਆਪਣੀ ਟ੍ਰੇਡਿੰਗ ਦੇ ਵਿੱਚ, ਜਾਂ ਤੁਸੀਂ ਇੰਨੇ ਜ਼ਿਆਦਾ ਟ੍ਰੇਡ ਖੋਲ ਲੈਂਦੇ ਆ ਜਿੱਥੇ ਤੁਹਾਡੇ ਕੋਲ ਮਤਲਬ ਉਹਦਾ ਮਾਰਜਨ ਹੀ ਨਹੀਂ ਰਹਿੰਦਾ ਉਹਨੂੰ ਹੈਂਡਲ ਕਰਨ ਦਾ. ਉਹਦੇ ਨਾਲ ਹੁੰਦਾ ਕੀ ਆ, ਇੱਕ ਤਾਂ ਤੁਹਾਡੀ ਟ੍ਰੇਡਿੰਗ ਪਰਫਾਰਮੈਂਸ ਜਿਹੜੀ ਉਹ ਇਨਕਨਸਿਸਟੈਂਟ ਹੋ ਜਾਂਦੀ ਆ, ਬਹੁਤ ਮੋਸਟ ਲਾਈਕਲੀ ਯੂ ਵਿਲ ਲੂਜ਼ ਆਲ ਯੋਰ ਮਨੀ, ਸਿੰਪਲ ਥਿੰਗ. ਦੂਜਾ, ਜਿੰਨਾ ਚਿਰ ਉਹ ਤੁਹਾਡਾ ਪੈਸਾ ਲੂਜ਼ ਨਹੀਂ ਹੁੰਦਾ ਤੇ ਜਿੰਨਾ ਚਿਰ ਤੁਸੀਂ ਉਹ ਬਹੁਤ ਵੱਡਾ ਰਿਸਕ ਲਿਆ ਹੋਇਆ ਆ without doing any homework, without doing any risk management for the trades, ਉਹਨਾਂ ਚਿਰ ਤੁਹਾਡੇ ਕੋਲ ਜਿੰਨਾ ਚਿਰ ਉਹ ਟ੍ਰੇਡ ਚੱਲੀ ਜਾ ਰਿਹਾ ਡੇਂਜਰ ਦੇ ਵਿੱਚ, ਉਹਨਾਂ ਚਿਰ ਤੁਹਾਡੀਆਂ ਜਿਹੜੀਆਂ ਰਾਤਾਂ ਆ ਉਹ ਸਲੀਪਲੈਸ ਹੋ ਜਾਣੀਆਂ, ਤੁਹਾਡੇ ਜਿਹੜੇ ਲਾਸਿਸ ਆ ਉਹ ਵੱਡੇ ਹੋ ਜਾਣੇ. ਕਿਉਂਕਿ ਹਿਊਮਨ ਮਾਈਂਡਸੈਟ ਇਦਾਂ ਦਾ ਕਿ ਅਸੀਂ ਪ੍ਰੋਫਿਟ ਤਾਂ 1 ਪਾਉਂਡ ਦੇ ਨਾਲ ਵੀ ਖੁਸ਼ ਹੋ ਜਾਂਦੇ ਆ, ਪਰ ਜਦੋਂ ਘਾਟਾ ਹੋਣ ਲੱਗਦਾ ਆ ਅਸੀਂ ਉਹਨੂੰ ਵੱਧਦਾ ਦੇਖੀ ਜਾਂਦੇ ਰਹਿੰਦੇ ਆ, ਇਸ ਹੋਪ ਦੇ ਵਿੱਚ ਕਿ ਇਹ ਰਿਕਵਰ ਕਰ ਜਾਊਗਾ. ਐਂਡ ਇਹ ਮਾਈਂਡਸੈਟ ਹੋਣਾ ਬਹੁਤ ਰੋਂਗ ਆ ਟ੍ਰੇਡਿੰਗ ਦੇ ਵਿੱਚ. ਟਰਸਟ ਮੀ, ਤੁਹਾਨੂੰ ਫਰਦਰ ਡਾਊਨ ਆਪਾਂ ਹੋਰ ਗੱਲ ਕਰਾਂਗੇ ਇਹਦੇ ਬਾਰੇ, ਪਰ ਇਹ ਬਹੁਤ ਵੱਡੀ ਮੈਂਟਲ ਗੇਮ ਆ. 80% ਜਿਹੜਾ ਆ ਇਹਦਾ ਮਾਈਂਡਸੈਟ ਦੀ ਗੇਮ ਆ. ਤੁਸੀਂ ਜਦੋਂ ਵੀ ਟ੍ਰੇਡਿੰਗ ਕਰਦੇ ਆ, I always say ਕਿ 80% is trading is 80% of your mindset game. 20% skill ਆ. ਸੋ ਇਸ ਤੋਂ ਅੰਦਾਜ਼ਾ ਲਾ ਲਓ ਕਿ ਸਕਿੱਲ ਤਾਂ ਕੁਛ ਵੀ ਨਹੀਂ ਚਾਹੀਦੀ. ਸਕਿੱਲ you need to understand with the ਡੈਮੋ ਟ੍ਰੇਡਿੰਗ ਕਰੋ, ਮਹੀਨਾ ਕਰੋ, 2 ਮਹੀਨੇ ਕਰੋ, 3 ਮਹੀਨੇ ਕਰੋ, ਉਹਨੂੰ ਸਮਝੋ ਚੰਗੀ ਤਰ੍ਹਾਂ ਐਗਜ਼ੈਕਟਲੀ ਕਿ ਕਿੱਦਾਂ ਟੈਕਨੀਕਲਸ ਕੰਮ ਕਰਦੇ, ਕਿੱਦਾਂ ਫੰਡਾਮੈਂਟਲਸ ਕੰਮ ਕਰਦੇ, ਕਿੱਦਾਂ ਪੁਰਾਣਾ ਡਾਟਾ ਪੜ੍ਹਨਾ, ਕਿੱਦਾਂ ਐਨਲਿਸਟ ਸੋਚਦੇ ਆ, ਉਹ ਕੀ ਲਿਖਦੇ ਆ, ਕਿਹੜੀ ਨਿਊਜ਼ ਕਰਕੇ ਕੀ ਉਹਦਾ ਰਿਜ਼ਲਟ ਆ ਰਿਹਾ ਕਿਸੇ ਕਰੰਸੀ ਦੀ ਫਲਕਚੁਏਸ਼ਨ ਦੇ ਵਿੱਚ ਜਾਂ ਕਿਸੇ ਸਟਾਕ ਦੀ ਫਲਕਚੁਏਸ਼ਨ ਦੇ ਵਿੱਚ, ਉਹ ਤੁਹਾਨੂੰ ਬਹੁਤ ਜ਼ਰੂਰੀ ਆ ਅੰਡਰਸਟੈਂਡ ਕਰਨਾ. ਪਰ ਮੈਂਟਲੀ ਤੁਸੀਂ ਉਹਨੂੰ ਕਿੱਦਾਂ ਰਿਐਕਟ ਕਰਦੇ ਆ, ਉਹ ਸਾਰਿਆਂ ਨੂੰ ਜ਼ਿਆਦਾ ਇੰਪੋਰਟੈਂਟ ਬਣ ਜਾਂਦਾ ਆ. ਤੁਸੀਂ ਕਿੰਨਾ ਆਪਣੇ ਆਪ ਨੂੰ ਰਿਸਕ ਫ੍ਰੀ ਰੱਖਦੇ ਆ, ਜਦੋਂ ਵੀ ਤੁਸੀਂ ਟ੍ਰੇਡਿੰਗ ਕਰਦੇ ਆ, ਉਹਦੇ ਚ ਕਿੱਡਾ ਰਿਸਕ ਲੈਂਦੇ ਆ, ਕਿੰਨਾ ਕੁ ਡਿਪੋਜ਼ਿਟ ਹੈ ਤੁਹਾਡੇ ਅਕਾਊਂਟ ਦੇ ਵਿੱਚ, ਕਿੰਨਾ ਇੱਕ ਟ੍ਰੇਡ ਤੁਸੀਂ ਰੋਜ਼ ਕਰਦੇ ਆ ਉਸ ਡਿਪੋਜ਼ਿਟ ਦੇ ਨਾਲ, ਕਿੰਨਾ ਕੁ ਤੁਸੀਂ ਇੰਨਾ ਸਟ੍ਰੈਸਫੁਲ ਫੀਲ ਕਰਦੇ ਆ ਜਦੋਂ ਤੁਸੀਂ ਸਾਰੇ ਟ੍ਰੇਡ ਖੋਲ ਕੇ ਤੁਹਾਡਾ ਅਕਾਊਂਟ ਐਕਚੁਅਲੀ ਸ਼ੋਜ਼ ਆਲ ਇਨ ਰੈਡ ਨੰਬਰਸ ਐਂਡ ਦੈਨ ਇਟ ਸਟਾਰਟ ਸਟ੍ਰੈਸਿੰਗ ਯੂ ਆਊਟ. ਇਹਦੇ ਨਾਲ ਬੈਡਲੀ ਹੈਲਥ ਤੇ ਵੀ ਬਹੁਤ ਅਸਰ ਪੈਂਦਾ ਆ ਜੇ ਤੁਸੀਂ ਸਹੀ ਤਰੀਕੇ ਦੇ ਨਾਲ ਰਿਸਕ ਮੈਨੇਜਮੈਂਟ ਨਹੀਂ ਕਰਦੇ ਆਪਣੇ ਟ੍ਰੇਡ ਦੇ ਵਿੱਚ. ਠੀਕ ਹੈ, you can stare at charts for months, read every book in trading, practice trade as long as you like, but until you understand, feel and respect the importance of mental side, fear and greed of trading, you are not adequately preparing yourself for the long term successful. ਜਿੰਨਾ ਚਿਰ ਤੁਸੀਂ ਆਪਣੇ ਇਮੋਸ਼ਨਸ ਨਾਲ ਨਹੀਂ ਨਾ ਖੇਲਦੇ, ਆਪਣੇ ਇਹਨਾਂ ਇਮੋਸ਼ਨਸ ਨੂੰ ਕੰਟਰੋਲ ਨਹੀਂ ਕਰਦੇ, ਉਹਨਾਂ ਚਿਰ ਆਪਣਾ ਫੀਅਰ ਨੂੰ ਜਾਂ ਗਰੀਡ ਨੂੰ, ਉਹਨਾਂ ਚਿਰ ਤੁਸੀਂ ਕਦੀ ਵੀ ਇਸ ਟ੍ਰੇਡਿੰਗ ਦੇ ਵਿੱਚ ਸਕਸੈਸਫੁਲ ਨਹੀਂ ਹੋ ਸਕਦੇ. ਤੇ ਇਹ ਫੀਅਰ ਅਤੇ ਗਰੀਡ ਨੂੰ ਕੰਟਰੋਲ ਕਰਨ ਦਾ ਸਾਰਿਆਂ ਨਾਲੋਂ ਇੰਪੋਰਟੈਂਟ ਫੈਕਟਰ ਇਹੀ ਹੁੰਦਾ ਆ, ਡੂਇੰਗ ਅ ਪ੍ਰੋਪਰ ਰਿਸਕ ਮੈਨੇਜਮੈਂਟ. ਪ੍ਰੋਪਰ ਰਿਸਕ ਮੈਨੇਜਮੈਂਟ ਦੇ ਨਾਲ ਤੁਸੀਂ ਆਪਣੇ ਮਾਈਂਡਸੈਟ ਨੂੰ ਬਹੁਤ ਪੀਸਫੁਲੀ ਟ੍ਰੇਡਿੰਗ ਨਾਲ ਕਰ ਸਕਦੇ ਆ, ਕਿਉਂਕਿ ਤੁਸੀਂ ਪੈਨਿਕ ਉਦੋਂ ਹੀ ਕਰਦੇ ਆ ਜਦੋਂ ਤੁਸੀਂ ਰਿਸਕ ਨਹੀਂ ਜਾਣਦੇ, ਜਦੋਂ ਤੁਸੀਂ ਰਿਸਕ ਮੈਨੇਜਮੈਂਟ ਨਹੀਂ ਜਾਣਦੇ, ਜਦੋਂ ਤੁਸੀਂ ਟ੍ਰੇਡ ਖੋਲਦੇ ਆ, ਅੰਨੇਵਾਹ ਟ੍ਰੇਡ ਖੋਲੀ ਜਾਂਦੇ ਆ ਵਿਦਾਊਟ ਰੀਅਲਾਈਜ਼ਿੰਗ ਕਿ ਇਹਨਾਂ ਦਾ ਲਾਸਟ ਇਫੈਕਟ ਕੀ ਹੋਣਾ ਜੇ ਸਾਰੇ ਟ੍ਰੇਡ ਅਗੇਂਸਟ ਮੇਰੀ ਸਟ੍ਰੈਟਜੀ ਤੇ ਚੱਲ ਗਿਆ. Your trading mind is the most important trading tool you have, and it's not something you take it lightly. This alone probably separates the successful trader from the unsuccessful one. So ਜਿਹੜਾ ਵਧੀਆ mindset ਹੁੰਦਾ ਨਾ,
ਉਹ ਇੱਕ ਏਦਾਂ ਦਾ ਜ਼ਰੀਆ ਹੁੰਦਾ ਹੈ ਜਿਹੜਾ ਸਕਸੈਸਫੁਲ ਤੇ ਅਨਸਕਸੈਸਫੁਲ ਟ੍ਰੇਡਰਸ ਦੇ ਵਿੱਚ ਕੰਧ ਬਣਾਉਂਦਾ ਆ, ਜਿਹਨਾਂ ਉਹਨਾਂ ਨੂੰ ਸੈਪਰੇਟ ਕਰਦਾ ਆ। ਐਂਡ ਨਾਓ ਯੂ ਕੈਨ ਅੰਡਰਸਟੈਂਡ ਕਿ ਕੱਲ 5% ਜਿਹੜੇ ਲੋਕੀ ਸਕਸੈਸਫੁਲ ਹੁੰਦੇ ਆ ਤੇ 95% ਦੇ ਡੋਂਟ ਸਕਸੀਡ ਇਨ ਅ ਟ੍ਰੇਡਿੰਗ। ਦ ਬਿਗਰ ਰੀਜ਼ਨ ਇਜ਼ ਕਿ ਮਾਈਂਡਸੈਟ। ਮਾਈਂਡਸੈਟ ਤੇ ਬਹੁਤ ਲੋਕੀ ਮਾਈਂਡਸੈਟ ਤੇ ਨਹੀਂ ਕੰਮ ਕਰਨਾ ਚਾਹੁੰਦੇ ਆਪਣੇ ਤੇ। ਉਹ ਸੋਚਦੇ ਆ ਕਿ ਬਸ ਮੈਨੂੰ ਟ੍ਰੇਡ ਖੋਲਣਾ ਆ ਗਿਆ, ਕਲੋਜ਼ ਕਰਨਾ ਆ ਗਿਆ, ਮੈਂ ਕਿਸੇ ਦੇ ਸਿਗਨਲ ਫੋਲੋ ਕਰ ਲੈਣੇ ਆ, ਆਮ ਸਕਸੈਸਫੁਲ। ਨੋ, ਤੁਸੀਂ ਕਦੀ ਵੀ ਕਿਸੇ ਦੇ ਸਿਗਨਲ ਵੀ ਫੋਲੋ ਕਰਨੇ ਹੋਣਗੇ ਨਾ, ਉਹਦੇ ਲਈ ਵੀ ਤੁਹਾਨੂੰ ਟ੍ਰੇਡਿੰਗਸ ਅੰਡਰਸਟੈਂਡ ਸਟ੍ਰੈਟਜੀਜ਼ ਅੰਡਰਸਟੈਂਡ ਕਰਨੀਆਂ ਪੈਣੀਆਂ ਆ। ਸਟ੍ਰੈਟਜੀਜ਼ ਦੇ ਨਾਲ ਮਾਈਂਡਸੈਟ ਨੂੰ ਕੰਟਰੋਲ ਚ ਰੱਖਣਾ ਕਿ ਮੈਂ ਜੇ ਇੱਕ ਗਰੁੱਪ ਦੇ ਵਿੱਚ 10 ਸਿਗਨਲ ਆਉਂਦੇ, 20 ਸਿਗਨਲ ਆਉਂਦੇ, ਪਰ ਮੈਂ ਕਿੰਨੇ ਸਿਗਨਲ ਖੋਲ ਸਕਦਾ ਆਪਣੇ ਅਕਾਊਂਟ ਦੇ ਲੈਵਲ ਦੇ ਹਿਸਾਬ ਨਾਲ। So it's very important. It's all about mental game. You need to work those numbers in your head. You need to be very strong have a very strong mindset. So ਇਹ ਬਹੁਤ important ਆ। ਸੋ ਆਪਾਂ ਸਾਰਿਆਂ ਨੂੰ ਪਹਿਲੀ ਜਿਹੜੀ ਸਾਰਿਆਂ ਨੂੰ ਫਰਸਟ ਚੀਜ਼ ਹੁੰਦੀ ਆ, ਆਪਾਂ ਹਮੇਸ਼ਾ ਟ੍ਰੇਡਿੰਗ ਦੇ ਵਿੱਚ ਜਿਹੜੀ ਫੇਸ ਕਰਦੇ ਆ, ਲੋਟ ਸਾਈਜ਼ਸ। ਬਹੁਤ ਸਾਰੇ ਲੋਕਾਂ ਨੂੰ ਇਹੀ ਨਹੀਂ ਪਤਾ ਹੁੰਦਾ ਕਿ ਐਕਚੁਅਲੀ ਲੋਟ ਸਾਈਜ਼ ਹੈ ਕੀ ਆ। ਆਪਾਂ ਲੀਵਰੇਜ ਤਾਂ ਕਰਦੇ ਆ, ਆਪਾਂ ਨੂੰ ਇਹ ਪਤਾ ਕਿ ਲੀਵਰੇਜ ਆ ਸਾਡੇ ਕੋਲ, ਠੀਕ ਹੈ, ਸਾਡੇ ਕੋਲ 200 to 1 ਲੀਵਰੇਜ ਆ, 500 to 1 ਲੀਵਰੇਜ ਆ। ਸੋ ਲੀਵਰੇਜ ਦਾ ਮਤਲਬ ਇਹ ਹੁੰਦਾ ਕਿ ਇਟਸ ਲਾਈਕ ਅ ਮੌਰਗੇਜ। ਤੁਸੀਂ ਜਦੋਂ ਕੋਈ ਘਰ ਖਰੀਦਣਾ ਹੋਵੇ ਤੇ ਉਸ ਘਰ ਦੇ ਵਿੱਚ ਤੁਹਾਨੂੰ ਲੱਖ ਪਾਉਂਡ ਦੀ ਉਹਦੀ ਵੈਲਿਊ ਆ ਘਰ ਦੀ, ਤੁਹਾਡੇ ਕੋਲ ਸਿਰਫ 10,000 ਪਾਉਂਡ ਆ। ਤੁਸੀਂ ਬੈਂਕ ਕੋਲ ਜਾਂਦੇ ਹੋ, ਤੁਸੀਂ ਕਹਿੰਦੇ ਕਿ ਭਾਈ ਮੇਰੇ ਕੋਲ 10,000 ਪਾਉਂਡ ਆ, ਮੈਨੂੰ 90,000 ਪਾਉਂਡ ਹੋਰ ਦਿਓ ਤਾਂ ਕਿ ਮੈਂ ਘਰ ਖਰੀਦਾਂ। ਹੁਣ ਉਹ ਬੈਂਕ ਤੁਹਾਨੂੰ ਪੈਸਾ ਜ਼ਰੂਰ ਦਿੰਦੀ ਆ, ਪਰ ਉਹ ਤੁਹਾਨੂੰ ਨਹੀਂ ਕਦੀ ਉਹ ਪੈਸਾ ਮਿਲਦਾ, ਕਿਉਂਕਿ ਉਹ ਪੈਸਾ ਸਿੱਧਾ ਉਸ ਬੰਦੇ ਕੋਲ ਜਾਂਦਾ ਜਿਹੜਾ ਤੁਹਾਨੂੰ ਘਰ ਵੇਚ ਰਿਹਾ ਹੁੰਦਾ, ਤੇ ਤੁਹਾਡਾ 10,000 ਪਾਉਂਡ ਵੀ ਉਸ ਬੰਦੇ ਕੋਲ ਚੱਲਣਾ ਜਿਹੜਾ ਘਰ ਵੇਚ ਰਿਹਾ ਹੁੰਦਾ ਆ। ਸੋ ਜੇ ਤੁਹਾਡੇ ਤੋਂ ਕੱਲ ਨੂੰ ਮੌਰਗੇਜ ਜਿਹੜੀਆਂ ਪੇਮੈਂਟਸ ਅਫੋਰਡ ਨਹੀਂ ਹੋਗੀਆਂ, ਤੁਸੀਂ ਰਿਸਕ ਮੈਨੇਜਮੈਂਟ ਨਹੀਂ ਕੀਤੀ ਘਰ ਖਰੀਦਣ ਤੋਂ ਪਹਿਲਾਂ ਕਿ ਤੁਸੀਂ ਕਿੰਨਾ ਅਫੋਰਡ ਕਰ ਸਕਦੇ, ਤੁਹਾਡੀ ਕਿੰਨੀ ਇਨਕਮ ਆ, ਤੁਹਾਡੇ ਖਰਚੇ ਕਿੰਨੇ ਵਧਣੇ ਆ ਘਰ ਲੈਣ ਦੇ ਨਾਲ, ਤੁਸੀਂ ਜੇ ਬੇਸਿਕ ਚੀਜ਼ਾਂ ਦਾ ਹੋਮਵਰਕ ਨਹੀਂ ਕੀਤਾ, ਮੋਰ ਪ੍ਰੋਬੇਬਲੀ ਤੁਸੀਂ ਸਟਰਗਲ ਕਰੋਗੇ, ਤੁਹਾਡੇ ਤੋਂ ਕਿਸ਼ਤਾਂ ਨਹੀਂ ਦੇ ਹੋਣੀਆਂ, ਬੈਂਕ ਨੇ ਘਰ ਲੈ ਜਾਣਾ। ਸੋ ਜਦੋਂ ਬੈਂਕ ਨੇ ਘਰ ਲੈ ਜਾਣਾ, ਉਹ ਤੁਹਾਡੀ ਗਲਤੀ ਦੇ ਨਾਲ ਜਾਣਾ, ਕਿਉਂਕਿ ਤੁਸੀਂ ਕੋਈ ਵੀ ਰਿਸਕ ਮੈਨੇਜਮੈਂਟ ਨਹੀਂ ਕੀਤੀ ਕਿ ਮੈਂ ਅਫੋਰਡ ਕਿੱਦਾਂ ਕਰਨਾ ਘਰ, ਠੀਕ ਹੈ। ਹੁਣ ਉਹ 90,000 ਤੱਕ ਗਿਆ ਤੁਹਾਡੇ, ਕਿਉਂਕਿ ਉਹ ਤਾਂ ਤੁਹਾਡਾ ਹੈ ਹੀ ਨਹੀਂ ਸੀ, ਉਹ ਤਾਂ ਬੈਂਕ ਦਾ ਸੀ, ਗੋਨ। ਪਰ ਤੁਹਾਡਾ ਜਿਹੜਾ 10,000 ਪਾਉਂਡ ਪਾਇਆ ਸੀ ਉਹ ਵੀ ਗਿਆ। ਸੋ ਯੂ ਲੋਸਟ ਐਵਰੀਥਿੰਗ ਬੇਸਿਕਲੀ। ਘਰ ਵੀ ਗਿਆ, ਬੈਂਕ ਨੇ ਜੋ ਲੋਨ ਦਿੱਤਾ ਸੀ ਉਹ ਵੀ ਗਿਆ, ਐਂਡ ਪਲੱਸ 10,000 ਉਹ ਵੀ ਗਿਆ, ਠੀਕ ਹੈ। ਸੋ ਲੀਵਰੇਜ ਜਿਹੜੀ ਹੈ ਏਦਾਂ ਹੁੰਦੀ ਆ। ਲੀਵਰੇਜ ਹੁੰਦੀ ਆ ਕਿ ਜੇ ਤੁਸੀਂ ਜੇ $1,000 ਪਾਉਣੇ ਆ ਕਿਸੇ ਟ੍ਰੇਡਿੰਗ ਅਕਾਊਂਟ ਦੇ ਵਿੱਚ, ਤੇ ਜੇ ਉਹਦੇ ਨਾਲ ਤੁਸੀਂ ਟ੍ਰੇਡਿੰਗ ਕਰਦੇ ਆ ਤੇ ਤੁਸੀਂ ਲੀਵਰੇਜ ਸਿਲੈਕਟ ਕਰਦੇ ਆ 200 to 1। ਸੋ ਉਹਦਾ ਮਤਲਬ ਸਿੰਪਲ ਇਹ ਹੁੰਦਾ ਕਿ 1,000 ਜਿਹੜਾ ਡਾਲਰ ਆ ਉਹ ਤੁਹਾਨੂੰ $2,00,000 ਦੀ ਪਾਵਰ ਦਿੰਦਾ ਆ ਕੋਈ ਵੀ ਟ੍ਰੇਡ ਕਰਨ ਦੀ, ਮਤਲਬ ਕੋਈ ਵੀ ਟ੍ਰੇਡ ਬਾਏ ਕਰਨਾ। ਤੇ ਉਹ $2,00,000 ਦੀ ਪਾਵਰ ਜਿਹੜੀ ਅਸੀਂ ਕਿੱਦਾਂ ਮੇਜਰ ਕਰਦੇ ਆ ਕਿ ਮਤਲਬ $2,00,000 ਤਾਂ ਹੈਗਾ ਆ, ਪਰ ਮੈਂ ਤਾਂ 1,000 ਹੀ ਦੇਖੀ ਜਾਂਦਾ ਆ ਆਪਣੇ ਅਕਾਊਂਟ ਦੇ ਵਿੱਚ ਆਲ ਦਾ ਟਾਈਮ, ਕਿ ਮੈਂ ਤਾਂ 1,000 ਪਾਇਆ, 1,000 ਹੀ ਡਿਪੋਜ਼ਿਟ ਆ। ਮਤਲਬ ਮੈਨੂੰ ਕਹੀ ਜਾਂਦੇ ਲੀਵਰੇਜ ਆ 500 ਦੀ, 5 ਲੱਖ ਦੀ ਕਪੈਸਿਟੀ ਆ ਮੇਰੇ ਅਕਾਊਂਟ ਦੀ, ਪਰ ਹਾਊ ਡੂ ਆਈ ਸੀ ਦੈਟ? ਦੈਟਸ ਬਿਕੋਜ਼ ਦੈਟ ਇਜ਼ ਵੈਨ ਯੂ ਅੰਡਰਸਟੈਂਡ ਦ ਲੋਟ ਸਾਈਜ਼ਸ। ਲੋਟ ਸਾਈਜ਼ਸ ਜਿਹੜੀਆਂ ਤੁਹਾਨੂੰ ਇਹ ਐਕਚੁਅਲੀ ਦੱਸਦੀਆਂ ਆ ਕਿ ਤੁਸੀਂ ਕਿੱਡਾ ਵੱਡਾ ਟ੍ਰੇਡ ਖੋਲ ਸਕਦੇ ਆ ਲੀਵਰੇਜ ਦੇ ਹਿਸਾਬ ਦੇ ਨਾਲ, ਤੁਹਾਡੀ ਡਿਪੋਜ਼ਿਟ ਦੇ ਹਿਸਾਬ ਨਾਲ। As a general rule, most currencies are traded standardized contract called lots, which is basically just bundling up small pieces of specific currency into larger sizes. So ਇਹ basically ਇੱਕ ਬੰਡਲ ਹੁੰਦਾ ਜਿਹਦੇ ਨਾਲ ਅਸੀਂ ਟ੍ਰੇਡ ਕਰਦੇ ਆ। ਸੋ ਮਤਲਬ ਤੁਸੀਂ ਬੈਂਕ ਕੋ ਗਏ ਆ, ਤੁਸੀਂ 10,000 ਪਾਉਂਡ ਵਿਡਰੋ ਕੀਤਾ, ਉਹਨਾਂ ਨੇ ਤੁਹਾਨੂੰ 1,000 ਪਾਉਂਡ ਦੀਆਂ 5 ਥੱਦੀਆਂ ਦੇ ਦਿੱਤੀਆਂ। ਸੋ ਲੋਟ ਸਾਈਜ਼ਸ ਲਾਈਕ ਦੋਸ 5 ਲੋਟਸ ਯੂ ਗੋਟ। ਸੋ ਜੇ ਇੱਕ ਲੋਟ ਆ, ਤੁਸੀਂ ਇੱਕ ਲੋਟ ਦਾ ਟ੍ਰੇਡ ਕਰਨ ਲੱਗੇ ਆ, ਹੁਣ ਕੋਈ ਵੀ ਜਾਣਾ, ਇਸੇ ਕਰਕੇ ਮੈਂ ਤੁਹਾਨੂੰ ਕਈ ਵਾਰ ਕਹਿੰਦਾ ਨਾ ਕਿ ਆਪਾਂ ਨੂੰ ਇਦਾਂ ਦਾ ਬ੍ਰੋਕਰ ਚਾਹੀਦਾ ਹੁੰਦਾ ਸਟਾਰਟ ਕਰਨ ਦੇ ਲਈ ਜਿਹੜਾ ਮਾਈਕਰੋ ਲੋਟ ਦੇ ਨਾਲ ਟ੍ਰੇਡਿੰਗ ਅਲਾਉ ਕਰਦਾ ਹੋਵੇ। ਸੋ ਹੁਣ ਤੁਹਾਨੂੰ ਉਸ ਚੀਜ਼ ਦਾ ਅੰਡਰਸਟੈਂਡ ਹੋਣੀ ਆ ਕਿ ਮੈਂ ਕਿਉਂ ਕਹਿੰਦਾ ਹੁੰਦਾ ਆ। ਜਦੋਂ ਤੁਸੀਂ ਇੱਕ ਲੋਟ ਦੇ ਨਾਲ ਟ੍ਰੇਡਿੰਗ ਕਰਦੇ ਆ, ਮੰਨ ਲਓ ਤੁਸੀਂ GBP USD ਦਾ ਟ੍ਰੇਡ ਖੋਲਣਾ ਆ ਤੇ ਇੱਕ ਲੋਟ ਦਾ ਟ੍ਰੇਡ ਖੋਲਣਾ, ਉਹਦਾ ਮਤਲਬ ਇਹ ਹੁੰਦਾ ਆ ਕਿ ਤੁਸੀਂ 1 ਲੱਖ ਯੂਰੋ ਦੇ ਨਾਲ ਡਾਲਰ ਬਾਏ ਕਰਨ ਲੱਗੇ ਆ। ਸੋ ਤੁਹਾਡੇ ਹਿਸਾਬ ਨਾਲ ਭਾਵੇਂ ਤੁਹਾਡੇ ਕੋਲ 10,000 ਹੀ ਆ ਤੁਹਾਡੇ ਅਕਾਊਂਟ ਦੇ, 1,000 ਹੀ ਆ ਤੁਹਾਡੇ ਅਕਾਊਂਟ ਦੇ ਵਿੱਚ, ਪਰ ਕਿਉਂਕਿ ਤੁਹਾਡੀ ਜਿਹੜੀ ਲੀਵਰੇਜ ਆ ਉਹ ਇੱਕ ਲੋਟ ਦਾ ਤੁਹਾਨੂੰ ਟ੍ਰੇਡ ਕਰਨ ਦੀ ਪਾਵਰ ਦਿੰਦੀ ਆ, ਪਰ ਉਹ ਐਕਚੁਅਲੀ ਤੁਸੀਂ 1 ਲੱਖ ਯੂਰੋ ਦੇ ਨਾਲ ਡਾਲਰ ਖਰੀਦਣ ਜਾ ਰਹੇ ਆ। ਜੇ ਉਹੀ ਟ੍ਰੇਡ ਸਾਈਜ਼ ਜਿਹੜਾ ਆ, ਜਦੋਂ ਤੁਸੀਂ ਟ੍ਰੇਡ ਖੋਲਦੇ ਆ, ਇਸੇ ਕਰਕੇ ਮੈਂ ਕਹਿੰਦਾ ਜਿੰਨੀ ਵਾਰ ਵੀ ਟ੍ਰੇਡ ਖੋਲਦੇ ਆ ਨਾ, ਬਹੁਤ ਚੰਗੀ ਤਰ੍ਹਾਂ ਦੁਬਾਰਾ ਨੰਬਰਾਂ ਨੂੰ ਪੜ੍ਹਿਆ ਕਰੋ ਕਿ ਤੁਹਾਡਾ ਟ੍ਰੇਡ ਸਾਈਜ਼ ਜਿਹੜਾ ਆ ਉਹ ਕਿੱਡਾ ਆ।
ਬਹੁਤ ਸਾਰੇ ਲੋਕੀ ਅਕਾਊਂਟ ਇਦਾਂ ਹੀ ਵਾਈਪ ਆਊਟ ਕਰ ਦਿੰਦੇ ਆ ਵੈਨ ਦੇ ਓਪਨ ਟ੍ਰੇਡ ਦੇ ਡੋਂਟ ਐਕਚੁਅਲੀ ਸੀ ਦ ਲੋਟ ਸਾਈਜ਼ ਕਿੰਨਾ ਆ ਤੇ ਬਾਈ ਮਿਸਟੇਕ ਓਪਨ ਕਰ ਲੈਂਦੇ ਆ। ਫਿਰ ਉਹ ਰਿਸਕ ਨਹੀਂ ਲੈਂਦੇ ਉਹਨੂੰ ਬੰਦ ਕਰਨ ਦਾ, ਥਿੰਕਿੰਗ ਕਿ ਉਹ ਮੈਂ ਜਦੋਂ ਪ੍ਰੋਫਿਟ ਜਾਊਗਾ ਹੁਣ ਇਹਨੂੰ ਫੇਰ ਹੀ ਬੰਦ ਕਰੂੰਗਾ। ਐਂਡ ਜਿੰਨਾ ਚਿਰ ਉਹ ਪ੍ਰੋਫਿਟ 'ਚ ਨਹੀਂ ਆਉਂਦਾ ਜਾਂ ਉਹਦਾ ਘਾਟਾ ਵੱਧਦਾ ਜਾਂਦਾ ਆ, ਤੁਹਾਡੀ ਹਾਰਟ ਬੀਟ ਓਨੀ ਜ਼ਿਆਦਾ ਵਧੀ ਜਾਣੀ ਹੈ, ਤੁਹਾਡਾ ਸਟ੍ਰੈਸ ਓਨਾ ਜ਼ਿਆਦਾ ਵਧੀ ਜਾਣਾ। ਐਂਡ ਦਿਸ ਇਜ਼ ਵੇਅਰ ਮੋਸਟ ਆਫ ਪੀਪਲ ਗੋਜ਼ ਰੋਂਗ। ਸੋ ਇਸ ਕਰਕੇ ਬਹੁਤ ਇੰਪੋਰਟੈਂਟ ਆ ਜਿਹੜਾ ਮਿਨੀ ਸਾਈਜ਼ ਹੁੰਦਾ ਨਾ, ਜਦੋਂ ਆਪਾਂ 0.10 ਦੇ ਨਾਲ ਟ੍ਰੇਡ ਕਰਦੇ ਆ, ਉਹ ਜਿਹੜਾ ਲੱਖ ਪਾਉਂਡ ਦਾ ਟ੍ਰੇਡ, ਲੱਖ ਯੂਰੋ ਦਾ ਟ੍ਰੇਡ ਹੁੰਦਾ ਆ, ਉਹ ਘਟ ਕੇ 10,000 ਯੂਰੋ ਦਾ ਟ੍ਰੇਡ ਰਹਿ ਜਾਂਦਾ। ਨਾਓ ਕੈਨ ਯੂ ਇਮੇਜਿਨ ਕਿ ਰਿਸਕ ਘਟ ਗਿਆ ਤੁਹਾਡਾ, ਉਸੇ ਟ੍ਰੇਡ ਦੇ ਨਾਲ ਰਿਸਕ ਘਟ ਗਿਆ। ਇੱਕ ਲੋਟ ਦੀ ਬਜਾਏ ਆਪਾਂ 0.10 ਉਹਦਾ 10ਵਾਂ ਹਿੱਸਾ ਖੋਲਣਾ ਆ ਟ੍ਰੇਡ ਦੇ ਨਾਲ। ਠੀਕ ਹੈ, ਸੋ ਸਾਡੀ ਜਿਹੜੀ ਟ੍ਰੇਡਿੰਗ ਟ੍ਰੇਡ ਦਾ ਜਿਹੜਾ ਸਾਈਜ਼ ਆ ਉਹ ਮਿਨੀ ਹੋ ਗਿਆ, 10,000 ਯੂਨਿਟ ਹੋ ਗਿਆ। ਪਰ ਜੇ ਹੁਣ ਆਪਾਂ ਨਵੇਂ ਜਿਹੜੇ ਬ੍ਰੋਕਰ ਆ ਆਪਣੇ ਜਦੋਂ ਵਿੰਟੇਜ ਆ ਜਾਂ ਐਫਪੀ ਮਾਰਕੀਟ ਆ ਜਾਂ ਵੀਟੀ ਮਾਰਕੀਟ ਆ, ਦੇ ਲੈਟ ਅਸ ਓਪਨ ਮਾਈਕਰੋ ਸਾਈਜ਼ ਟ੍ਰੇਡ। ਮਾਈਕਰੋ ਸਾਈਜ਼ ਟ੍ਰੇਡ ਜਿਹੜਾ ਹੁੰਦਾ ਜਿਹਨੂੰ ਆਪਾਂ 0.01 ਦੇ ਨਾਲ ਮੇਜਰ ਕਰਦੇ ਆ, ਉਹਦਾ ਮਤਲਬ ਇਹ ਹੁੰਦਾ ਕਿ ਅਸੀਂ ਹੁਣ 10,000 ਤੋਂ ਵੀ ਘਟ ਕੇ ਉਹਦਾ ਵੀ ਗਾਂ 10ਵਾਂ ਹਿੱਸਾ, ਮਤਲਬ ਇੱਕ ਲੋਟ ਦਾ 100ਵਾਂ ਹਿੱਸਾ। ਸੋ ਦੈਟਸ 1000 ਯੂਰੋ। ਸੋ 1000 ਯੂਰੋ। ਸੋ ਹੁਣ ਇਹਨੂੰ ਆਪਣੇ ਦਿਮਾਗ ਦੇ ਵਿੱਚ ਵਰਕਆਊਟ ਕਰਨ ਦੀ ਟਰਾਈ ਕਰੋ। ਤੁਸੀਂ ਇੱਕ ਟ੍ਰੇਡ ਖੋਲਣਾ ਆ 1000 ਯੂਰੋ, ਮਤਲਬ ਜੇ ਤੁਸੀਂ 0.01 ਖੋਲਿਆ ਯੂਜ਼ ਹੋਣਾ, ਜੇ 0.10 ਖੋਲਿਆ 10,000 ਯੂਰੋ ਯੂਜ਼ ਹੋਣਾ ਆ। ਪਰ ਜੇ ਉਹਨੂੰ ਇੱਕ ਲੋਟ ਖੋਲਿਆ ਤਾਂ 1 ਲੱਖ ਯੂਰੋ ਯੂਜ਼ ਹੋਣਾ ਆ। ਤੇ ਜਿੱਡਾ ਵੱਡਾ ਟ੍ਰੇਡ ਓਡਾ ਹੀ ਵੱਡਾ ਰਿਸਕ, ਤੇ ਜਿੱਡਾ ਵੱਡਾ ਰਿਸਕ ਲਾਉਂਗੇ ਓਡਾ ਹੀ ਵੱਡਾ ਨੁਕਸਾਨ ਵੀ ਹੋ ਸਕਦਾ ਹੈ। ਐਂਡ ਦੈਟ ਇਜ਼ ਦ ਫਰਸਟ ਥਿੰਗ ਯੂ ਗੋਇੰਗ ਟੂ ਥਿੰਕ ਕਿ ਜਿੰਨਾ ਵੱਡਾ ਮੈਂ ਟ੍ਰੇਡ ਖੋਲਣਾ ਆ, ਮਤਲਬ ਮੈਨੂੰ ਗਰੀਡ ਆ ਗਈ ਕਿ ਮੈਂ ਵੱਡਾ ਟ੍ਰੇਡ ਖੋਲੂੰਗਾ ਤਾਂ ਮੈਂ ਵੱਡਾ ਪ੍ਰੋਫਿਟ ਬਣਾਉਂਗਾ, ਉਸ ਵੱਡੇ ਪ੍ਰੋਫਿਟ ਦੇ ਨਾਲ ਤੁਸੀਂ ਵੱਡਾ ਲਾਸ ਵੀ ਬਣਾ ਸਕਦੇ ਆ। ਸੋ ਜਿੱਥੇ ਵੀ ਤੁਹਾਨੂੰ ਇਹ ਲੱਗਦਾ ਕਿ ਤੁਹਾਡਾ ਰਿਸਕ ਜਿਹੜਾ ਆ ਉਹ ਵੱਡਾ ਲੈ ਕੇ ਤੁਸੀਂ ਰਿਵਾਰਡ ਦੀ ਵੇਟ ਕਰੋਗੇ, ਉਹ ਰਿਸਕ ਕੈਨ ਟੇਕ ਓਵਰ ਯੋਰ ਅਕਾਊਂਟ ਐਸ ਵੈਲ ਐਂਡ ਦੇयर ਇਜ਼ ਮੋਰ ਪ੍ਰੋਬੇਬਿਲਿਟੀ ਤੁਸੀਂ ਉਸ ਰਿਸਕ ਦੇ ਨਾਲ ਤੁਸੀਂ ਆਪਣਾ ਸਾਰਾ ਲੂਜ਼ ਵੀ ਕਰ ਦੋਗੇ। No, legacy doesn't allow micro, ਪਰ vintage, FP market, VT market ਇਹ ਸਾਰੇ allow ਕਰਦੇ ਆ micro lots trading ਕਰਨ ਦੀ। I think AAA FX ਵੀ ਕਰਦੇ ਆ if I'm not wrong. ਸੋ ਮਨੀ ਮੈਨੇਜਮੈਂਟ ਜਿਹੜੀ ਆ ਇਹ ਤੁਹਾਡੀ ਟ੍ਰੇਡਿੰਗ ਦੀ ਸਾਰਿਆਂ ਨੂੰ ਇੰਪੋਰਟੈਂਟ ਸਟ੍ਰੈਟਜੀ ਹੋਣੀ ਚਾਹੀਦੀ ਹੈ। ਤੁਹਾਨੂੰ ਰਿਸਕ ਪਰ ਟ੍ਰੇਡ ਕਿੰਨਾ ਲੈਣਾ ਆ, ਤੁਸੀਂ ਕਿੰਨਾ ਟ੍ਰੇਡ ਆਪਣਾ ਜਿਹੜਾ ਵੀ ਖੋਲਣ ਜਾ ਰਹੇ ਆ ਉਹਦਾ ਰਿਸਕ ਕੀ ਆ, ਸਟਾਪ ਲਾਸ ਕਿੱਥੇ ਲਾਉਣਾ ਆ। I think every day I get messages from ਲੋਕਾਂ ਜਿੰਨੇ ਵੀ ਮੁੰਡੇ ਟ੍ਰੇਡ ਕਰਦੇ ਆ ਜਾਂ ਕੁੜੀਆਂ ਟ੍ਰੇਡ ਕਰਦੀਆਂ ਆ, most of messages I get is ਭਾਜੀ ਮੈਨੂੰ ਆ ਟ੍ਰੇਡ ਬਾਰੇ ਦੱਸਿਓ। ਜਦੋਂ ਮੈਂ ਪੁੱਛਦਾ ਕੱਲ ਹੀ I mean like I shared everything in a group anyway, ਭਾਜੀ ਮੈਂ ਟ੍ਰੇਡ ਖੋਲਿਆ ਸੀ ਪਰ ਮੈਂ ਸਟਾਪ ਲਾਸ ਨਹੀਂ ਲਾਇਆ। ਭਾਜੀ ਮੈਂ ਟ੍ਰੇਡ ਖੋਲਿਆ ਸੀ ਮੈਂ ਸਟਾਪ ਲਾਸ ਨਹੀਂ ਲਾਇਆ। ਹੁਣ ਕੀ ਗੱਲ ਹੋ ਗਈ, ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਭਾਜੀ ਤੋਂ, ਕਿਉਂਕਿ ਉਹ ਟ੍ਰੇਡ ਤੁਹਾਡੇ ਅਗੇਂਸਟ ਚਲੇ ਗਿਆ। ਨਾਓ ਯੂ ਪੈਨਿਕ ਥਿੰਕਿੰਗ ਕਿ ਇਹ ਤਾਂ ਘਾਟੇ ਜਾਈ ਜਾਂਦਾ ਆ, ਮੈਨੂੰ ਸਮਝ ਨਹੀਂ ਲੱਗਦੀ, ਮੈਂ ਤਾਂ ਟ੍ਰੇਡ ਦਾ ਖੋਲ ਲਿਆ ਬਿਨਾਂ ਕੁਝ ਪੜ੍ਹੇ ਲਿਖੇ ਕਿ ਕੀ ਹੋ ਰਿਹਾ ਆ, ਕਿੱਥੇ ਆ ਟ੍ਰੇਡ, ਕਿਹੜਾ ਫੰਡਾਮੈਂਟਲ ਹੋਣਾ ਆ, ਮੈਨੂੰ ਕੋਈ ਨੌਲੇਜ ਨਹੀਂ, ਮੈਂ ਕਿੱਦਾਂ ਇਹਦਾ ਹੋਮਵਰਕ ਕਰਨਾ ਆ, ਮੈਂ ਟ੍ਰੇਡ ਲੈ ਲਿਆ ਸੋਚ ਕੇ ਲੈਟਸ ਬਾਈ ਯੂਰੋ USD। ਠੀਕ ਹੈ, ਪਰ ਮੈਨੂੰ ਇਹ ਸਮਝ ਹੀ ਨਹੀਂ ਸੀ ਕਿ ਇਹ ਟ੍ਰੇਡ ਕਿੱਧਰ ਨੂੰ ਜਾਣਾ ਹੈ ਜਾਂ ਕੀ ਹੋਣਾ ਆ। ਐਂਡ 100% nobody can understand, there's nothing is 100% in a trading anyway, ਪਰ ਬਹੁਤ ਸਾਰੇ ਨੋਵਿਸ ਟ੍ਰੇਡਰ ਜਿਹੜੇ ਆ ਉਹ ਇਸੇ ਹੀ ਕਰਕੇ ਲੂਜ਼ ਕਰਦੇ ਆ ਪੈਸਾ, ਕਿਉਂਕਿ ਉਹ ਬੇਸਿਕ ਚੀਜ਼ਾਂ ਨੂੰ ਵੀ ਨਹੀਂ ਅੰਡਰਸਟੈਂਡ ਕਰਦੇ। When entering a position, then you should only risk about 1 to 3% of your capital on each trade. ਜਦੋਂ ਵੀ ਤੁਸੀਂ ਟ੍ਰੇਡ ਖੋਲਣ ਜਾ ਰਹੇ ਆ, ਤੁਹਾਡਾ ਮੈਕਸਿਮਮ ਜਿਹੜਾ ਰਿਸਕ ਹੁੰਦਾ 1 ਤੋਂ 3% ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ ਪਰ ਟ੍ਰੇਡ ਦੀ ਗੱਲ ਕਰਦਾ। ਤੇ ਮਤਲਬ ਓਬਵੀਅਸਲੀ ਮੈਂ ਤੁਹਾਨੂੰ ਇਹਨੂੰ ਬ੍ਰੇਕ ਡਾਊਨ ਕਰਕੇ ਹੋਰ ਸਮਝਾਉਂਗਾ। ਦਿਸ ਸਟਾਪ ਯੂ ਫਰਮ ਗੈਟਿੰਗ ਟੂ ਗ੍ਰੀਡੀ। ਜਦੋਂ ਤੁਸੀਂ ਸਟਾਪ ਲਾਸਿਸ ਲਾਉਣ ਲੱਗ ਪੈਂਦੇ ਆ ਨਾ, ਤੇ ਉਹਨੂੰ ਖੋਲਦੇ ਨਹੀਂ ਸਟਾਪ ਲਾਸਿਸ ਨੂੰ, ਉਹ ਤੁਹਾਡੀ ਜਿਹੜੀ ਗ੍ਰੀਡ ਆ ਕੰਟਰੋਲ ਕਰਦਾ ਆ, ਕਿਉਂਕਿ ਤੁਹਾਨੂੰ ਪਤਾ ਕਿ ਤੁਹਾਡਾ ਇੱਕ ਡਿਸਪਲਿਨ ਬਣਾ ਲਿਆ ਕਿ ਮੈਂ ਸਟਾਪ ਲਾਸ ਲਾਤਾ ਆ, ਮੈਂ ਇਹਨੂੰ ਕੁਝ ਨਹੀਂ ਹੋਣ ਦੇਣਾ। ਹਾਂ, ਅਨਲੈਸ ਯੂ ਵਰਕ ਆਊਟ, ਤੁਸੀਂ ਕੋਈ ਇਦਾਂ ਦਾ ਹੋਮਵਰਕ ਕੀਤਾ ਆ ਜਿਹਦੇ ਨਾਲ ਤੁਸੀਂ ਅੰਡਰਸਟੈਂਡ ਕਰਦੇ ਆ ਕਿ ਮੈਂ ਸਟਾਪ ਲਾਸ ਬਹੁਤ ਛੋਟਾ ਆ, ਪਰ
if my trade goes near stop loss, I can take another 2% risk, ਜਾਂ 5% risk, ਜਾਂ 1% risk ਮੈਂ ਹੋਰ ਲੈ ਸਕਦਾ ਹਾਂ। but that's completely ਤੁਹਾਡਾ ਆਪਣਾ ਰਿਸਕ ਲੈਵਲ ਕਿੰਨਾ ਤੁਸੀਂ ਰਿਸਕ ਲੈ ਸਕਦੇ ਆ। ਪਰ ਤੁਹਾਨੂੰ ਉਹਦੇ ਲਈ ਬਹੁਤ ਵਧੀਆ ਰਿਸਰਚ ਹੋਣੀ ਚਾਹੀਦੀ ਆ, ਜਿਹਦੇ ਨਾਲ ਤੁਹਾਨੂੰ ਇਹ ਪਤਾ ਲੱਗੇ ਕਿ ਇਹ ਮੈਕਸਿਮਮ ਦਿਸ ਵਨ ਕੈਨ ਗੋ ਟਿਲ ਦਿਸ ਲੈਵਲ ਐਂਡ ਉਸ ਤੋਂ ਬਾਅਦ ਇਹ ਰਿਵਰਸਲ ਹੋ ਜਾਣਾ ਹੈ। ਠੀਕ ਹੈ। so if your account has a balance of 10,000 then you should be only risking 100 to 300 on a trade। ਜੇ ਤੁਹਾਡੇ ਅਕਾਊਂਟ ਦੇ ਵਿੱਚ $10,000 ਪਾਇਆ ਆ ਤਾਂ ਤੁਹਾਡਾ ਜਿਹੜਾ ਰਿਸਕ ਲੈਵਲ ਆ ਉਹ $100 ਤੋਂ $300 ਪਰ ਟ੍ਰੇਡ ਹੋਣਾ ਚਾਹੀਦਾ ਆ। ਮਤਲਬ ਜੇ ਇੱਕ ਟ੍ਰੇਡ ਖੋਲਦੇ ਆ ਉਹਦੇ ਜਿਹੜਾ ਸਟਾਪ ਲਾਸ ਆ ਉਹ $100 ਤੋਂ $300 ਦੇ ਵਿੱਚ ਲਾਉਣਾ ਤੁਸੀਂ। ਜੇ 1000 ਆ ਮਤਲਬ ਉਹਦਾ ਜਿਹੜਾ ਟ੍ਰੇਡ ਲੈਵਲ ਦਾ ਜਿਹੜਾ ਰਿਸਕ ਆ ਉਹ 10 ਤੋਂ ਲੈ ਕੇ $30 ਤੱਕ ਮੈਕਸਿਮਮ ਜਾਣਾ ਤੁਸੀਂ। ਮਤਲਬ that's 1 to 3% of your total capital। ਸੋ ਆ ਮੈਂ ਤੁਹਾਨੂੰ ਸਮਝਾਉਣਾ ਇੱਥੇ ਚਾਰਟਸ ਦੇ ਹਿਸਾਬ ਦੇ ਨਾਲ। The money management is paramount, obviously it's below display the impact impact this can have on your capital between the trader who risk 2% and the one who risk 10%। ਸੋ ਇਹ ਦੋ ਟ੍ਰੇਡਰਸ ਆ। ਆਹ ਟ੍ਰੇਡਰ ਹੈ ਜਿਹੜਾ 2% ਰਿਸਕ ਦੇ ਨਾਲ 10% ਰਿਸਕ ਦੇ ਨਾਲ ਆਪਣੀ ਟ੍ਰੇਡਿੰਗ ਕਰਦਾ। ਆਹ ਟ੍ਰੇਡਰ ਹੈ ਜਿਹੜਾ 2% ਰਿਸਕ ਦੇ ਨਾਲ ਆਪਣੀ ਟ੍ਰੇਡਿੰਗ ਕਰਦਾ। ਸੋ ਹੁਣ ਦੋਨਾਂ ਦੇ ਵਿੱਚ ਵੱਡਾ ਡਿਫਰੈਂਸ ਇਹ ਆ ਦੇਖੋ। ਸੋ ਪਹਿਲਾ ਟ੍ਰੇਡਰ ਜਿਹੜਾ ਹਾਈ ਰਿਸਕ ਦੇ ਨਾਲ ਜਿਹੜਾ ਕੰਮ ਕਰਦਾ, ਜਿਹੜਾ ਕਹਿੰਦਾ ਕਿ ਮੈਂ ਕੋਈ ਨਹੀਂ ਵੱਡਾ ਸਟਾਪ ਲਾਸ ਲਾ ਦਿਓ, ਰਾਈਟ, ਵਿਦਆਊਟ ਵਰਕਿੰਗ ਡੂਇੰਗ ਐਨੀ ਹੋਮਵਰਕ ਔਰ ਐਨੀਥਿੰਗ। ਸੋ ਉਹਨੇ ਪਹਿਲਾ ਟ੍ਰੇਡ 10,000 ਤੇ ਖੋਲਿਆ ਤੇ ਉਹਦੇ 10,000 ਤੇ ਪਹਿਲਾ ਜਿਹੜਾ ਸਟਾਪ ਲਾਸ ਸੀ $1,000 ਦਾ ਲੱਗਾ। ਹੁਣ ਉਹਨੇ $1,000 ਨੂੰ ਕੱਢ ਕੇ ਉਹਦੇ ਕੋਲ $9,000 ਵਾਪਸ ਰਹਿ ਗਿਆ, ਕਿਉਂਕਿ ਜੇ ਆਹ ਜਿਹੜਾ ਉਹਨੇ ਟ੍ਰੇਡ ਖੋਲਿਆ ਆ ਉਹ ਟ੍ਰੇਡ ਕਲੋਜ਼ ਹੋ ਜਾਣਾ ਜੇ ਉਹ $1,000 ਲੂਜ਼ ਕਰ ਜਾਂਦਾ ਆ। ਠੀਕ ਹੈ। ਨਾਓ ਹੁਣ ਉਹ ਇੱਕ ਟ੍ਰੇਡ ਖੋਲ ਕੇ ਹੁਣ ਉਹ ਕੋ ਦੂਜੇ ਟ੍ਰੇਡ ਦੇ ਲਈ $9,000 ਰਹਿ ਗਿਆ। ਹੁਣ ਉਹਦੇ ਚ 10% 900 ਹੋ ਗਿਆ। ਤੀਜਾ ਟ੍ਰੇਡ ਖੋਲਣਾ ਹੈ 81,000 ਰਹਿ ਗਿਆ। 81,000 ਦਾ 10% 810 ਹੋ ਗਿਆ। ਸੋ ਇਦਾਂ ਹੀ 4 ਟ੍ਰੇਡ 5 ਟ੍ਰੇਡ 6 ਟ੍ਰੇਡ 7 ਟ੍ਰੇਡ 8 ਟ੍ਰੇਡ 9 ਟ੍ਰੇਡ 10 ਟ੍ਰੇਡ। ਸੋ ਜਦੋਂ ਵੀ ਉਹਨੇ ਸਾਰੇ ਟ੍ਰੇਡ ਕਰ ਲਏ, 9 ਟ੍ਰੇਡ ਕਰ ਲਏ, ਰਾਈਟ, 10 ਟ੍ਰੇਡ ਕਰ ਲਏ, ਤੇ ਉਹਦਾ ਜਿਹੜਾ ਆ ਅਮਾਊਂਟ ਜਿਹੜੀ ਵੈਲਿਊ ਆ ਉਹ ਘਟੀ ਜਾ ਰਹੀ ਆ ਫਾਸਟ। ਠੀਕ ਹੈ। 10,000 ਤੋਂ ਸਟਾਰਟ ਹੋਇਆ, 10 ਟ੍ਰੇਡ ਕੀਤੇ ਤੇ 3,000 ਕੁਛ ਉਹਦੇ ਅਕਾਊਂਟ ਦੇ ਵਿੱਚ ਰਹਿ ਗਏ ਪੈਸੇ 10 ਟ੍ਰੇਡ ਕਰਨ ਤੋਂ ਬਾਅਦ, ਕਿਉਂਕਿ ਉਹ ਰਿਸਕ ਵੱਡਾ ਲੈ ਰਿਹਾ। ਤੇ ਵੀ ਟੇਕਿੰਗ ਇਟ ਦ ਬੈਡ ਸਰਕਮਸਟੈਂਸਿਸ। ਆਪਾਂ ਇੱਥੇ ਬੈਡ ਸਰਕਮਸਟੈਂਸਿਸ ਲੈਂਦੇ ਆ। ਜਿਹੜਾ ਚੀਜ਼ ਮੈਂ ਹਮੇਸ਼ਾ ਪਹਿਲਾਂ ਸੋਚ ਕੇ ਟ੍ਰੇਡਿੰਗ ਕਰਦਾ ਹੁੰਦਾ ਕਿ worst can happen, what's the worst can happen, ਤੇ ਆਹ ਆਪਾਂ worst can happen ਦੀ ਸਟ੍ਰੈਟਜੀ ਦੇ ਨਾਲ ਆਪਾਂ ਜਾ ਰਹੇ ਆ ਰਿਸਕ ਮੈਨੇਜਮੈਂਟ ਦੇ ਵਿੱਚ। ਤੇ ਉਹੀ ਇੱਕ ਬੰਦਾ ਜਿਹੜਾ ਆ 2% ਰਿਸਕ ਦੇ ਨਾਲ ਕੰਮ ਕਰਦਾ ਆ। ਉਹਨੇ ਪਹਿਲਾ ਟ੍ਰੇਡ ਖੋਲਿਆ $200 ਰਿਸਕ ਲਾਇਆ, ਦੂਜਾ ਟ੍ਰੇਡ ਖੋਲਿਆ $196 ਰਿਸਕ ਲਾਇਆ, ਤੀਜਾ ਟ੍ਰੇਡ 9,604 $192 ਰਿਸਕ ਲਾਇਆ। ਠੀਕ ਹੈ। ਉਹਨੇ 10 ਟ੍ਰੇਡ ਖੋਲਣ ਤੱਕ ਉਹਦਾ ਜਿਹੜਾ ਬੈਲੈਂਸ ਆ ਉਹ ਹੱਲੇ ਵੀ 8,000 ਪਾਉਂਡ ਦੇ ਰਾਉਂਡ ਚੱਲ ਰਿਹਾ ਆ। ਜਦ ਕਿ ਸੇਮ ਹੀ ਜਿਹੜਾ ਵੱਡੇ ਰਿਸਕ ਵਾਲਾ ਬੰਦਾ ਸੀ ਉਹਦੇ ਜਿਹੜਾ ਬੈਲੈਂਸ ਆ 4,305 $4,000 ਬੇਸਿਕਲੀ ਉਹਦਾ ਲਾਸਟ ਜਿਹੜਾ ਆ ਰਿਸਕ ਰਹਿ ਗਿਆ, ਲੈਫਟ ਰਹਿ ਗਿਆ ਅਕਾਊਂਟ 'ਚ। ਪਰ ਜਦ ਕਿ 10 ਟ੍ਰੇਡ ਕਰਨ ਤੋਂ ਬਾਅਦ ਜਿਹੜਾ ਘੱਟ ਰਿਸਕ ਵਾਲਾ ਬੰਦਾ ਸੀ ਉਹਦੇ ਕੋਲ ਹੱਲੇ ਵੀ ਲਿਟਰਲੀ ਮੋਰ ਦੈਨ 80% ਕੈਪੀਟਲ ਉਹਦੀ ਪਈ ਆ। ਠੀਕ ਹੈ। ਸੋ ਜਿਹੜਾ ਪਹਿਲਾ ਬੰਦਾ ਸੀ ਉਹ ਨੀਅਰਲੀ 60% ਕੈਪੀਟਲ ਆਪਣੀ ਲੋਸਟ ਕਰ ਚੁੱਕਾ ਆ, ਤੇ ਇਸ ਬੰਦੇ ਨੇ ਸਿਰਫ 20% ਕੈਪੀਟਲ ਲੋਸ ਕੀਤੀ ਆ ਟੋਟਲ ਅਕਾਊਂਟ ਦੇ ਵਿੱਚ। ਦੋਨਾਂ ਦੇ 10 ਟ੍ਰੇਡ ਅਗੇਂਸਟ ਚਲ ਗਿਆ ਉਹਨਾਂ ਦੇ। ਆਪਾਂ ਇਸ ਸਟ੍ਰੈਟਜੀ ਦੇ ਨਾਲ ਇਸ ਚੀਜ਼ ਨੂੰ ਸਮਝਣ ਦੀ ਟਰਾਈ ਕਰ ਰਹੇ ਹਾਂ। ਸੋ ਨਾਓ ਯੂ ਕੈਨ ਸੀ ਦ ਡਿਫਰੈਂਸ ਕਿ 10% ਵਾਲੇ ਬਣਨਾ ਜਾਂ 2% ਵਾਲੇ ਬਣਨਾ। ਦ ਬਿਗਰ ਰੀਜ਼ਨ ਇਹਦਾ ਇਹ ਆ 10% ਵਾਲੇ ਨੇ ਬਹੁਤ ਦੂਰ ਤੱਕ ਨਹੀਂ ਜਾਣਾ ਟ੍ਰੇਡਿੰਗ ਕਰਨ, ਤੇ ਉਹਦਾ ਲਾਸ ਜਿਹੜਾ ਆ ਇਟ ਕੈਨ ਬੀ ਲਾਈਫ ਚੇਂਜਿੰਗ ਸਮ। ਪਰ ਜਿਹੜਾ 2% ਵਾਲਾ ਆ ਹੀ ਵਿਲ ਗੋ ਵੈਰੀ ਫਾਰ, ਕਿਉਂਕਿ ਉਹਦੇ ਕੋਲ ਹੱਲੇ ਵੀ 80% ਕੈਪੀਟਲ ਪਈ ਆ, ਬਾਕੀ ਪਈ ਆ। ਸੋ ਯੂ ਕੈਨ ਗੋ ਇਵਨ 100 ਟ੍ਰੇਡਸ ਐਂਡ ਸਟਿਲ ਹੈਵ ਸਮ ਮਨੀ ਲੈਫਟ ਇਨ ਹਿਸ ਅਕਾਊਂਟ। ਸੋ ਇਹ ਚੀਜ਼ ਹੁੰਦੀ ਹੈ ਜਿਹੜੀ ਬਹੁਤ ਤਰੀਕੇ ਦੇ ਨਾਲ ਸਮਝਣੀ ਪੈਂਦੀ ਕਿ ਕਿੰਨੇ ਟ੍ਰੇਡ ਮੈਂ ਕਰਨੇ ਆ ਐਵਰੀ ਕਿੰਨਾ ਲਾਸ ਮੈਂ ਲੈਣਾ ਆ ਐਵਰੀ ਟ੍ਰੇਡ ਜਿਹੜਾ ਮੈਂ ਓਪਨ ਕਰ ਰਿਹਾ ਆ। risk reward ratio ਜਿਹੜੀ ਹੁੰਦੀ ਆ, if you only risking 1 to 3% on each trade then you should be looking for trades that give you profit potential of at least 2 times that। so ਜੇ ਆਪਾਂ 1 ਤੋਂ 3% ਰਿਸਕ ਲੈ ਰਹੇ ਆ, ਆਪਾਂ ਨੂੰ ਟ੍ਰੇਡ ਦੇ ਵਿੱਚ ਉਹਦਾ ਪ੍ਰੋਫਿਟ ਪੋਟੈਂਸ਼ੀਅਲ ਜਿਹੜਾ ਆ ਲੱਭਣਾ ਚਾਹੀਦਾ ਆ ਉਹ ਤੋਂ ਦੁੱਗਣਾ ਜਾਂ ਤਿੱਗਣਾ।
ਇਹ ਆਪਣੀ ਜਿਹੜੀ ਸਟ੍ਰੈਟਜੀ ਹੁੰਦੀ ਹਮੇਸ਼ਾ ਰਿਸਕ ਦੀ, ਜੇ ਆਪਾਂ ਰਿਸਕ 2% ਲਿਆ ਤਾਂ ਉਹਦਾ ਜਿਹੜਾ ਆਪਣਾ ਪ੍ਰੋਫਿਟ ਮਾਰਜਨ ਆ ਉਹ 4% ਜਾਂ 6% ਸਾਡਾ ਹੋਣਾ ਚਾਹੀਦਾ ਟੋਟਲ ਕੈਪੀਟਲ, 2 to 3 ਸੌਰੀ 1 to 3 ਜਾਂ 1 to 2 ਉਹਨੂੰ ਕਹਿੰਦੇ ਆ ਕਿ so God, where is my mouse pointer? Here. So here we go, look at this way. Yeah, so at least 2 times that. Most trader in fact look for trades with the profit potential of 3 times of their risk or more. So if you are risking 100 on a trade, you better be able to see profit potential of at least 200. ਸੋ ਜੇ ਆਪਾਂ $100 ਦਾ ਰਿਸਕ ਲੈ ਰਹੇ ਆ ਟ੍ਰੇਡ ਦੇ ਵਿੱਚ, ਆਪਾਂ ਨੂੰ ਇੰਨਾ ਰਿਸਰਚ ਆਪਣੀ ਦੱਸਣੀ ਚਾਹੀਦੀ ਹੈ ਸਾਨੂੰ ਕਿ ਅਸੀਂ ਉਹਦੇ ਵਿੱਚੋਂ $200 ਦਾ ਪ੍ਰੋਫਿਟ ਵੀ ਬਣਾ ਸਕਦੇ ਹਾਂ। ਠੀਕ ਹੈ, ਦੈਟਸ ਹਾਊ ਵੀ ਰਿਸਰਚ ਅਬਾਊਟ ਐਨੀ ਟ੍ਰੇਡ। ਕੋਈ ਵੀ ਟ੍ਰੇਡ ਦੇ ਵਿੱਚ ਜਾਣ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਜੇ $200 ਦਾ $100 ਦਾ ਲਾਸ ਆ ਤਾਂ ਸਾਡਾ ਪ੍ਰੋਫਿਟ ਜਿਹੜਾ ਆ ਐਟਲੀਸਟ $200 ਹੋਣਾ ਚਾਹੀਦਾ ਇਹਦੇ ਚੋਂ। ਇਹ ਦੈਟਸ 2 to 1। ਜੇ $300 ਪ੍ਰੋਫਿਟ ਦੇ ਰਹੇ ਆ ਦੈਟਸ 3 to 1। ਇਸੇ ਕਰਕੇ ਜਦੋਂ ਤੁਸੀਂ ਕਈ ਵਾਰ ਮੇਰੇ ਸਿਗਨਲ ਵੀ ਦੇਖਦੇ ਨੇ ਦੇयर ਇਜ਼ TP1 TP2 TP3, ਸੋ ਵੀ ਨਾਰਮਲੀ ਲੁੱਕ ਐਟ ਇਟ ਦੈਟ ਵੇ ਕਿ ਅਸੀਂ 3 TPs ਦੇ ਨਾਲ ਉਹਨੂੰ 3 to 1 ਜਿਹੜੀ ਸਟ੍ਰੈਟਜੀ ਆ ਉਹਦੇ ਨਾਲ ਅਸੀਂ ਆਪਣੇ ਪ੍ਰੋਫਿਟ ਬਣਾ ਸਕਦੇ ਆ, ਤਾਂ ਕਿ ਬਹੁਤ ਜ਼ਿਆਦਾ ਸਾਨੂੰ ਉੱਪਰ ਵੀ ਨਹੀਂ ਜਾਣ ਦੀ ਲੋੜ, ਪਰ ਅਸੀਂ with the one trade we can make a more profit. Simple. Did you know if you lose 50% of your money, you have to make 100% just to break even? So for example, ਜੇ ਤੁਸੀਂ 10,000 ਦਾ ਅਕਾਊਂਟ ਖੋਲਿਆ ਆ, ਰਾਈਟ, ਤੇ 10,000 ਦਾ ਅਕਾਊਂਟ ਖੋਲ ਕੇ ਹੁਣ ਤੁਸੀਂ ਉਹਦੇ ਚੋਂ $5,000 ਲੂਜ਼ ਕਰ ਦਿਆ, ਸੋ ਮਤਲਬ ਤੁਸੀਂ 50% ਅਕਾਊਂਟ ਲੂਜ਼ ਕਰ ਲਿਆ। ਪਰ ਜੇ ਹੁਣ ਤੁਸੀਂ ਉਹੀ 5,000 ਨੂੰ ਹੁਣ 10,000 ਦੇ ਵਿੱਚ ਕਨਵਰਟ ਕਰਨਾ ਹੈ, ਹੁਣ ਤੁਹਾਨੂੰ 100% ਪ੍ਰੋਗਰੈਸ ਕਰਨੀ ਪੈਣੀ ਆ। 50% ਨਹੀਂ, ਕਿਉਂਕਿ ਤੁਸੀਂ ਲੂਜ਼ ਜ਼ਰੂਰ 50% ਕੀਤਾ ਆ, ਪਰ ਹੁਣ ਤੁਹਾਨੂੰ ਪ੍ਰੋਗਰੈਸ ਉਹਦੀ 100% ਤੇ ਆਊਗੀ, ਤਾਂ ਜਾ ਕੇ ਵਾਪਸ 10,000 ਤੁਹਾਡੇ ਅਕਾਊਂਟ ਦੇ ਵਿੱਚ ਹੋਣਾ। ਸੋ ਤੁਹਾਨੂੰ ਇਹ ਜਿਹੜੇ ਛੋਟੇ ਨੰਬਰਸ ਆ ਨਾ, ਇਹ ਬਹੁਤ ਸਹੀ ਤਰੀਕੇ ਦੇ ਨਾਲ ਦਿਮਾਗ ਦੇ ਵਿੱਚ ਹੋਣੇ ਚਾਹੀਦੇ ਆ। I don't know, my screen is fine. I can't see any errors coming or anything here. So maybe ਤੁਸੀਂ ਦੁਬਾਰਾ ਉਹਨੂੰ log out ਕਰਕੇ log in ਕਰਕੇ ਦੇਖ ਲਓ ਜੇ ਤੁਹਾਡੀ screen ਨਹੀਂ ਚੱਲਦੀ ਸਹੀ ਤਰੀਕੇ ਨਾਲ। Scaling. A lot of successful traders use scaling techniques to enter and exit position, as it allowed them to focus more on general market move instead of trying to pinpoint the exact price level to get in at. ਸੋ ਜਿੱਦਾਂ ਕਈ ਵਾਰ ਮੈਂ ਤੁਹਾਨੂੰ ਲਿਮਿਟ ਦੇ ਆਰਡਰ ਦਿੰਦਾ ਹੁੰਦਾ ਜਾਂ ਸਟਾਪ ਦੇ ਆਰਡਰ ਦਿੰਦਾ ਹੁੰਦਾ, ਪਰ ਉਹਦੇ ਨਾਲ ਕੀ ਹੁੰਦਾ ਆ, ਆਈ ਗਿਵ ਯੂ ਗਾਇਸ ਨੰਬਰ, ਜਾਂ ਕਈ ਵਾਰ ਮੈਂ ਐਵਰੇਜ ਨੰਬਰ ਦਿੰਦਾ ਹੁੰਦਾ ਕਿ ਐਂਟਰੀ 1 ਐਂਟਰੀ 2, ਪਰ ਮੋਸਟਲੀ ਮੇਰੀ ਇਹ ਟਰਾਈ ਹੁੰਦੀ ਹੈ ਤੁਹਾਨੂੰ ਦੱਸਣ ਦੀ ਕਿ ਦਿਸ ਇਜ਼ ਐਵਰੇਜ ਏਰੀਆ, ਕਿ ਇਸ ਰਾਉਂਡ ਨੰਬਰ ਦੇ ਆਪਾਂ ਐਂਟਰ ਹੋਣਾ ਆ। ਸੋ ਹੁੰਦਾ ਕੀ ਆ ਕਿ when I'm looking at my trades with my time, ਮੈਂ ਕਿੰਨਾ ਟਾਈਮ ਸਪੈਂਡ ਕੀਤਾ ਆ, ਆਈ ਨੋ ਕਿ ਮੈਂ ਕਦੋਂ ਗੈਟ ਇਨ ਹੋਣਾ ਟ੍ਰੇਡ ਦੇ। ਠੀਕ ਆ, ਕਈ ਵਾਰ ਉਹ ਐਗਜ਼ੈਕਟਲੀ ਨੰਬਰ ਤੱਕ ਨਹੀਂ ਕੋਈ ਟ੍ਰੇਡ ਪਹੁੰਚਦਾ, ਪਰ ਮੈਂ ਐਂਟਰ ਹੋ ਜਾਣਾ ਉਹਨਾਂ ਟ੍ਰੇਡ ਦੇ ਵਿੱਚ ਥਿੰਕਿੰਗ ਕਿ ਆਈ ਕੈਨ ਟੇਕ ਲਿਟਲ ਬਿਟ ਬਿਗਰ ਰਿਸਕ ਐਂਟਰਿੰਗ ਬਿਫੋਰ, ਜਾਂ ਮੈਂ ਜੇ ਟ੍ਰੇਡ ਹੱਲੇ ਵੀ ਐਂਟਰੀ ਲੈਵਲ ਵੱਲ ਜਾ ਰਿਹਾ, ਸੋ ਆਈ ਵਿਲ ਹੈਵ 2 different trades. ਸੋ ਮੇਰਾ ਰਿਸਕ ਮੈਨੇਜਮੈਂਟ ਜਿਹੜੀ ਆ ਮੇਰੀ ਇਦਾਂ ਕੰਮ ਕਰਦੀ ਆ। But not everybody think like that. Most of traders, they just wait for the exact number to trigger their trades. And this is why ਕਈ ਵਾਰ ਮੇਰੇ profit ਜਿਹੜੇ ਆ ਤੁਹਾਡੇ profit ਦੇ ਨਾਲੋਂ ਕਈ ਵਾਰ different ਹੁੰਦੇ ਆ। ਇਹੀ ਸੋਚ ਕੇ ਕਿ ਬਹੁਤ ਸਾਰੇ ਲੋਕ ਸੋਚਦੇ ਹੁੰਦੇ ਭਾਜੀ ਤੁਸੀਂ ਕਿੱਦਾਂ ਇਹ ਚੀਜ਼ 'ਚ profit ਹੋਣਾ, ਮੇਰਾ ਤਾਂ trigger ਹੀ ਨਹੀਂ ਹੋਇਆ trade. So I always say to people, don't look at the exact number. Go on the chart, look at the chart, look at the ਕਿ ਕਿਹੜਾ average, ਕਿੱਥੇ support ਆ ਉਹਦੀ। ਕਈ ਵਾਰ ਮੈਂ ਨੰਬਰ ਜਿਹੜੇ ਦੇਖੇ ਹੁੰਦੇ ਆ ਉਹ ਐਕਸਪੋਰਟ ਜਾਂ ਇਹ ਉਸ ਜ਼ੋਨ ਦੇ ਵਿੱਚ ਮਿਡਲ ਜਿਆਦਾ ਨੰਬਰ ਹੁੰਦਾ, ਪਰ ਕਈ ਵਾਰ ਇਦਾਂ ਹੁੰਦਾ ਕਿ ਟ੍ਰੇਡ ਜਿਹੜਾ ਉਹ ਐਗਜ਼ੈਕਟ ਸਪੋਰਟ ਦੇ ਅਰਾਊਂਡ ਨੰਬਰ ਪਹੁੰਚਦਾ ਨਹੀਂ, ਉਹ ਪਹਿਲਾਂ ਹੀ ਰਿਵਰਸ ਹੋ ਜਾਂਦਾ ਆ ਜਾਂ ਪਹਿਲਾਂ ਹੀ ਰੈਜ਼ਿਸਟੈਂਸ ਤੋਂ ਥੱਲੇ ਨੂੰ ਆ ਜਾਂਦਾ ਆ। ਸੋ ਇਸ ਕਰਕੇ ਬਹੁਤ ਇੰਪੋਰਟੈਂਟ ਹੈ ਇਸ ਚੀਜ਼ ਨੂੰ ਅੰਡਰਸਟੈਂਡ ਕਰਨਾ ਤੇ ਟ੍ਰੇਡਿੰਗ ਦੇ ਵਿੱਚ ਐਂਟਰ ਹੋਣਾ। ਸੋ ਇਹ ਜਿਹੜੀ ਸਕੇਲਿੰਗ ਟੈਕਨੀਕ ਹੁੰਦੀ ਆ, ਦਿਸ ਇਜ਼ ਵਾਟ ਆਈ ਯੂਜ਼। ਆਈ ਡੋਂਟ ਲੁੱਕ ਐਟ ਐਗਜ਼ੈਕਟ ਪ੍ਰਾਈਸਿਸ, ਆਈ ਨਾਰਮਲੀ ਲੁੱਕ ਐਟ ਦ ਪ੍ਰੋਫਿਟਸ, ਕਿ ਮੈਂ ਕਿੱਧਰ ਨੂੰ ਲਿਜਾਣਾ ਹੈ ਟ੍ਰੇਡ ਨੂੰ, ਸੈਲ ਕਰਨਾ, ਬਾਈ ਕਰਨਾ ਹੈ, ਕਿੰਨਾ ਕੁ ਮੈਨੂੰ ਐਵਰੇਜ ਪ੍ਰੋਫਿਟ ਚਾਹੀਦਾ। ਇਸੇ ਕਰਕੇ ਜਿਹੜੀ ਮੇਰੀ ਟ੍ਰਾਇਲਿੰਗ ਸਟਾਪ ਲਾਸ ਦੀ ਸਟ੍ਰੈਟਜੀ ਆ ਉਹ ਸਕੇਲਿੰਗ ਟੈਕਨੀਕ ਦਾ ਇੱਕ ਪਾਰਟ ਆ। ਟ੍ਰਾਇਲਿੰਗ ਸਟਾਪ ਲਾਸ ਦੇ ਨਾਲ ਇਦਾਂ ਹੁੰਦਾ ਕਿ ਜੇ ਮੇਰਾ ਟ੍ਰੇਡ ਕਈ ਵਾਰ TP ਹਿੱਟ ਵੀ ਨਹੀਂ ਕਰਦਾ, ਪਰ ਉਹ TSL ਹਿੱਟ ਕਰਕੇ ਮੈਨੂੰ ਪ੍ਰੋਫਿਟ ਦੇ ਜਾਂਦਾ ਆ, ਉਹਦੇ ਨਾਲ ਇਹ ਹੁੰਦਾ ਕਿ ਆਈ ਡੋਂਟ ਕਾਊਂਟ ਦੈਟ ਐਜ਼ ਅ ਟ੍ਰੇਡ। ਚਾਹੇ ਉਹ TSL ਹਿੱਟ ਹੋਇਆ, ਪਰ ਦੈਟਸ ਅ ਪ੍ਰੋਫਿਟ ਫॉर ਮੀ। ਆਈ ਸਟਿਲ ਯੂਜ਼ ਦੈਟ ਐਜ਼ ਅ ਪੋਜ਼ਿਟਿਵ ਕਿ ਮੇਰੇ ਅਕਾਊਂਟ ਦੇ ਵਿੱਚ ਪ੍ਰੋਫਿਟ ਆਇਆ ਆ।
ਡਿਸਪਲਿਨ। ਸੋ ਇਹ ਜਿਹੜਾ ਪਾਰਟ ਆ ਤੁਹਾਨੂੰ ਮੈਂ ਹੁਣ ਸ਼ੁਰੂ ਕਰਨ ਜਾ ਰਿਹਾ ਹਾਂ। ਵੀ ਗੋਇੰਗ ਟੂ ਟਾਕ ਅਬਾਊਟ ਡਿਸਪਲਿਨ ਨਾਓ, ਕਿਉਂਕਿ ਡਿਸਪਲਿਨ ਜਿਹੜਾ ਆ ਕਿਸੇ ਵੀ ਸਕਸੈਸਫੁਲ ਟ੍ਰੇਡਰ ਦਾ ਇੱਕ ਤਰ੍ਹਾਂ ਨਾਲ ਗਹਿਣਾ ਹੁੰਦਾ ਆ। ਇਟਸ ਅ ਮੋਸਟ ਇੰਪੋਰਟੈਂਟ ਪਾਰਟ ਆਫ ਯੋਰ ਸਟ੍ਰੈਟਜੀ। ਜੇ ਤੁਹਾਡੇ ਕੋਲ ਡਿਸਪਲਿਨ ਨਹੀਂ ਹੈਗਾ, ਤੁਹਾਡੇ ਕੋਲ ਟ੍ਰੇਡਿੰਗ ਜਰਨਲ ਨਹੀਂ ਹੈਗਾ, ਮਤਲਬ ਜੇ ਤੁਹਾਡੇ ਕੋਲ ਫਸਟ ਥਿੰਗ ਆਈ ਵੁੱਡ ਸੇ ਸਿੰਪਲ ਤਰੀਕੇ ਦੇ ਨਾਲ, ਜੇ ਤੁਹਾਡੇ ਕੋਲ ਟ੍ਰੇਡਿੰਗ ਜਰਨਲ ਨਹੀਂ ਨਾ ਹੈਗਾ, ਮਤਲਬ ਤੁਸੀਂ ਕਦੀ ਡਿਸਪਲਿਨ ਹੋ ਹੀ ਨਹੀਂ ਸਕਦੇ ਟ੍ਰੇਡਿੰਗ ਦੇ ਵਿੱਚ। ਉਹ ਭੁੱਲ ਜਾਓ ਕਿ ਤੁਸੀਂ ਡਿਸਪਲਿਨ ਲਰਨ ਵੀ ਕਰ ਸਕਦੇ ਆ, ਕਿਉਂਕਿ ਤੁਹਾਨੂੰ ਤਾਂ ਇਹੀ ਨਹੀਂ ਪਤਾ ਕਿ ਤੁਸੀਂ ਰੋਜ਼ ਕਿਹੜੇ ਟ੍ਰੇਡ ਖੋਲਦੇ ਆ, ਕਿਹੜੇ ਬੰਦ ਕਰਦੇ ਆ, ਕੀ ਸੋਚ ਕੇ ਟ੍ਰੇਡ ਖੋਲਦੇ ਆ, ਕੀ ਸੋਚ ਕੇ ਉਹ ਕੀ ਇਦਾਂ ਦਾ ਰੀਜ਼ਨ ਹੋਇਆ ਸੀ ਜਿਹਦੇ ਨਾਲ ਸਟਾਪ ਲਾਸ ਹਿੱਟ ਹੋ ਗਿਆ, ਜਾਂ ਤੁਸੀਂ ਕਿੰਨਾ ਪ੍ਰੋਫਿਟ ਬਣਾ ਰਹੇ ਆ, ਜਾਂ ਤੁਹਾਡੀ ਪਰਸੈਂਟੇਜ ਕਿੰਨੀ ਆ ਵਿਨ ਐਂਡ ਰੇਸ਼ੋ ਦੀ। ਪਰ ਤੁਸੀਂ ਜ਼ਰੂਰ ਸਟੇਟਮੈਂਟਸ ਕੱਢ ਸਕਦੇ ਆ MT5 ਤੋਂ, ਜਾਂ ਜਿਹੜੇ ਵੀ ਬ੍ਰੋਕਰ ਨਾਲ ਟ੍ਰੇਡਿੰਗ ਕਰ ਸਕਦੇ ਆ, ਪਰ ਐਕਚੁਅਲੀ ਜਿਹੜਾ ਇਮੋਸ਼ਨਲ ਫੈਕਟਰ ਹੁੰਦਾ ਤੁਸੀਂ ਉਹ ਕਦੀ ਵੀ ਰਿਮੈਂਬਰ ਨਹੀਂ ਕਰ ਸਕਦੇ ਹਰੇਕ ਟ੍ਰੇਡ ਦੇ ਨਾਲ। ਸੋ ਇਸ ਕਰਕੇ ਇੰਪੋਰਟੈਂਟ ਹੁੰਦਾ ਆ ਆਪਣਾ ਟ੍ਰੇਡਿੰਗ ਜਰਨਲ ਬਣਾਉਣਾ। ਮੇਰੀ ਇੱਕ ਵੀਡੀਓ ਆ YouTube ਦੇ ਉੱਤੇ ਟ੍ਰੇਡਿੰਗ ਜਰਨਲ ਬਾਰੇ, ਉਹਦੇ ਵਿੱਚ ਮੈਂ ਡੈਮੋ ਟੈਂਪਲੇਟ ਦਿੱਤੇ ਹੋਏ ਆ ਲਿੰਕ ਟ੍ਰੇਡਿੰਗ ਜਰਨਲ ਦੇ, ਜਰੂਰ ਉਹਨੂੰ ਫੋਲੋ ਕਰੋ। ਟ੍ਰੇਡਿੰਗ ਜਰਨਲ ਜਰੂਰ ਬਣਾਓ। ਦੈਟਸ 100% ਰਿਕੁਆਇਰਮੈਂਟ ਟ੍ਰੇਡਿੰਗ ਜਰਨਲ ਬਣਾਉਣ ਦੀ। ਟ੍ਰੇਡਿੰਗ ਜਰਨਲ ਜਿਹੜਾ ਹੁੰਦਾ ਤੁਹਾਡਾ ਬਿਜ਼ਨਸ ਪਲਾਨ ਆ। ਜਿੱਦਾਂ ਵੀ ਤੁਸੀਂ ਕੋਈ ਵੀ ਬਿਜ਼ਨਸ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਆਪਣਾ ਤੁਹਾਨੂੰ ਇਹ ਪਤਾ ਹੁੰਦਾ ਕਿ ਮੈਂ ਇਹ ਬਿਜ਼ਨਸ ਸ਼ੁਰੂ ਕਰਨਾ ਆ, ਮੈਂ ਆਹ ਚੀਜ਼ਾਂ ਵੇਚਣੀਆਂ। ਤੁਹਾਡੇ ਕੋਲ ਬਿਜ਼ਨਸ ਪਲਾਨ ਹੁੰਦਾ ਨਾ ਉਸ ਚੀਜ਼ ਦਾ, ਕਿ ਮੈਂ ਆਹ ਪ੍ਰੋਡਕਟਸ ਵੇਚਣੇ ਆ, ਮੇਰਾ ਇੰਨਾ ਪ੍ਰੋਫਿਟ ਹੋਣਾ ਚਾਹੀਦਾ, ਇੰਨੀ ਮੇਰੇ ਐਕਸਪੈਂਸਿਸ ਹੋਣੇ ਆ, ਇੰਨੇ ਮੇਰੇ ਬਿੱਲ ਹੋਣੇ ਆ, ਇੰਨਾ ਮੇਰੇ ਸਟਾਫ ਦਾ ਖਰਚਾ ਹੋਣਾ ਆ। ਸੋ ਆਈ ਨੀਡ ਟੂ ਨੋ ਕਿ ਮੈਂ ਇੰਨਾ ਖਰਚਾ ਕੱਢ ਕੇ ਮੈਂ ਪ੍ਰੋਫਿਟ ਮਾਰਜਨ ਕਿੱਦਾਂ ਰੱਖਣਾ, ਤਾਂ ਕਿ ਮੇਰੇ ਜਿਹੜੇ ਟ੍ਰੇਡਸ ਆ ਉਹ ਪ੍ਰੋਫਿਟ ਦੇ ਵਿੱਚ ਹੋਣ, ਜਾਂ ਮੈਂ ਪ੍ਰੋਫਿਟ ਦੇ ਵਿੱਚ ਮੇਰਾ ਬਿਜ਼ਨਸ ਜਿਹੜਾ ਹੋਵੇ। ਟ੍ਰੇਡ ਵੀ ਇਦਾਂ ਹੁੰਦਾ, ਪਰ ਜਿੰਨਾ ਚਿਰ ਤੁਸੀਂ ਲਿਖਦੇ ਨਹੀਂ ਕਿ ਮੇਰਾ ਆਹ ਟ੍ਰੇਡ ਆ, ਮੈਂ ਆਹ ਸੋਚ ਕੇ ਲਿਆ, ਮੇਰਾ ਪ੍ਰੋਫਿਟ ਮਾਰਜਨ ਕੀ ਸੀਗਾ, ਮੇਰਾ ਰਿਸਕ ਰਿਵਾਰਡ ਰੇਸ਼ੋ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਕੀ ਸੀਗਾ ਉਸ ਟ੍ਰੇਡ ਦੇ ਉੱਤੇ, ਉਹਨਾਂ ਚਿਰ ਆਪਾਂ ਨੂੰ ਇਹ ਪਤਾ ਹੀ ਨਹੀਂ ਲੱਗਣਾ ਕਿ ਅਸੀਂ ਐਕਚੁਅਲੀ ਡਿਸਪਲਿਨ ਕਰਨਾ ਕਿੱਦਾਂ ਆ। Any successful trader, and ask any successful trader, they will tell you that the key to trading success is discipline. Simple. ਸਕਸੈਸਫੁਲ ਹੋਣਾ ਟ੍ਰੇਡਿੰਗ ਦੇ ਵਿੱਚ ਇਸ ਡਿਸਪਲਿਨ ਹੋਣਾ ਚਾਹੀਦਾ, ਤੇ ਡਿਸਪਲਿਨ ਟ੍ਰੇਡਿੰਗ ਜਰਨਲ ਤੋਂ ਬਿਨਾਂ ਤੁਹਾਨੂੰ ਕਦੀ ਨਹੀਂ ਆ ਸਕਦਾ। ਸੋ ਇਸ ਕਰਕੇ ਸਾਡਾ ਅੱਜ ਦੀ ਪ੍ਰੈਜੈਂਟੇਸ਼ਨ ਤੋਂ ਬਾਅਦ ਪਹਿਲਾ ਜਿਹੜਾ ਕੰਮ ਹੋਣਾ ਚਾਹੀਦਾ ਇਹ ਹੈ ਕਿ ਯੂ ਨੀਡ ਟੂ ਲੁੱਕ ਫॉर ਟ੍ਰੇਡਿੰਗ ਜਰਨਲ। ਟ੍ਰੇਡਿੰਗ ਜਰਨਲ ਬਣਾਓ, ਉਹਨੂੰ ਮੇਨਟੇਨ ਕਰੋ, ਰੋਜ਼ ਦਾ ਕੀ ਕਰ ਰਹੇ ਆ, ਐਂਡ ਟਰਸਟ ਮੀ, I promise you, ਜੇ ਤੁਸੀਂ ਉਹਨੂੰ ਮੇਨਟੇਨ ਕਰਦੇ ਆ ਨਾ ਸਹੀ ਤਰੀਕੇ ਦੇ ਨਾਲ ਤੇ ਓਨੈਸਟੀ ਨਾਲ, ਕਿ ਤੁਸੀਂ ਕਿਸੇ ਹੋਰ ਦੇ ਨਾਲ ਓਨੈਸਟ ਨਹੀਂ ਹੋਣਾ, ਤੁਸੀਂ ਸਿਰਫ ਆਪਣੇ ਆਪ ਦੇ ਨਾਲ ਓਨੈਸਟ ਹੋਣਾ ਆ ਕਿ ਮੈਂ ਇਸ ਟ੍ਰੇਡਿੰਗ ਦੇ ਵਿੱਚੋਂ ਕੀ ਕੱਢਣਾ ਆ। what I'm going to change my life with this। ਜੇ ਤੁਸੀਂ ਲਾਈਫ ਚੇਂਜ ਕਰਨੀ ਆ ਤਾਂ ਤੁਹਾਨੂੰ ਹੁਣ ਉਹ ਜਿਹੜੀ ਲਾਈਫ ਆ ਉਹ ਥੋੜੀ ਔਖੀ ਕਰਨੀ ਪੈਣੀ ਆ। ਐਂਡ ਔਖੀ ਵੀ ਕੀ ਕਰਨੀ ਆ, ਕਿੰਨਾ ਹਾਰਡ ਹੁੰਦਾ ਟ੍ਰੇਡਿੰਗ ਜਰਨਲ ਮੇਨਟੇਨ ਕਰਨਾ। ਜੇ ਤੁਸੀਂ ਨਹੀਂ ਮੇਨਟੇਨ ਕਰ ਸਕਦੇ, ਇਟਸ ਅ ਪਿਓਰ ਲੇਜ਼ੀ ਥਿੰਗ। ਇਟਸ ਨੋਟ ਅਬਾਊਟ ਕਿ ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਜਾਂ ਤੁਹਾਨੂੰ ਪਤਾ ਨਹੀਂ ਕਿੱਦਾਂ ਕਰਨੀ ਹੈ ਜਾਂ ਕਿੱਦਾਂ ਨਹੀਂ। ਸਾਰਾ ਕੁਝ ਜੇ ਤੁਹਾਨੂੰ ਇਹ ਪਤਾ ਕਿ ਟ੍ਰੇਡਿੰਗ ਕਿੱਦਾਂ ਕਰਨੀ ਹੈ, ਤੁਹਾਨੂੰ ਟ੍ਰੇਡਿੰਗ ਜਰਨਲ ਵੀ ਮੇਨਟੇਨ ਕਰਨਾ ਆਪਣੇ ਆਪ ਆ ਜਾਣਾ ਉਹਦੇ ਨਾਲ ਹੀ। everyone has heard the expression cut your losses and let your profits run। ਜੋ ਸਾਰਿਆਂ ਨੂੰ ਇੰਪੋਰਟੈਂਟ ਪਾਰਟ ਜਿਹੜੀ ਟ੍ਰੇਡਿੰਗ ਜਰਨਲ ਦੇ ਵਿੱਚ ਇਹ ਚੀਜ਼ ਜਿਹੜੀ ਮੈਂ ਪਹਿਲਾਂ ਕੀਤੀ ਸੀਗੀ, ਇਹ ਸੀਗੀ ਕਿ ਮੇਰੇ ਜਿਹੜੇ ਪ੍ਰੋਫਿਟ ਹੁੰਦੇ ਸੀ ਮੈਂ ਉਹਨਾਂ ਨੂੰ ਕਦੀ ਵੀ ਟੱਚ ਨਹੀਂ ਕਰਦਾ ਸੀ। I always used to look at ਕਿ ਮੇਰੇ losses ਕਿਹੜੇ ਹੋ ਰਹੇ ਆ। ਜਿਹੜੇ ਮੇਰੇ losses ਹੁੰਦੇ ਸੀ, ਸਟਾਪ losses ਹੁੰਦੇ ਸੀ, ਉਹੋ ਹੀ ਮੈਂ ਸਿਰਫ ਕੰਮ ਕਰਦਾ ਹੁੰਦਾ ਸੀ ਕਿ ਇਹ ਸਟਾਪ ਲਾਸ ਕਿਉਂ ਹੋਇਆ। ਮੈਂ ਟ੍ਰੇਡਿੰਗ ਜਰਨਲ ਦੇ ਵਿੱਚ ਪ੍ਰੋਫਿਟ ਵਾਲੇ ਟ੍ਰੇਡ ਲਿਖ ਦਿੰਦਾ ਸੀ ਕਿ ਮੇਰਾ ਪ੍ਰੋਫਿਟ ਹੋਇਆ, ਪਰ ਆਈ ਨੈਵਰ ਯੂਜ਼ਡ ਟੂ ਰਿਟਨ ਰਾਈਟ ਕਿ ਮੈਂ ਕਿਹੜੀ ਚੀਜ਼, ਕਿਹੜੇ ਰੀਜ਼ਨ ਕਰਕੇ ਇਹ ਪ੍ਰੋਫਿਟ ਹੋਇਆ, ਪਰ ਆਈ ਆਲਵੇਜ਼ ਯੂਜ਼ਡ ਟੂ ਰਾਈਟ ਦ ਰੀਜ਼ਨ ਕਿ ਮੇਰਾ ਲਾਸ ਕਿਉਂ ਹੋਇਆ, ਮੈਂ ਟ੍ਰੇਡ ਲਿਆ ਸੀ, ਮੈਂ ਕੀ ਸੋਚਿਆ ਸੀ। ਸੋ ਆਈ ਯੂਜ਼ਡ ਟੂ ਪੋਸਟਮਾਰਟਮ ਐਵਰੀ ਸਿੰਗਲ ਲੂਜ਼ਿੰਗ ਟ੍ਰੇਡ। ਐਂਡ ਇਹ ਬਹੁਤ ਇੰਪੋਰਟੈਂਟ ਹੁੰਦਾ ਹੈ ਤਾਂ ਕਿ ਤੁਸੀਂ ਨੈਕਸਟ ਟਾਈਮ ਉਹੀ ਗਲਤੀ ਕਰਨ ਜਾ ਰਹੇ ਹੋ, ਤੁਹਾਨੂੰ ਪਤਾ ਹੋਵੇ ਟ੍ਰੇਡਿੰਗ ਜਰਨਲ ਦੇ ਥਰੂ ਕਿ ਹਾਂ ਤੁਸੀਂ ਇਹ ਚੀਜ਼ ਲਾਸਟ ਟਾਈਮ ਨੋਟ ਕੀਤੀ ਸੀ, ਲੈਟ ਮੀ ਲੁੱਕ ਐਟ ਬੈਕ ਕਿ ਮੈਂ ਉਦੋਂ ਕੀ ਗਲਤੀ ਕੀਤੀ ਸੀ ਉਸ ਟ੍ਰੇਡ ਦੇ ਵਿੱਚ। Many traders hold on to losses hoping they will reverse eventually। ਇਹ ਸਾਰਿਆਂ ਦੀ ਪ੍ਰੋਬਲਮ ਹੁੰਦੀ ਹੈ ਨਵੇਂ ਟ੍ਰੇਡਰਸ ਦੀ। ਜਿੰਨੇ ਵੀ ਟ੍ਰੇਡਰ ਆਪਣੇ ਅਕਾਊਂਟ ਵਾਈਪ ਆਊਟ ਕਰਦੇ ਜਾਂ ਪ੍ਰੋਫਿਟੇਬਲ ਨਹੀਂ ਹੁੰਦੇ, ਇਹ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਹੁੰਦੀ ਹੈ ਕਿ ਉਹ ਆਪਣੇ ਜਿਹੜੇ ਲੌਸਿਸ ਆ ਉਹਨਾਂ ਨੂੰ ਵੱਡੇ ਕਰਦੇ ਰਹਿੰਦੇ ਆ, ਇਹੀ ਸੋਚ ਕੇ ਕਿ ਸਾਡਾ ਜਿਹੜਾ ਟ੍ਰੇਡ ਹੈ ਵਾਪਸ ਆ ਜਾਊਗਾ। ਜਦ ਕਿ ਜਦੋਂ ਉਹੀ ਟ੍ਰੇਡ ਉਹਨਾਂ ਨੂੰ ਪ੍ਰੋਫਿਟ ਦੇ ਵਿੱਚ ਹੁੰਦੇ ਆ, ਚਾਹੇ ਉਹ ਥੋੜੀਆਂ ਪੈਨੀਆਂ ਪ੍ਰੋਫਿਟ 'ਚ ਹੋਵੇ, ਚਾਹੇ ਉਹ 1 ਪਾਉਂਡ ਪ੍ਰੋਫਿਟ 'ਚ, ਅਸੀਂ ਤਾਂ ਬੰਦ ਕਰਨ ਦੀ ਕਰਦੇ ਆ।
ਅਸੀਂ ਲੋਸ ਨੂੰ ਉਦਾਂ ਨਹੀਂ ਰਿਐਕਟ ਕਰਦੇ, ਪਰ ਪ੍ਰੋਫਿਟ ਨੂੰ ਅਸੀਂ ਇਦਾਂ ਰਿਐਕਟ ਕਰਦੇ ਹਾਂ ਕਿ ਹਾਏ 1 ਪਾਉਂਡ ਰਹਿ ਗਿਆ, 1 ਪਾਉਂਡ ਰਿਹਾ, 5 ਪਾਉਂਡ ਪ੍ਰੋਫਿਟ, ਲੈਟਸ ਕੱਟ ਇਟ ਆਫ, ਲੈਟਸ ਕਲੋਜ਼ ਦ ਟ੍ਰੇਡ। ਪਰ ਅਸੀਂ ਲੌਸਿਸ ਨੂੰ ਕਦੀ ਉਸ ਤਰੀਕੇ ਨਾਲ ਰਿਐਕਟ ਨਹੀਂ ਕਰਦੇ, ਜਦ ਕਿ ਉਲਟਾ ਹੋਣਾ ਚਾਹੀਦਾ ਸੀ ਕਿ ਪ੍ਰੋਫਿਟ ਨੂੰ ਲੈਟ ਇਟ ਰਨ ਤੇ ਲੂਜ਼ਸ ਨੂੰ, ਉਹਨੂੰ ਜਿਹੜੇ ਲੌਸਿਸ ਆ ਉਹਨਾਂ ਨੂੰ ਕੱਟ ਕਰਨਾ ਹੈ ਅਸੀਂ ਆਪਣੀ ਸਹੀ ਰਿਸਕ ਰਿਵਾਰਡ ਰੇਸ਼ੋ ਦੀ ਸਟ੍ਰੈਟਜੀ ਦੇ ਨਾਲ। These rational trading decisions are based on emotional reactions and they have no business being a part of your trading plan. So ਇਹ emotional reaction ਤਾਂ ਹੀ ਹੁੰਦੇ ਆ ਜਦੋਂ ਤੁਹਾਡੇ ਕੋਲ ਟ੍ਰੇਡਿੰਗ ਜਰਨਲ ਹੀ ਹੁੰਦਾ, ਜਿੱਥੇ ਤੁਸੀਂ ਆਪਣਾ ਸਟ੍ਰੈਟਜੀ ਲਿਖੀ ਹੁੰਦੀ ਆ ਕਿ ਮੈਂ ਇੰਨੇ ਟ੍ਰੇਡ ਕਰਨੇ ਆ ਅੱਜ, ਐਵਰੀ ਡੇ ਮੈਂ ਇੰਨੇ ਟ੍ਰੇਡ ਕਰਨੇ ਆ, ਐਵਰੀ ਡੇ ਮੈਂ ਮੇਰਾ ਮਾਰਜਨ ਜਿਹੜਾ ਲੈਵਲ ਆ ਕਿੰਨਾ ਹੋਣਾ ਚਾਹੀਦਾ ਆ, ਮੈਕਸਿਮਮ ਮਾਰਜਨ ਲੈਵਲ ਤੇ ਮੈਂ ਕਿੰਨਾ ਮਿਨੀਮਮ ਮਾਰਜਨ ਲੈਵਲ ਰਿਸਕ ਲੈਣਾ ਆ। ਸੋ ਇਹ ਜਦੋਂ ਚੀਜ਼ਾਂ ਤੁਸੀਂ ਲਿਖਣ ਲੱਗ ਪੈਂਦੇ ਆ, ਨਾਲ ਨਾਲ ਤੁਹਾਡੇ ਡਿਸਪਲਿਨ, ਤੁਹਾਡੀ ਜਿਹੜੀ ਆ ਉਹਦੀ ਸਟ੍ਰੈਟਜੀ ਬਣ ਲੱਗ ਪੈਂਦੀ ਆ, ਜਿੱਦਾਂ ਜਿੱਦਾਂ ਤੁਸੀਂ ਲਿਖੀ ਜਾਣਾ ਆ, ਚਾਹੇ ਕੁਛ ਵੀ ਹੋ ਜਾਵੇ ਤੁਸੀਂ ਆਪਣਾ ਡਿਸਪਲਿਨ ਤੋੜਨਾ ਨਹੀਂ। ਜਸਟ ਇੱਕ ਲਾਈਕ ਜਿੱਦਾਂ ਬੱਚਾ ਹੋਮਵਰਕ ਕਰਦਾ ਹੁੰਦਾ ਨਾ ਸਕੂਲ ਦਾ, ਕਿ ਮੈਨੂੰ ਜਿੰਨਾ ਹੋਮਵਰਕ ਮਿਲੇ ਮੈਂ ਓਨਾ ਹੀ ਕਰਨਾ ਆ, ਦੈਟਸ ਵਾਟ ਯੂ ਗੋਟ ਟੂ ਡੂ। ਤੁਹਾਨੂੰ ਇਹ ਜਿਹੜੀ ਡਿਸਪਲਿਨ ਆ, ਉਹ ਜਿੰਨਾ ਤੁਸੀਂ ਹੋਮਵਰਕ ਆਪਣਾ ਲਿਖ ਕੇ ਰੱਖਿਆ ਨਾ, ਯੂ ਨੋਟ ਗੋਇੰਗ ਟੂ ਓਵਰਡੂ ਇਟ। ਇਹ ਤੇ ਉਹਨੂੰ ਸਕੇਲ ਕਰਨ ਦੀਆਂ ਸਟ੍ਰੈਟਜੀਜ਼ I will obviously I'm gonna tell you and I'll keep telling you guys before as well, ਮੈਂ ਤੁਹਾਨੂੰ ਦੱਸਦਾ ਰਹਿੰਦਾ ਆ ਕਿ ਕਿੱਦਾਂ ਕਿੱਦਾਂ ਸਕੇਲ ਕਰੀਦਾ ਅਕਾਊਂਟ ਨੂੰ। ਪਰ ਇਹ ਬਹੁਤ ਇੰਪੋਰਟੈਂਟ ਹੈ ਕਿ ਜਿਹੜਾ ਤੁਹਾਡਾ ਹੋਮਵਰਕ ਹੈ ਉਹਨੂੰ ਕਰੋ ਜ਼ਰੂਰ, ਉਹਨੂੰ ਟਾਈਮ ਜ਼ਰੂਰ ਸਪੈਂਡ ਕਰੋ, ਚਾਹੇ ਅੱਧਾ ਘੰਟਾ, ਚਾਹੇ 10 ਮਿੰਟ ਦਿਹਾੜੀ ਦੇ, ਐਂਡ ਬਹੁਤ ਇੰਪੋਰਟੈਂਟ ਟਾਈਮ ਹੀ ਹੁੰਦੀ ਆ ਉਹ ਜਿਹੜੀ ਤੁਸੀਂ ਇਹਦਾ ਸਪੈਂਡ ਕਰਦੇ ਆ, ਬਿਕੋਜ਼ ਇਟ ਵਿਲ ਹੈਲਪ ਯੂ ਟੂ ਗਰੋ ਇਨ ਟ੍ਰੇਡਿੰਗ। ਰੈਕਗਨਾਈਜ਼ them when they happen or your trading career will be cut in short। ਠੀਕ ਹੈ, ਜਦੋਂ ਤੁਸੀਂ ਬਹੁਤ ਇਮੋਸ਼ਨਲ ਕਨੈਕਟ ਹੋਣ ਲੱਗ ਪੈਂਦੇ ਆ, ਤੁਸੀਂ ਆਪਣੇ ਲੌਸਿਸ ਨੂੰ ਵੱਡੇ ਦੇਣ ਲੱਗ ਪੈਂਦੇ ਆ, that is the time you need to stop ਕਰੋ, ਥਿੰਕ ਕਰੋ ਕਿ ਮੈਂ ਕੀ ਕਰ ਰਿਹਾ ਗਲਤੀ, ਐਂਡ ਐਗਜ਼ੈਕਟਲੀ ਆਈ ਬੀਨ ਥਰੂ those steps। ਮੈਂ ਇਹ ਸਟੈਪਸ ਦੇ ਥਰੂ ਜਾ ਚੁੱਕਾ ਆ, ਐਂਡ ਦਿਸ ਇਜ਼ ਵਾਟ ਆਈ ਸੈਡ ਐਂਡ ਦਿਸ ਇਜ਼ ਵੈਨ ਆਈ ਸਟੌਪਡ। ਮੈਂ ਇੱਕ ਵਾਰੀ ਪੂਰਾ ਅਕਾਊਂਟ ਵਾਈਪ ਆਊਟ ਕਰਕੇ, ਜਦੋਂ ਮੈਂ ਦੂਜੀ ਵਾਰ ਅਕਾਊਂਟ ਵਾਈਪ ਆਊਟ ਕਰਨ ਲੱਗਾ ਸੀ, ਆਈ ਗੋਟ 250 ਪਾਉਂਡ ਐਵਰੇਜ ਅਰਾਊਂਡ ਲੈਫਟ in my second time trade account ਦੇ ਵਿੱਚ, and that is when I stopped trading and start looking at it ਕਿ ਮੈਂ ਗਲਤ ਕੀ ਕਰ ਰਿਹਾ ਹਾਂ। And that's when I start maintaining my trading journal, that's when I start implementing my risk reward ratio, and ਮੇਰਾ risk reward ratio 2% ਹੁੰਦਾ ਸੀ। I always follow 2% risk reward ratio policy, and ਕਿਉਂਕਿ ਜਦੋਂ ਤੁਸੀਂ risk reward ratio 2% ਨੂੰ follow ਕਰਦੇ ਆ ਨਾ, ਉਹਦੇ ਨਾਲ ਸਾਰਿਆਂ ਨੂੰ ਵੱਡਾ ਪ੍ਰੋਫਿਟ ਪਤਾ ਕੀ ਹੁੰਦਾ ਹੈ ਤੁਹਾਨੂੰ, 2% ਮੈਕਸਿਮਮ ਰਿਸਕ ਦੀ ਡਿਸਪਲਿਨ ਨੂੰ ਲੈ ਕੇ ਚੱਲਣਾ ਤੇ 4% ਦਾ ਪ੍ਰੋਫਿਟ ਰਿਸਕ ਰਿਵਾਰਡ ਨੂੰ ਲੈ ਕੇ ਚੱਲਣਾ। ਉਹਦੇ ਨਾਲ ਇਹ ਹੁੰਦਾ ਕਿ ਜੇ ਤੁਹਾਡੀ ਜਿਹੜੇ ਲੂਜ਼ਿੰਗ ਟ੍ਰੇਡ ਆ ਨਾ, ਉਹ ਚਾਹੇ 60% ਹੋਣ ਤੁਹਾਡੀ ਸਟ੍ਰੈਟਜੀ ਦਾ, you will still make profit winning 40% of the trades। ਹੁਣ ਇਹ ਗੱਲ ਨੂੰ ਮੇਰੀ ਨੂੰ ਲਿਖ ਕੇ ਰੱਖ ਲਓ, ਜਦੋਂ ਤੁਸੀਂ 2 to 1 ਜਾਂ 3 to 1 ਰਿਸਕ ਰਿਵਾਰਡ ਰੇਸ਼ੋ ਨੂੰ ਫੋਲੋ ਕਰਦੇ ਆ, ਤੁਸੀਂ ਚਾਹੇ ਸਾਡੀ ਲੂਜ਼ਿੰਗ ਰੇਸ਼ੋ ਟ੍ਰੇਡਸ ਦਾ ਜਿਹੜਾ ਆ ਵੱਡਾ ਹੋਵੇ, ਮਤਲਬ ਤੁਸੀਂ 60% ਤੱਕ ਵੀ ਟ੍ਰੇਡ ਲੂਜ਼ ਕਰਦੇ, ਈਵਨ 70% ਵੀ ਲੂਜ਼ ਕਰਦੇ ਆ, ਜੇ ਤੁਹਾਡੀ ਰਿਸਕ ਰੇਸ਼ੋ 3 to 1 ਆ, winning 30% of trades can still make you more money than the losing 70% of your trade, ਕਿਉਂਕਿ ਤੁਸੀਂ ਆਪਣਾ ਜਿਹੜਾ ਰਿਸਕ ਆ ਉਹ 2% ਰੱਖਿਆ ਤੇ ਰਿਵਾਰਡ 6% ਰੱਖਿਆ ਆ। ਠੀਕ ਹੈ, ਸੋ ਇਹ ਬਹੁਤ ਇੰਪੋਰਟੈਂਟ ਹੈ, ਇਹ ਚੀਜ਼ ਨੂੰ ਦਿਮਾਗ ਦੇ ਵਿੱਚ ਘਰ ਕਰ ਲੈਣਾ। ਜਨਰਲ ਅੰਡਰਸਟੈਂਡਿੰਗ ਜਿਹੜੀ ਆਪਾਂ ਨੰਬਰਸ ਦੇ ਹਿਸਾਬ ਨਾਲ ਯਾਰ ਰਾਈਟ ਕੀ ਕਰਦੇ ਆਪਾਂ ਦੇਖਦੇ ਆ ਬੈਲੈਂਸ, ਕਿ ਆ ਜਿਹੜਾ ਸਾਡਾ ਅਸੀਂ ਇੰਨਾ ਬੈਲੈਂਸ ਪਾਇਆ ਅਕਾਊਂਟ ਦੇ ਵਿੱਚ, ਸਾਡੇ ਕੋਲ ਇਕੁਇਟੀ ਆ, ਸਾਡੇ ਕੋਲ ਮਾਰਜਨ ਆ, ਸਾਡੇ ਕੋਲ ਫ੍ਰੀ ਮਾਰਜਨ ਆ, ਸਾਡੇ ਕੋਲ ਮਾਰਜਨ ਪਰਸੈਂਟੇਜ ਆ। ਸੋ ਇਹ ਮਾਰਜਨ ਪਰਸੈਂਟੇਜ ਜਿਹੜੀ ਆ, ਦਿਸ ਵਨ ਇਨਕਲੂਡਸ ਅਵਰ ਲੀਵਰੇਜ। ਸੋ ਇਹ ਜਿਹੜਾ ਮਾਰਜਨ ਪਰਸੈਂਟੇਜ ਹੈ, ਇਹ ਸਾਡੀ ਲੀਵਰੇਜ ਇਨਕਲੂਡਡ ਹੁੰਦੀ ਹੈ ਇਹਦੇ ਵਿੱਚ, ਰਾਈਟ। ਸੋ ਆਪਾਂ ਫਰਦਰ ਡਾਊਨ ਵੀ ਗੋਣਾ ਕਵਰ ਦੈਟ, ਆਪਾਂ ਇਹਨੂੰ ਕਵਰ ਕਰਾਂਗੇ ਫਰਦਰ ਡਾਊਨ ਜਾ ਕੇ, ਪਰ ਐਟ ਦਾ ਮੂਮੈਂਟ ਸਾਨੂੰ ਇਹ ਚੀਜ਼ ਅੰਡਰਸਟੈਂਡ ਕਰਨ ਦੀ ਲੋੜ ਆ ਕਿ ਆਹ ਜਿਹੜੇ ਨੰਬਰ ਆ, ਇਹ ਅਸੀਂ ਰੋਜ਼ ਦੇਖਣੇ ਆ, ਕੋਈ ਵੀ ਟ੍ਰੇਡ ਬੰਦ ਹੋਣ ਤੋਂ ਬਾਅਦ ਤੇ ਓਪਨ ਹੋਣ ਤੋਂ ਪਹਿਲਾਂ, ਕਿ ਸਾਡਾ ਜਿਹੜਾ ਡੈਸ਼ਬੋਰਡ ਆ ਉਹ ਸਾਨੂੰ ਕੀ ਕਹਿ ਰਿਹਾ ਆ। ਇਹਨੂੰ ਕਿੱਦਾਂ ਬ੍ਰੇਕ ਡਾਊਨ ਕਰਨਾ, ਸਿੰਪਲ। ਬੈਲੈਂਸ ਜਿਹੜਾ ਹੁੰਦਾ ਤੁਹਾਡਾ ਟੋਟਲ ਜਿੰਨਾ ਤੁਸੀਂ ਡਿਪੋਜ਼ਿਟ ਕੀਤਾ, ਇਕੁਇਟੀ ਜਿਹੜੀ ਹੁੰਦੀ ਆ ਉਹ ਟੋਟਲ ਹੁੰਦੀ ਆ ਤੁਹਾਡਾ ਕਿੰਨਾ ਪ੍ਰੋਫਿਟ ਤੇ ਲਾਸ ਚੱਲ ਰਿਹਾ ਆ ਲਾਈਵ ਟ੍ਰੇਡਸ ਦੇ ਵਿੱਚ। ਸੋ ਮਤਲਬ ਜੇ ਸਾਡੇ ਕੋਲ $3.16 ਲੂਜ਼ ਹੋ ਰਿਹਾ, ਸੋ ਸਾਡੇ ਕੋਲ ਹੈਗਾ ਆ $996 ਤੇ 84 ਪੈਨੀਆਂ ਲੈਫਟ। ਠੀਕ ਆ, ਫਿਰ ਮਾਰਜਨ ਹੁੰਦਾ ਆ, ਮਾਰਜਨ ਉਹ ਅਮਾਉਂਟ ਹੁੰਦੀ ਆ ਜਿਹੜੀ ਅਮਾਉਂਟ ਯੂਜ਼ ਹੋਈ ਆ ਇਹਨਾਂ ਦੋ ਟ੍ਰੇਡਸ ਨੂੰ ਓਪਨ ਕਰਨ ਦੇ ਲਈ।
ਸੋ ਇੱਕ ਟ੍ਰੇਡ ਜਿਹੜਾ ਆ 0.10 ਆ, ਦੂਜਾ ਟ੍ਰੇਡ 0.01 ਆ। ਸੋ ਦੋਨਾਂ ਟ੍ਰੇਡਸ ਨੂੰ ਓਪਨ ਕਰਨ ਲਈ ਟੋਟਲ ਕਿੰਨੇ ਪੈਸੇ ਯੂਜ਼ ਹੋਏ ਆ, ਉਹ ਮਾਰਜਨ ਦੇ ਵਿੱਚ ਹੁੰਦੇ ਆ। ਸੋ ਚਾਹੇ 10 ਟ੍ਰੇਡ ਨੂੰ ਓਪਨ ਕਰਨ ਲਈ ਕਿੰਨੇ ਪੈਸੇ ਯੂਜ਼ ਹੋਏ ਆ, ਦੇ ਵਿਲ ਬੀ ਹੇਅਰ। ਸੋ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇੱਕ ਟ੍ਰੇਡ ਓਪਨ ਹੋਣ ਤੋਂ ਬਾਅਦ ਇਹ ਜਿਹੜਾ ਨੰਬਰ ਆਉਣਾ ਨਾ, ਤੇ ਜਿੰਨੇ ਟ੍ਰੇਡ ਤੁਸੀਂ ਉਸ ਤੋਂ ਬਾਅਦ ਓਪਨ ਕਰੀ ਜਾਣੇ, ਇਹ ਨੰਬਰ ਵਧੀ ਜਾਣਾ, ਕਿਉਂਕਿ ਐਵਰੀ ਟ੍ਰੇਡ ਓਪਨ ਹੋਣ ਤੋਂ ਬਾਅਦ ਉਹਨੇ ਤੁਹਾਡਾ ਇੱਕ ਪੈਸਾ ਰਿਜ਼ਰਵ ਕਰਕੇ ਰੱਖ ਲੈਣਾ ਕਿ ਇਹ ਟ੍ਰੇਡ ਓਪਨ ਦਾ ਕਰਨ ਦਾ ਖਰਚਾ ਕਿੰਨਾ ਆ। ਮਤਲਬ ਤੁਸੀਂ ਪ੍ਰੋਡਕਟ ਬਾਏ ਕੀਤਾ ਚਾਈਨਾ ਤੋਂ ਜਾਂ ਕਿਤੇ ਵੀ ਦੁਨੀਆ ਤੋਂ, ਉਹ ਪ੍ਰੋਡਕਟ ਦੀ ਜਿਹੜੀ ਹੋਲਸੇਲ ਪ੍ਰਾਈਸ ਕੀ ਆ ਉਹਦੀ ਹੋਲਸੇਲ ਪ੍ਰਾਈਸ ਆ। ਫ੍ਰੀ ਮਾਰਜਨ ਉਹ ਹੁੰਦਾ ਜਿਹਦੇ ਤੋਂ ਇਕੁਇਟੀ ਤੇ ਇਕੁਇਟੀ ਦਾ ਜਿਹੜਾ ਲਾਸ ਜਾਂ ਪ੍ਰੋਫਿਟ ਹੋ ਰਿਹਾ ਉਹ ਨੰਬਰ ਤੇ ਤੁਹਾਡਾ ਮਾਰਜਨ ਲੈਵਲ ਘਟਾ ਕੇ ਜੋ ਤੁਹਾਡੇ ਕੋਲ ਐਗਜ਼ੈਕਟਲੀ ਅਕਾਊਂਟ ਦੇ ਵਿੱਚ ਵਾਪਸ ਰਹਿ ਗਿਆ। ਸੋ ਮਤਲਬ ਜੇ ਮੈਂ ਆ ਦੋਨੋਂ ਟ੍ਰੇਡ ਬੰਦ ਕਰ ਦਵਾਂ ਐਟ ਦਾ ਮੂਮੈਂਟ, ਤਾਂ ਉਹਦੇ ਨਾਲ ਮੇਰੀ ਆਹ ਜਿਹੜੀ ਆ ਇਕੁਇਟੀ ਰੀਸਟੋਰ ਹੋਏਗੀ। ਪਰ ਜੇ ਮੇਰੇ ਇਹ ਟੋਟਲ ਜਿਹੜਾ ਮੇਰੇ ਨਵੇਂ ਟ੍ਰੇਡ ਖੋਲਣੇ ਆ ਜਿਹੜਾ ਮੇਰਾ ਫ੍ਰੀ ਮਾਰਜਨ ਆ, ਇਹਦੇ ਤੇ ਇੱਕ ਹੋਰ ਘਟੀ ਜਾਣਾ। ਮਤਲਬ ਇਹਦੇ ਚ ਆ ਵੀ ਇਨਕਲੂਡ ਹੋ ਜਾਣਾ, ਤੇ ਜੇ ਮੈਂ ਘਾਟਾ ਬਣਾ ਰਿਹਾ ਨਵੇਂ ਓਪਨ ਟ੍ਰੇਡ ਵਿੱਚ, ਉਹ ਵੀ ਸਾਡੇ ਇਹਦੀ ਫਿਗਰ ਇਹਦੇ ਚ ਐਡ ਹੋ ਜਾਣੀ। ਸੋ ਮਾਰਜਨ ਲੈਵਲ, ਫ੍ਰੀ ਮਾਰਜਨ ਲੈਵਲ ਜਿਹੜਾ ਤੁਹਾਨੂੰ ਦੱਸਦਾ ਕਿ ਤੁਸੀਂ ਹੋਰ ਕਿੰਨੇ ਟ੍ਰੇਡ ਖੋਲ ਸਕਦੇ ਆ, ਕਿੰਨੀ ਅਮਾਉਂਟ ਐਕਚੁਅਲੀ ਐਗਜ਼ੈਕਟਲੀ ਤੁਹਾਡੇ ਅਕਾਊਂਟ ਦੇ ਵਿੱਚ ਰਹਿ ਗਈ ਆ। ਹੁਣ ਮਾਰਜਨ ਲੈਵਲ ਜਿਹੜਾ ਤੁਹਾਨੂੰ ਆ, ਇਹ ਤੁਹਾਡੀ ਪਰਸੈਂਟੇਜ ਤਾਂ ਦੱਸਦਾ ਆ। ਇਹ ਪਰਸੈਂਟੇਜ 0 ਹੁੰਦੀ ਆ ਜਿੰਨਾ ਚਿਰ ਤੁਸੀਂ ਪਹਿਲਾ ਟ੍ਰੇਡ ਨਹੀਂ ਖੋਲਦੇ। ਜਦੋਂ ਪਹਿਲਾ ਟ੍ਰੇਡ ਖੋਲ ਲਿਆ ਦੈਨ ਦਿਸ ਵਿਲ ਚੇਂਜ, ਐਂਡ ਇਹ ਪਰਸੈਂਟੇਜ ਜਿਹੜੀ ਆ ਬਹੁਤ ਇੰਪੋਰਟੈਂਟ ਪਾਰਟ ਹੁੰਦਾ ਤੁਹਾਡੀ ਟ੍ਰੇਡਿੰਗ ਸਟ੍ਰੈਟਜੀ, ਜਿਹੜੀ ਮੈਂ ਤੁਹਾਨੂੰ ਅੱਗੇ ਜਾ ਕੇ ਐਕਸਪਲੇਨ ਕਰਨੀ ਆ। Margin is the amount of money needed to open and maintain the open position. Think of it as a collateral given to the financial institution to ensure you have adequate equity to cover your position. It is also there to act as a buffer to offset any losses. ਠੀਕ ਹੈ, ਮਾਰਜਨ ਜਿਹੜਾ ਹੁੰਦਾ ਆ ਉਹ ਹੁੰਦਾ ਕਿ ਤੁਹਾਨੂੰ ਕੋਈ ਪੋਜੀਸ਼ਨ ਮੇਨਟੇਨ ਕਰਨ ਦੇ ਲਈ ਤੁਹਾਨੂੰ ਕਿੰਨਾ ਪੈਸਾ ਚਾਹੀਦਾ ਆ, that is what margin is. ਇੰਨਾ ਪੈਸਾ ਤੁਹਾਡੇ ਕੋਲ ਹੈਗਾ ਆ ਇਹਨਾਂ ਪੋਜੀਸ਼ਨਸ ਨੂੰ ਮੇਨਟੇਨ ਕਰਨ ਦੇ ਲਈ। ਸੋ ਜਿੱਦਾਂ ਇਹ ਘਾਟਾ ਵਧੀ ਜਾਣਾ ਆ, ਮਾਰਜਨ ਦੇ ਵਿੱਚੋਂ ਪੈਸੇ ਵੀ ਘਟੀ ਜਾਣੇ ਆ। ਮਤਲਬ ਇਹਦਾ ਜਿਹੜਾ ਬੈਲੈਂਸ ਆ ਤੁਹਾਡਾ ਆਹ ਡ੍ਰੌਪ ਹੋ ਜਾਣਾ ਮਾਰਜਨ ਦਾ, ਫ੍ਰੀ ਮਾਰਜਨ ਦਾ। ਸੋ ਜਿੱਦਾਂ ਜੇ ਆਹ ਘਾਟਾ $500 ਦਾ ਹੋ ਗਿਆ ਤੇ ਆਹ ਵੀ $500 ਦਾ ਹੋ ਗਿਆ, ਮਤਲਬ ਤੁਹਾਡਾ ਅਕਾਊਂਟ ਹੀ ਕੰਪਲੀਟਲੀ ਵਾਈਪ ਆਊਟ ਹੋ ਜਾਣਾ। So this is how we think. Margin is related to leverage, as you need collateral in order to control a position larger than what you have equity for. ਸੋ ਆਪਣੀ ਇਕੁਇਟੀ ਭਾਵੇਂ 10,000 ਦੀ ਆ, ਸੋ ਜੇ ਆਪਾਂ ਆਹ ਟ੍ਰੇਡ ਲਿਆ ਆ, ਸੋ ਇੱਥੇ ਹੁਣ ਆਪਾਂ ਗੋਲਡ ਜਿਹੜਾ ਆ, ਸੋ ਫੋਰ ਐਗਜ਼ਾਮਪਲ ਦਿਸ ਵਨ GBP NZD, ਸੋ ਇੱਥੇ ਅਸੀਂ 1000 GBP ਜਿਹੜਾ ਆ ਯੂਜ਼ ਕੀਤਾ ਆ ਨਿਊਜ਼ੀਲੈਂਡ ਡਾਲਰ ਬਾਈ ਕਰਨ ਦੇ ਲਈ, ਠੀਕ ਹੈ, ਇਸ ਟ੍ਰੇਡ ਦੇ ਨਾਲ। ਪਰ ਸਾਡੇ ਕੋਲ ਤਾਂ ਆਲਰੇਡੀ ਸਿਰਫ $1000 ਇੱਥੇ ਤਾਂ ਪਿਆ। ਹਾਊ ਕਮ ਵੀ ਕੈਨ ਡੂ ਦੈਟ? ਇਹ ਲੀਵਰੇਜ ਦੇ ਨਾਲ ਸਾਨੂੰ ਹੁੰਦਾ। ਇਸੇ ਕਰਕੇ ਲੀਵਰੇਜ ਜਿਹੜੀ ਆ ਉਹ ਸਾਨੂੰ ਹੈਲਪ ਕਰਦੀ ਆ ਵੱਡੇ ਟ੍ਰੇਡਸ ਕਰਨ ਦੇ ਲਈ। ਪਰ ਜਿੰਨਾ ਛੋਟਾ ਟ੍ਰੇਡ ਕਰਾਂਗੇ ਓਨਾ ਹੀ ਰਿਵਾਰਡ ਵੀ ਘੱਟ ਹੋਏਗਾ ਤਾਂ ਰਿਸਕ ਵੀ ਘੱਟ ਹੋਏਗਾ। ਦੈਟਸ ਦ ਮੋਸਟ ਇੰਪੋਰਟੈਂਟ ਪਾਰਟ। ਵੱਡਾ ਰਿਵਾਰਡ ਲੈਣਾ ਆ, ਵੱਡਾ ਰਿਸਕ ਕਰਨਾ ਪੈਂਦਾ ਆ, ਛੋਟਾ ਰਿਵਾਰਡ ਛੋਟਾ ਰਿਸਕ। ਪਰ ਛੋਟੇ ਰਿਸਕ ਦੇ ਨਾਲ ਯੂ ਕੈਨ ਗੋ ਲੌਂਗ, ਤੁਸੀਂ ਬਹੁਤ ਦੂਰ ਤੱਕ ਜਾ ਸਕਦੇ ਆ ਟ੍ਰੇਡਿੰਗ ਦੇ ਵਿੱਚ ਵੱਡੇ ਰਿਸਕ ਲੈਣ ਦੀ ਜਗ੍ਹਾ ਨਾਲੋਂ। ਸੋ ਜੇ ਤੁਸੀਂ ਕੈਲਕੂਲੇਟਰ ਯੂਜ਼ ਕਰਨਾ ਹੈ, ਮਾਰਜਨ ਕੈਲਕੂਲੇਟਰ, ਇਫ ਯੂ ਕੈਨ ਗੋ ਔਨ investing.com, ਉੱਥੇ ਟੂਲਸ ਦੇ ਵਿੱਚ ਜਾਣਾ ਆ ਤੇ ਮਾਰਜਨ ਕੈਲਕੂਲੇਟਰ, ਉੱਥੇ ਜਾ ਕੇ ਤੁਸੀਂ ਇਹ ਮਾਰਜਨ ਕੈਲਕੂਲੇਟਰ ਜਿਹੜਾ ਆ ਯੂਜ਼ ਕਰ ਸਕਦੇ ਆ। ਥੈਂਕ ਯੂ ਮਿਸਟਰ ਸਿੰਘ। This is a risk measuring indicator which is based on a balance and open position. So ਜਿਹੜਾ risk management margin level ਹੁੰਦਾ ਆ, ਇਹ obviously ਸਾਡਾ ਉਹ risk measure ਕਰਦਾ ਆ ਜਿਹਦੇ ਬੇਸ ਦੇ ਉੱਤੇ ਸਾਨੂੰ balance ਤੇ open position ਦਾ ਪਤਾ ਲੱਗਦਾ ਆ। ਇਸ ਬੇਸਿਕਲੀ ਇਹਦਾ ਬੇਸ ਹੀ ਇਹ ਹੁੰਦਾ ਕਿ ਸਾਡੇ ਕੋਲ ਕਿੰਨਾ ਬੈਲੈਂਸ ਰਹਿ ਗਿਆ ਤੇ ਸਾਡੀਆਂ ਜਿਹੜੀਆਂ ਓਪਨ ਪੋਜੀਸ਼ਨ ਹੈ ਉਹਦੇ ਨਾਲ ਕਿੰਨਾ ਪੈਸਾ ਜਿਹੜਾ ਆ ਯੂਜ਼ ਹੋ ਚੁੱਕਾ ਸਾਡੇ ਅਕਾਊਂਟ ਦੇ ਵਿੱਚ। ਰਿਸਕ ਮੈਨੇਜਮੈਂਟ ਇਜ਼ ਅਬਾਊਟ ਓਪਨਿੰਗ ਅ ਪੋਜੀਸ਼ਨ ਦੈਟ ਆਰ ਸੂਟੇਬਲ ਫॉर ਦ ਬੈਲੈਂਸ। ਸੋ ਓਬਵੀਅਸਲੀ ਆਪਾਂ ਰਿਸਕ ਮੈਨੇਜਮੈਂਟ ਦਾ ਮਤਲਬ ਇਹ ਹੁੰਦਾ ਕਿ ਸਾਡੇ ਕੋਲ ਜਿਹੜੀਆਂ ਪੋਜੀਸ਼ਨਸ ਅਸੀਂ ਓਪਨ ਕਰ ਰਹੇ ਆ, ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਉਹ ਸਾਡਾ ਜਿੰਨਾ ਬੈਲੈਂਸ ਹੈ ਉਹਦੇ ਹਿਸਾਬ ਨਾਲ ਕਿੰਨੀਆਂ ਪੋਜੀਸ਼ਨ ਓਪਨ ਕਰ ਸਕਦੇ ਆ, ਕਿ ਜੇ ਅਸੀਂ 5 ਟ੍ਰੇਡ ਕਰ ਰਹੇ ਆ ਉਹ ਸਾਡੇ ਬੈਲੈਂਸ ਦੇ ਹਿਸਾਬ ਨਾਲ ਸਹੀ ਹੈ ਜਾਂ ਨਹੀਂ ਸਹੀ। when you don't have any position open, ਮਤਲਬ ਜਦੋਂ ਤੁਹਾਡੇ ਕੋਲ ਕੋਈ ਟ੍ਰੇਡ ਖੁੱਲਾ ਨਹੀਂ ਹੁੰਦਾ, ਤੁਸੀਂ ਸਿਰਫ ਤੁਹਾਡੇ ਕੋਲ ਬੈਲੈਂਸ ਹੁੰਦਾ ਹੈ, ਕੰਪਲੀਟ ਫੁੱਲ ਬੈਲੈਂਸ, ਤੁਹਾਡਾ ਕੋਈ ਅਕਾਊਂਟ ਦੇ ਵਿੱਚ ਰਿਸਕ ਲੈਵਲ ਨਹੀਂ ਹੁੰਦਾ, ਉਹਦੇ ਵਿੱਚ ਕੋਈ ਰਿਸਕ ਨਹੀਂ ਹੁੰਦਾ, ਤੁਸੀਂ ਜ਼ੀਰੋ ਰਿਸਕ ਨਾਲ ਕੰਮ ਕਰ ਰਹੇ ਆ। ਪਰ ਜਦੋਂ ਤੁਸੀਂ ਪਹਿਲਾ ਟ੍ਰੇਡ ਖੋਲਿਆ, ਜਦੋਂ ਹੀ ਤੁਸੀਂ ਉਹਦਾ ਪ੍ਰੋਡਕਟ ਦਾ ਸਾਈਜ਼ ਪਾਇਆ, ਪ੍ਰਾਈਸ ਪਾਈ, ਪ੍ਰੋਫਿਟ ਲਾਸ ਲਾਏ, ਸਾਰਾ ਕੁਝ ਕਰਕੇ ਟ੍ਰੇਡ ਓਪਨ ਕੀਤਾ, ਉਸੇ ਵੇਲੇ ਤੁਹਾਡਾ ਜਿਹੜਾ ਰਿਸਕ ਆ ਉਹ ਸਟਾਰਟ ਹੋ ਜਾਂਦਾ ਆ।
ਠੀਕ ਹੈ। ਸੋ ਇੱਕੋ ਹੀ ਟ੍ਰੇਡ ਦੇ ਨਾਲ, ਪਹਿਲੇ ਟ੍ਰੇਡ ਦੇ ਨਾਲ ਤੁਹਾਡਾ ਰਿਸਕ ਜਿਹੜਾ ਆ ਸਟਾਰਟ ਹੋ ਜਾਂਦਾ, ਕਿਉਂਕਿ ਉਹਦੇ 'ਚ ਸਾਨੂੰ ਇਹ ਦੇਖਣਾ ਪੈਂਦਾ ਆ ਕਿ ਮੈਂ ਉਹਦਾ ਸਾਈਜ਼, ਲੋਟ ਸਾਈਜ਼ ਕਿੰਨਾ ਓਪਨ ਕਰਨਾ ਆ, ਪ੍ਰਾਈਸ ਉਹਦੀ ਕਿੱਥੇ ਆ, ਉਹਦੀ ਸਪੋਰਟ ਕਿੱਥੇ, ਰੈਜ਼ਿਸਟੈਂਸ ਕਿੱਥੇ ਆ, ਮੈਂ ਕਿੱਦਾਂ ਉਸ ਪੋਜੀਸ਼ਨ ਤੇ ਓਪਨ ਕਰਨ ਦੇ ਉੱਤੇ ਮੈਨੂੰ ਇਹ ਕਿੱਦਾਂ ਪਤਾ ਲੱਗੂਗਾ। ਤਾਂ so that's very important. You will get, if you open another position after that, the exposure of the level of risk will increase so that margin level will drop down. ਠੀਕ ਹੈ। ਸੋ ਜਿੱਦਾਂ ਜਿੱਦਾਂ ਤੁਸੀਂ ਹੋਰ ਟ੍ਰੇਡ ਖੋਲਦੇ ਜਾਣਾ ਆ, ਤੁਹਾਡਾ ਜਿਹੜਾ ਰਿਸਕ ਆ ਉਹ ਇਨਕਰੀਜ਼ ਹੋ ਜਾਣਾ ਤੇ ਮਾਰਜਨ ਲੈਵਲ ਡਾਊਨ ਹੋ ਜਾਣਾ ਆ। ਸੋ ਹੁਣ ਇਹ ਦੇਖਿਓ ਕਿ ਮਾਰਜਨ ਲੈਵਲ ਤੇ ਰਿਸਕ ਲੈਵਲ ਕਿੱਦਾਂ ਕੰਮ ਕਰਦੇ ਆ। ਰਿਸਕ ਵੱਧ ਰਿਹਾ ਆ, ਮਾਰਜਨ ਡ੍ਰੌਪ ਹੋ ਰਿਹਾ ਆ। ਠੀਕ ਹੈ। ਸੋ ਇਹ ਚੀਜ਼ ਬਹੁਤ ਇੰਪੋਰਟੈਂਟ ਹੈ, ਮਾਰਜਨ ਦੇ ਉੱਤੇ ਨਿਗਾਹ ਕਿਉਂ ਰੱਖਣੀ ਆ। ਜਿੱਦਾਂ ਜਿੱਦਾਂ ਮਾਰਜਨ ਤੁਹਾਡਾ ਡ੍ਰੌਪ ਹੋਈ ਜਾ ਰਿਹਾ, ਮਤਲਬ ਤੁਹਾਡਾ ਰਿਸਕ ਵੱਧ ਰਿਹਾ ਅਕਾਊਂਟ ਦੇ ਵਿੱਚ। ਜਿੱਦਾਂ ਜਿੱਦਾਂ ਤੁਹਾਡਾ ਤੁਸੀਂ ਟ੍ਰੇਡ ਕਲੋਜ਼ ਕਰ ਰਹੇ ਹੋ ਪ੍ਰੋਫਿਟ ਦੇ ਵਿੱਚ, ਉਦਾਂ ਉਦਾਂ ਤੁਹਾਡਾ ਰਿਸਕ ਘਟ ਰਿਹਾ ਆ ਤੇ ਮਾਰਜਨ ਲੈਵਲ ਵੱਧ ਰਿਹਾ ਆ। ਸੋ ਇਹ ਰਿਸਕ ਤੇ ਮਾਰਜਨ ਲੈਵਲ ਆਪੋਜ਼ਿਟ ਕੰਮ ਕਰਦੇ ਆ। ਰਿਸਕ ਵੱਧਦਾ ਆ, ਮਾਰਜਨ ਘਟਦਾ ਆ, ਮਾਰਜਨ ਵੱਧਦਾ ਤਾਂ ਰਿਸਕ ਘਟਦਾ ਆ। From this, you can conclude that if the margin level is dropping, the risk is getting higher. And if the margin level is increasing, the risk is reducing. So opposite ਦੋਨੇ ਹੀ ਕੰਮ ਕਰਦੇ ਆ ਇੱਕ ਦੂਜੇ ਦੇ। ਸੋ ਸਾਰਿਆਂ ਨੂੰ ਇੰਪੋਰਟੈਂਟ ਜਿਹੜੀ ਸਟ੍ਰੈਟਜੀ ਕੀ ਹੁੰਦੀ ਆ ਸਹੀ ਤਰੀਕੇ ਦੇ ਨਾਲ ਰਿਸਕ ਮੈਨੇਜਮੈਂਟ ਕਰਨ ਦੀ, ਇਹ ਹੁੰਦੀ ਹੈ ਕਿ ਤੁਸੀਂ ਜਿਹੜੇ ਟ੍ਰੇਡਸ ਕਰ ਰਹੇ ਹੋ, ਜਿੰਨੇ ਵੀ ਟ੍ਰੇਡ ਓਪਨ ਕਰ ਰਹੇ ਹੋ, ਉਹਦੇ 'ਚ ਤੁਹਾਡੀ ਡਿਵਰਸੀਫਿਕੇਸ਼ਨ ਕੀ ਆ, ਤੁਹਾਡੀ ਡਿਵਰਸੀਫਿਕੇਸ਼ਨ ਸਟ੍ਰੈਟਜੀ ਕੀ ਆ। minimum 6 different trades. So ਜੇ ਤੁਸੀਂ ਸ਼ੇਅਰ, ਨਾਰਮਲੀ ਡਿਵਰਸੀਫਿਕੇਸ਼ਨ ਸਟ੍ਰੈਟਜੀ ਜਿਹੜੀ ਉਦੋਂ ਹੀ ਕੰਮ ਕਰਦੀ ਹੈ ਜ਼ਿਆਦਾਤਰ ਜਦੋਂ ਤੁਹਾਡੇ ਕੋਲ ਐਟਲੀਸਟ ਤੁਸੀਂ 6-7 ਟ੍ਰੇਡ ਖੋਲਣੇ ਲੱਗ ਪੈਂਦੇ ਆ ਇੱਕੋ ਵੇਲੇ। ਸੋ ਦੈਟ ਇਜ਼ ਵੈਨ ਯੂ ਨੀਡ ਡਿਵਰਸੀਫਿਕੇਸ਼ਨ ਸਟ੍ਰੈਟਜੀ। ਜੇ ਤੁਸੀਂ 1-2 ਟ੍ਰੇਡ ਕਰ ਰਹੇ ਆ, 4-5 ਟ੍ਰੇਡ ਕਰ, 2-4 ਟ੍ਰੇਡ ਕਰ ਰਹੇ ਆ, ਦੈਟਸ ਓਕੇ। ਯੂ ਕੈਨ ਜਸਟ ਸਟਿਲ ਵੇਰੀ ਡਿਫਰੈਂਟ ਕਰੰਸੀਜ਼ ਨੂੰ ਯੂਜ਼ ਕਰਕੇ ਉਹਦੀ ਵੇਰੀਏਬਲ ਲੈ ਸਕਦੇ ਆ। ਪਰ ਐਕਚੁਅਲੀ ਪ੍ਰੋਪਰ ਡਿਵਰਸੀਫਿਕੇਸ਼ਨ ਸਟ੍ਰੈਟਜੀ ਜਿਹੜੀ ਹੁੰਦੀ ਆ, ਉਹ 6 ਟ੍ਰੇਡ ਤੋਂ ਜਦੋਂ ਜ਼ਿਆਦਾ ਟ੍ਰੇਡ ਕਰਦੇ ਆ, ਯੂ ਨੀਡ to make sure you implement it. I'm reminding you that the proper diversification reduces the level of risk on its own. ਜੇ ਸਹੀ ਤਰੀਕੇ ਨਾਲ ਡਿਵਰਸੀਫਾਈਡ ਕੀਤਾ ਹੋਵੇ ਨਾ ਤੁਸੀਂ ਆਪਣੇ ਆਪ ਟ੍ਰੇਡਸ ਨੂੰ, ਉਹਦੇ ਨਾਲ ਆਪਣੇ ਆਪ ਹੀ ਰਿਸਕ ਵੀ ਘਟਣ ਲੱਗ ਪੈਂਦਾ। ਮਤਲਬ ਤੁਸੀਂ ਘੱਟ ਰਿਸਕ ਦੇ ਨਾਲ ਜ਼ਿਆਦਾ ਟ੍ਰੇਡ ਕਰ ਸਕਦੇ ਆ। If you use it, you can afford to trade on relatively lower margin levels and still be fine compared to if you don't diversify. ਸੋ ਜੇ ਤੁਸੀਂ ਡਿਵਰਸੀਫਾਈ ਕਰਦੇ ਆ ਆਪਣੇ ਸਾਰੇ ਟ੍ਰੇਡਸ ਨੂੰ, ਜਿਹੜੇ ਮੈਂ ਤੁਹਾਨੂੰ ਐਕਸਪਲੇਨ ਕਰਨ ਜਾ ਰਿਹਾ ਹੁਣ ਫਰਦਰ ਡਾਊਨ, ਉਹਦੇ ਨਾਲ ਤੁਸੀਂ ਘੱਟ ਮਾਰਜਨ ਦੇ ਨਾਲ ਵੀ ਜ਼ਿਆਦਾ ਟ੍ਰੇਡਿੰਗ ਕਰ ਸਕਦੇ ਆ। ਠੀਕ ਹੈ। ਤੇ ਉਹਦੇ ਨਾਲ ਇਹ ਹੁੰਦਾ ਕਿ ਜਿਹੜਾ ਲੈਵਲ ਆ ਉਹ ਹੱਲੇ ਵੀ ਸਹੀ ਰਹੇਗਾ, ਮਾਰਜਨ ਲੈਵਲ ਜਿਹੜਾ ਆ, ਈਵਨ ਯੂ ਓਪਨਿੰਗ ਮੋਰ ਦੈਨ ਇਨਫ ਟ੍ਰੇਡਸ, ਜਿਹੜੇ ਤੁਹਾਡੇ ਜਿੰਨੇ ਕਿ ਤੁਹਾਡੇ ਡਿਸਪਲਿਨ ਦੇ ਹਿਸਾਬ ਨਾਲ ਤੁਹਾਨੂੰ ਚਾਹੀਦੇ ਆ, ਪਰ ਯੂਜ਼ਿੰਗ ਦ ਰਾਈਟ ਡਿਵਰਸੀਫਿਕੇਸ਼ਨ strategy. Diversification, as you know by now, if you want to achieve consistent profitability with much lower risk, diversification strategy is essential. So obviously ਜੇ ਤੁਸੀਂ profit ਬਣਾਉਣਾ ਆ, diversification ਨੂੰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿੱਦਾਂ ਇਹਦੀ strategy ਹੁੰਦੀ ਹੈ, ਕਿੱਦਾਂ ਮੈਂ diversify ਕਰਨਾ। Diversification is about opening different trades at a time, but you need to know that there are correct and incorrect way of doing the strategy. So ਇਹਦੇ 'ਚ ਦੋ ਤਰੀਕੇ ਹੁੰਦੇ ਆ, ਤੁਸੀਂ ਸਾਡੀ strategy ਜਾਂ ਸਹੀ ਆ ਜਾਂ ਗਲਤ ਆ, ਇਹਦੇ 'ਚ ਕੋਈ ਹੋਰ ਤੀਜਾ ਤਰੀਕਾ ਨਹੀਂ ਹੁੰਦਾ। ਮਤਲਬ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਦੋਂ ਵੀ ਮੈਂ ਡਿਵਰਸੀਫਾਈ ਕਰਨੀ ਆ ਆਪਣਾ ਟ੍ਰੇਡਸ ਨੂੰ ਜਾਂ ਆਪਣੀ ਸਟ੍ਰੈਟਜੀ ਨੂੰ, ਮੇਰੇ ਕੋਲ ਜਿਹੜੀ ਡਿਵਰਸੀਫਿਕੇਸ਼ਨ ਆ ਉਹ ਕੀ ਆ। ਸੋ ਫੋਰ ਐਗਜ਼ਾਮਪਲ ਆ ਡਿਵਰਸੀਫਿਕੇਸ਼ਨ, ਇਹਨੂੰ ਕਹਿੰਦੇ ਬੈਡ ਡਿਵਰਸੀਫਿਕੇਸ਼ਨ। ਪਹਿਲੀ ਗੱਲ ਤਾਂ 3 ਟ੍ਰੇਡ ਆ, ਸੋ ਵੀ ਡੋਂਟ ਇਵਨ ਕਾਊਂਟ ਐਜ਼ ਅ ਗੁੱਡ ਡਿਵਰਸੀਫਿਕੇਸ਼ਨ ਐਨੀਵੇ। ਵੀ ਡੋਂਟ ਇਵਨ ਕਾਊਂਟ ਐਜ਼ ਕਿ ਇਹ ਬਹੁਤ ਵੱਡਾ ਮੇਜਰ ਰਿਸਕ ਹੈ। ਡਿਪੈਂਡ ਕਰਦਾ ਕਿ ਤੁਹਾਡਾ ਮਾਰਜਨ ਲੈਵਲ ਕੀ ਆ। ਸੋ ਇਹਦੇ 'ਚ ਤੁਸੀਂ ਦੇਖੋ ਯੂਰੋ USD, USD JPY and GBP USD। ਸੋ ਤਿੰਨੇ ਟ੍ਰੇਡ ਜਿਹੜੇ ਆ ਉਹ ਇੱਕ ਕਰੰਸੀ ਕਾਮਨ ਆ, ਉਹ ਹੈਗੀ US ਡਾਲਰ। ਸੋ ਸਾਨੂੰ ਇਹ ਪਤਾ ਕਿ US ਡਾਲਰ ਦੇ ਵਿੱਚ ਕੋਈ ਵੀ ਇਕਨੋਮਿਕ ਇਵੈਂਟ ਹੁੰਦਾ ਆ ਕਿ ਉਹ ਕਿੰਨੀ ਛੇਤੀ ਉਹਦੇ ਵਿੱਚ ਮੂਵਮੈਂਟ ਹੁੰਦੀ ਆ। ਸੋ ਇਹ ਜੇ ਤਿੰਨੋਂ ਹੀ ਟ੍ਰੇਡ ਤੁਸੀਂ ਖੋਲੇ ਹੋਏ ਆ ਤੇ ਉਧਰੋਂ ਕੋਈ US ਦਾ ਇਕਨੋਮਿਕ ਇਵੈਂਟ ਹੋ ਗਿਆ ਜਿਹਦੇ ਨਾਲ ਡਾਲਰ ਗੋਜ਼ ਅਗੇਂਸਟ ਯੂਰ ਟ੍ਰੇਡਿੰਗ ਸਟ੍ਰੈਟਜੀ, ਆਪਾਂ ਇੱਥੇ ਵਰਸਟ ਸਿਨੈਰੀਓ ਲੱਭਣਾ, ਆਪਾਂ ਪੋਜ਼ਿਟਿਵ ਸਿਨੈਰੀਓ ਨਹੀਂ ਲੱਭਣਾ, ਕਿਉਂਕਿ ਆਪਾਂ ਲਰਨ ਕਰਨ ਬੈਠੇ ਆ। ਸੋ ਲਰਨ ਕਰਨ ਦੇ ਲਈ ਤੁਹਾਨੂੰ ਇਹ ਚੀਜ਼ ਜ਼ਰੂਰੀ ਪਤਾ ਹੋਣੀ ਚਾਹੀਦੀ ਹੈ ਕਿ ਵਰਸਟ ਕੀ ਹੈ। ਟ੍ਰੇਡਿੰਗ ਦੇ ਵਿੱਚ ਵਰਸਟ ਪਤਾ ਹੋਣਾ ਜ਼ਰੂਰੀ ਆ। ਚੰਗਾ ਜਿਹੜਾ ਆ ਪ੍ਰੋਫਿਟਸ ਜਿਹੜੇ ਆ ਉਹ ਤਾਂ ਲੈਟ them run। ਮਤਲਬ ਜਿਹੜੀ ਚੀਜ਼ ਸਹੀ ਸਟ੍ਰੈਟਜੀ ਕੰਮ ਕਰ ਰਹੀ ਆ, ਲੈਟ that strategy go।
ਮਤਲਬ ਉਹਨੂੰ ਯੂਜ਼ ਕਰੀ ਜਾਓ ਜਿੰਨਾ ਮਰਜ਼ੀ ਚਿਰ ਕਰ ਸਕਦੇ ਆ। ਕੋਈ ਤੁਹਾਡੇ ਪ੍ਰੋਫਿਟ ਬਣ ਰਿਹਾ, ਟ੍ਰੇਡ ਪ੍ਰੋਫਿਟ ਕਰ ਰਿਹਾ, ਦੈਟਸ ਪਰਫੈਕਟਲੀ ਫਾਈਨ, ਲੈਟ ਇਟ ਗੋ। ਪਰ ਜਦੋਂ ਲਾਸ ਹੁੰਦਾ ਹੈ, ਜਦੋਂ ਨੈਗੇਟਿਵ ਜਾਂਦਾ ਆ, that is when we need to trigger ਕਿ ਇਹ ਕਿਉਂ ਹੋਇਆ ਆ, and that is when we need to rework ਕਿ ਕੀ ਸਟ੍ਰੈਟਜੀ ਅਸੀਂ ਯੂਜ਼ ਕੀਤੀ ਸੀ, ਕਾਹਦੇ ਲਈ ਅਸੀਂ ਟ੍ਰੇਡ ਕੀਤਾ ਸੀ, ਅਸੀਂ ਡਿਵਰਸਿਫਾਈ ਕੀਤਾ ਸੀ ਜਾਂ ਨਹੀਂ ਸਹੀ ਕੀਤਾ ਸੀ, ਕਿਉਂ ਸਾਡੇ ਅਕਾਊਂਟ ਦੇ ਵਿੱਚੋਂ ਸਾਡਾ ਲਾਸ ਹੋਇਆ। ਸੋ ਇਸ ਕਰਕੇ ਆਪਾਂ ਜਿਹੜੀ ਵੀ ਚੀਜ਼ ਟ੍ਰੇਡਿੰਗ ਦੇ ਵਿੱਚ ਲਰਨ ਕਰਦੇ ਆ, ਆਪਾਂ ਜ਼ਿਆਦਾ ਕਨਸੈਂਟਰੇਟ ਇਸ ਚੀਜ਼ ਤੇ ਕਰਦੇ ਹਾਂ ਕਿ ਅਸੀਂ ਜਿਹੜੇ ਨੈਗੇਟਿਵਸ ਆ ਨਾ ਉਹਨਾਂ ਨੂੰ ਲਿਮੀਨੇਟ ਕਰਨਾ। ਟ੍ਰੇਡਿੰਗਸ ਦਾ ਕੰਮ ਹੀ, ਟ੍ਰੇਡਿੰਗ ਦਾ ਜਿਹੜਾ ਬਿਜ਼ਨਸ ਆ, ਇਹ ਇੱਕੋ ਹੀ ਸਿੰਪਲ ਸਟ੍ਰੈਟਜੀ ਦੀ ਇੱਕੋ ਹੀ ਇਹ ਹੁੰਦੀ ਆ ਕਿ ਨੈਗੇਟਿਵਸ ਨੂੰ ਲਿਮਿਨੇਟ ਕਰਦੇ ਜਾਓ, ਤੁਸੀਂ ਪੋਜ਼ਿਟਿਵ ਆਪਣੇ ਆਪ ਹੀ ਵਧੀ ਜਾਣਾ। ਕਿਉਂਕਿ ਜਿੰਨਾ ਨੈਗੇਟਿਵ ਘਟੀ ਜਾਂਦਾ ਆ, ਜਿੰਨੀ ਬੈਡ ਹੈਬਿਟਸ ਘਟੀ ਜਾ ਰਹੀਆਂ ਆ, ਓਨਾ ਹੀ ਤੁਹਾਡਾ ਪ੍ਰੋਫਿਟ ਵਧੀ ਜਾਣਾ ਉਹਦੇ ਵਿੱਚ। ਸਿੰਪਲ। ਗੁੱਡ ਡਿਵਰਸਿਫਿਕੇਸ਼ਨ ਟ੍ਰੇਡ, ਪਹਿਲਾਂ ਦੇਖੋ ਹੁਣ ਇਹ ਸ਼ੇਅਰ ਟ੍ਰੇਡ ਆ। ਸੋ ਦਿਸ ਇਜ਼ ਵੈਨ ਵੀ ਸਟਾਰਟ, ਇਹ ਉਹ ਏਰੀਆ ਜਿੱਥੇ ਮੈਂ ਕਹਿੰਦਾ ਨਾ ਕਿ ਸ਼ੇਅਰ ਟ੍ਰੇਡ ਜਿਹੜੇ ਆ ਉਹ ਤੁਹਾਡੀ ਡਿਵਰਸਿਫਿਕੇਸ਼ਨ ਇੰਪਲੀਮੈਂਟੇਸ਼ਨ ਹੋਣੀ ਚਾਹੀਦੀ ਆ। ਸ਼ੇਅਰ ਟ੍ਰੇਡਸ ਦੀ ਸਟ੍ਰੈਟਜੀ ਜੇ ਤੁਸੀਂ ਰੋਜ਼ ਫੋਲੋ ਕਰਦੇ ਆ। ਹੁਣ ਇਹਦੇ ਚ ਦੇਖੋ ਕਿ ਸਾਡੇ ਕੋਲ ਦੋ ਕਰੰਸੀ ਪੇਅਰਸ ਆ, ਯੂਰੋ USD, GBP JPY, ਦੋਨੋਂ ਡਿਫਰੈਂਟ। ਗੋਲਡ, ਕਰੂਡ, ਦੋ ਕਮੋਡਿਟੀਜ਼ ਆ, ਦੋਨੋਂ ਡਿਫਰੈਂਟ ਆ। US 100, FTSE 100, ਦੋਨੋਂ ਡਿਫਰੈਂਟ ਕੰਟਰੀਆਂ ਦੇ ਇੰਡੈਕਸਿਸ ਆ। ਸੋ that is when we got a pure ਦੋ ਇੰਡੈਕਸਿਸ, ਦੋ ਕਮੋਡਿਟੀਜ਼, ਦੋ ਫੋਰੈਕਸ। ਸੋ ਸਾਡੀ ਜਿਹੜੀ ਆ ਸਟ੍ਰੈਟਜੀ ਆ, ਜੇ ਇੱਕ ਪੇਅਰ ਨੂੰ ਕਿਸੇ ਨੂੰ ਵੀ ਕੁਝ ਰੋਂਗ ਹੋ ਜਾਂਦਾ ਆ, it won't affect the other pairs, you know, we will make profit somewhere if we losing at one. Minimum scale good diversification can be done with at least $3,000. So ਇਹ ਜਿਹੜੀ ਸ਼ੇਅਰ ਟ੍ਰੇਡਾਂ ਦੀ ਸਟ੍ਰੈਟਜੀ ਆ, this is what we average work at ਕਿ around $3,000 ਤੋਂ $5,000 ਜਿਹੜੀ ਆ decent capital ਚਾਹੀਦੀ ਹੁੰਦੀ ਆ, and that is when you ready to trade. ਇਹ ਉਹ ਸਟ੍ਰੈਟਜੀ ਨਹੀਂ ਕਿ you don't need to put that much balance at first time. ਜਦੋਂ ਤੁਸੀਂ ਪਹਿਲੀ ਵਾਰ ਆਉਂਦੇ ਆ ਨਾ, I always say 99 I would say even 100% of the time people will lose that deposit ਜਿਹੜਾ ਤੁਸੀਂ ਪਹਿਲੀ ਵਾਰ ਡਿਪੋਜ਼ਿਟ ਕਰਦੇ ਆ। ਕਿਉਂਕਿ ਤੁਹਾਡੇ ਜਿਹੜੇ ਇਮੋਸ਼ਨਲ ਟ੍ਰਿਗਰਸ ਹੁੰਦੇ ਆ, ਜਿਹੜਾ ਇਮੋਸ਼ਨਲ ਅਟੈਚਮੈਂਟ ਹੁੰਦੀ ਆ, ਉਦੋਂ ਹੀ ਆਉਂਦੀ ਜਦੋਂ ਪਹਿਲੀ ਵਾਰ ਪੈਸਾ ਆਉਂਦਾ। ਬਹੁਤ ਸਾਰੇ ਲੋਕੀ ਜਿਹੜੇ ਆ ਉਹਨੂੰ ਐਂਡ ਅਪ ਵਾਈਪਿੰਗ ਇਟ ਆਊਟ, and this is why most of people I stop them, don't deposit more money, don't deposit more money, and mostly they don't listen to me ਕਿਉਂਕਿ ਮੈਨੂੰ ਇਹ ਪਤਾ ਹੁੰਦਾ ਕਿ ਉਹਨਾਂ ਨੇ ਜਿੰਨਾ ਚਿਰ ਇਹ ਪੈਸਾ ਪਾਈ ਜਾਣਾ, ਉਹਨਾਂ ਚਿਰ ਉਹਨਾਂ ਦੀ ਬੈਡ ਹੈਬਿਟ ਹਟਣੀ ਨਹੀਂ, ਉਹਨਾਂ ਚਿਰ ਉਹਨਾਂ ਨੇ ਸਟਾਪ ਇਟ। ਮੋਸਟ ਆਫ ਪੀਪਲ ਐਕਚੁਅਲੀ $1,000 ਪਾ ਕੇ ਜਾਂ $500 ਪਾ ਕੇ ਉਹ ਸਿਰਫ ਆਪਣੇ ਅਕਾਊਂਟ ਨੂੰ ਬਚਾਉਣ ਦੀ ਖਾਤਰ ਉਹ ਚ ਹੋਰ 1,000 ਪਾ ਦਿੰਦੇ ਆ, ਹੋਰ 1,000 ਪਾ ਦਿੰਦੇ ਆ, and then they don't work on their trades. ਉਹ ਟ੍ਰੇਡਸ ਨਹੀਂ ਕਲੋਜ਼ ਕਰਦੇ, ਉਹਨਾਂ ਦਾ ਘਾਟਾ ਵਧਾਈ ਜਾ ਰਹੇ ਆ। So this is what's wrong with the people when they ਜਦੋਂ ਤੁਸੀਂ ਨਵੇਂ ਹੁੰਦੇ ਆ ਟ੍ਰੇਡਿੰਗ ਦੇ ਵਿੱਚ। ਸਾਨੂੰ ਇਹ ਚੀਜ਼ ਬਹੁਤ ਇੰਪੋਰਟੈਂਟ ਜਿਹੜੀ ਆ ਸਿੱਖਣ ਦੀ ਲੋੜ ਹੁੰਦੀ ਆ। So this is a bigger diversification strategy. ਇਹ diversification strategy ਆਪਾਂ ਤਾਂ ਯੂਜ਼ ਕਰਦੇ ਆ ਜਦੋਂ ਅਸੀਂ 13, 14, 15, 20 ਟ੍ਰੇਡ ਮਤਲਬ ਸਾਡਾ ਬੈਲੈਂਸ ਇਨਫ ਆ ਕਿ ਅਸੀਂ ਇੰਨੇ ਟ੍ਰੇਡਾਂ ਦੇ ਨਾਲ ਟ੍ਰੇਡਿੰਗ ਕਰ ਸਕਦੇ ਆ, ਇੰਨੀ ਡਿਫਰੈਂਟ ਟ੍ਰੇਡਸ ਨਾਲ। ਸੋ ਨੋਰਮਲੀ 13, 14 ਪੋਜੀਸ਼ਨ ਦੇ ਵਿੱਚ ਮੰਨ ਲਓ ਤਿੰਨ ਸਾਡੇ ਕੋਲ ਕਰੰਸੀਜ਼ ਆ, ਤਿੰਨ ਕਮੋਡਿਟੀਜ਼ ਆ, ਰਾਈਟ, ਕ੍ਰਿਪਟੋ ਆ ਸਾਡੇ ਕੋਲ, ਇੰਡੈਕਸਿਸ ਆ, ਕਮੋਡਿਟੀਜ਼ ਆ, you know, indexes, stock ਆ, and then obviously crypto and then forex. So ਇਹ ਸਾਰੀ ਜਿਹੜੀ strategy ਆ, so if you look at it, ਜੇ forex market ਨੂੰ ਕਿਸੇ ਤਰੀਕੇ ਨਾਲ effect ਪੈਂਦਾ ਆ, commodities are there, indexes are there, ਜੇ indexes ਤੇ forex ਦੋਨੋਂ effect ਕਰ ਰਹੇ ਆ, we got stock, we got commodities, we got crypto, you know, so ਸਾਡੇ ਕੋਲ different level ਦੀ strategy ਜਿਹੜੀ ਆ ਅਸੀਂ ਉਹਨੂੰ follow ਕਰ ਸਕਦੇ ਆ ਹਮੇਸ਼ਾ ਵਧੀਆ trade ਕਰਨ ਦੇ ਲਈ। This type of diversification is trying to have the trades as different as they can be on every instance. You have to, here you have completely different trades from all 5 categories. आपको पंजे different category ਦੇ ਉਹਦੇ ਵਿੱਚ trade ਆ, around 3 different market timing as well. So ਇਹ ਬਹੁਤ important ਆ ਜਦੋਂ ਆਪਾਂ diversification strategy ਬਣਾਉਨੇ ਆ। categories ਤੇ ਮਾਰਕੀਟ ਦੇ ਸੈਸ਼ਨ, ਮਤਲਬ ਯੂਰਪੀਅਨ ਸੈਸ਼ਨ, ਅਮਰੀਕਨ ਸੈਸ਼ਨ, ਏਸ਼ੀਅਨ ਸੈਸ਼ਨ, ਸੋ ਸਾਰੇ ਜਿਹੜੇ ਟ੍ਰੇਡਸ ਆ ਉਹ 3-4 ਡਿਫਰੈਂਟ ਮਾਰਕੀਟ ਦੀ ਟਾਈਮਿੰਗ ਨੂੰ ਇਨਵੋਲਵ ਕਰਦੇ ਆ। This sort of approach which can give you profit almost every day and is suitable for traders that want to see consistent growth in their investment. ਠੀਕ ਹੈ, ਜੇ ਤੁਸੀਂ ਸਹੀ ਤਰੀਕੇ ਦੇ ਨਾਲ ਸਟ੍ਰੈਟਜੀ ਨੂੰ ਫੋਲੋ ਕਰਦੇ ਆ, you will get a profit every day. And normally ਇਸ ਤਰ੍ਹਾਂ ਦੀ ਸਟ੍ਰੈਟਜੀ ਨੂੰ ਫੋਲੋ ਕਰਨ ਦੇ ਲਈ you need at least $15,000 to $20,000 in your balance. And ਇਹ ਉਹਨਾਂ ਲੋਕਾਂ ਲਈ obviously I got people ਜਿਹੜੇ
ਜਿਨ੍ਹਾਂ ਕੋਲ ਇਦੋਂ ਵੀ ਜ਼ਿਆਦਾ ਬਹੁਤ ਵੱਡਾ balances ਆ। I got people who only start with 200, 500. So don't you just think ਕਿ ਜੇ ਤੁਹਾਡੇ ਕੋਲ ਘੱਟ balance ਹੈ ਤੁਸੀਂ strategy ਨਹੀਂ follow ਕਰ ਸਕਦੇ। You can still follow the strategy by keeping the small trades. ਟ੍ਰੇਡ ਦੀ ਜਿਹੜੀ ਲੋਟ ਸਾਈਜ਼ ਆ ਉਹਨੂੰ ਛੋਟਾ ਕਰਕੇ ਤੁਸੀਂ ਫੇਰ ਵੀ ਬਹੁਤ 5 ਜਾਂ 6 ਟ੍ਰੇਡ ਤੁਸੀਂ ਆਮ ਨੋਰਮਲ ਸਟ੍ਰੈਟਜੀ ਨੂੰ ਫੋਲੋ ਕਰ ਸਕਦੇ ਆ ਘੱਟ ਛੋਟੇ ਅਕਾਊਂਟ ਦੇ ਨਾਲ ਵੀ just by reducing the trade size. So now simple ਜਿਹੜੀ ਚੀਜ਼ ਬਹੁਤ ਇੰਪੋਰਟੈਂਟ ਅੰਡਰਸਟੈਂਡ ਕਰਨੀ ਹੁੰਦੀ ਆ ਮਾਰਜਨ ਲੈਵਲ। ਜਦੋਂ ਆਪਾਂ ਮਾਰਜਨ ਲੈਵਲ ਦੇਖਦੇ ਆ margin level, I don't know if you guys look at it. I'll go back and show you. So I'm talking about margin level now. So ਇਹ ਬਹੁਤ important part ਹੈ। ਸੋ ਇਹਨੂੰ ਬਹੁਤ ਧਿਆਨ ਦੇ ਨਾਲ ਦੇਖਿਓ, ਸੁਣਿਓ। ਠੀਕ ਹੈ। ਸੋ ਮਾਰਜਨ ਲੈਵਲ 200 ਤੋਂ ਲੈ ਕੇ 400% ਤੱਕ ਇਹਨੂੰ ਆਪਾਂ 골ਡਨ ਜ਼ੋਨ ਕਹਿੰਦੇ ਆ। ਮਤਲਬ this is considered to be the perfect middle for diversification strategy. You are using most of your profiting potential of the account, but you are still leaving a good safety backup. So ਜਦੋਂ ਆਪਾਂ ਇਸ ਤਰੀਕੇ ਦੇ ਨਾਲ ਮਾਰਜਨ ਲੈਵਲ ਨੂੰ ਵੱਡਾ ਛੱਡ ਕੇ ਟ੍ਰੇਡਿੰਗ ਕਰਦੇ ਆ, we still leaving a good margin left behind for safety, for not to let our risk go bigger. ਕਿਉਂਕਿ ਮੇਰੇ ਹਿਸਾਬ ਨਾਲ ਤਾਂ 200% ਵੀ ਬਹੁਤ ਰਿਸਕ ਆ। I would even suggest people to keep it above 400. ਮੇਰੇ ਹਿਸਾਬ ਦੇ ਨਾਲ 400 ਤੋਂ ਵੀ ਉੱਪਰ ਰੱਖਣਾ ਬਹੁਤ ਇੰਪੋਰਟੈਂਟ ਹੈ। ਐਂਡ ਜੇ ਤੁਸੀਂ ਮੇਰਾ ਪ੍ਰੋਫਿਟ ਮਾਰਜਨ ਲੈਵਲ ਦੇਖੋਗੇ ਨਾ, ਯੂ ਵਿਲ ਬੀ ਸਟਨਡ ਕਿ ਮੇਰਾ ਜਿਹੜਾ ਪ੍ਰੋਫਿਟ ਮਾਰਜਨ ਹੁੰਦਾ ਆ, ਮੈਂ ਹਮੇਸ਼ਾ ਆਪਣਾ ਪ੍ਰੋਫਿਟ ਮਾਰਜਨ ਦ ਮਾਰਜਨ ਲੈਵਲ ਜਿਹੜਾ ਆ ਉਹ 1000% ਤੋਂ ਉੱਪਰ ਰੱਖਦਾ ਆ। ਦਿਸ ਇਜ਼ ਹਾਊ ਸੇਫਲੀ ਆਈ ਪਲੇ ਟ੍ਰੇਡਿੰਗ। ਮੈਂ ਇੰਨੀ ਸੇਫ ਟ੍ਰੇਡਿੰਗ ਕਰਦਾ ਆ। ਇਸੇ ਕਰਕੇ ਮੇਰੀ ਜਿਹੜੇ ਬਹੁਤ ਸਾਰੇ ਟ੍ਰੇਡ ਜਿਹੜੇ ਪ੍ਰੋਫਿਟੇਬਲ ਹੁੰਦੇ, ਕਿਉਂਕਿ ਜਦੋਂ ਵੀ ਮੈਂ ਟ੍ਰੇਡਿੰਗ ਕਰਦਾ ਆ ਜਾਂ ਮੈਂ ਸਟਾਪ ਲਾਸਿਸ ਰਿਮੂਵ ਕਰਦਾ ਜਾਂ ਮੈਂ ਸਟਾਪ ਲਾਸਿਸ ਨੂੰ ਉੱਪਰ ਥੱਲੇ ਕਰਦਾ ਆ, ਮੇਰਾ ਉਹ ਜਿਹੜਾ ਮਾਰਜਨ ਲੈਵਲ ਆ ਨਾ, ਜਿਹੜਾ ਉਹ ਹੈਲਪ ਕਰਦਾ ਆ ਮੈਨੂੰ ਇਹ ਚੀਜ਼ਾਂ ਅਲਾਉ ਕਰਦਾ ਆ। ਜਦੋਂ ਮੈਂ ਵੱਡੇ ਮਾਰਜਨ ਲੈਵਲ ਦੇ ਨਾਲ 1000% ਦੇ ਨਾਲ ਟ੍ਰੇਡ ਕਰਦਾ ਆ, ਸੋ ਮੈਨੂੰ ਜੇ ਕੋਈ ਇੱਕ ਟ੍ਰੇਡ ਦਾ, 2 ਟ੍ਰੇਡਾਂ ਦਾ, 3 ਟ੍ਰੇਡਾਂ ਦਾ ਸਟਾਪ ਲਾਸ ਵੀ ਮੂਵ ਅਰਾਊਂਡ ਕਰਨਾ ਪੈਂਦਾ, I take that risk, ਕਿਉਂਕਿ ਮੈਨੂੰ ਇਹ ਪਤਾ ਆ ਕਿ I'm working the safest strategy, I'm following the safest strategy. And ਇਹ strategy ਇਦਾਂ ਨਹੀਂ ਕਿ ਮੈਂ ਸ਼ੁਰੂ ਤੋਂ ਹੀ 1000% ਫੋਲੋ ਕੀਤੀ ਆ। ਪਹਿਲਾਂ obviously I was doing it 500%, 400%, ਪਰ 400% ਤੋਂ ਮੈਂ ਕਦੀ ਥੱਲੇ ਆਪਣਾ ਅਕਾਊਂਟ ਨਹੀਂ ਆਉਣ ਦਿੰਦਾ। And that is when I start making money. ਕਿਉਂਕਿ ਜਦੋਂ ਮੈਂ ਇਹ ਰਿਸਕ ਜਿਹੜਾ ਆ ਮਾਰਜਨ ਲੈਵਲ ਘਟਾਤਾ ਨਾ, ਮਤਲਬ ਮੈਂ ਉਸ ਤੋਂ ਜ਼ਿਆਦਾ ਟ੍ਰੇਡ ਹੀ ਨਹੀਂ ਕਰਨਾ ਜਿੱਥੋਂ ਮੇਰਾ ਮਾਰਜਨ ਲੈਵਲ ਜਿਹੜਾ 400% ਤੋਂ ਥੱਲੇ ਚਲ ਗਿਆ। ਆਫਟਰ ਇੰਪਲੀਮੈਂਟਿੰਗ ਦਾ ਰਾਈਟ ਡਿਵਰਸਿਫਿਕੇਸ਼ਨ ਸਟ੍ਰੈਟਜੀ, ਸਹੀ ਤਰੀਕੇ ਨਾਲ ਡਿਵਰਸਿਫਾਈ ਕਰਕੇ ਮੈਂ ਸਹੀ ਮਾਰਜਨ ਲੈਵਲ 400% ਤੋਂ ਉੱਪਰ ਰੱਖ ਕੇ, that is when my account start growing. Margin level over 600% pure waste of trading person. And don't go on it. These are the ਇਹ ਜਿਹੜੀਆਂ ਚੀਜ਼ਾਂ ਹੁੰਦੀਆਂ, ਇਹ this is how the broker think. They can even say broker ਨੂੰ ਤਾਂ ਪੁੱਛ ਲਓ, ਉਹਨਾਂ ਨੇ ਕਹਿਣਾ 100% margin is still safe. They will teach you like that. ਪਰ ਮੇਰੇ ਹਿਸਾਬ ਨਾਲ ਮਾਰਜਨ ਲੈਵਲ ਜਿੰਨਾ ਵੀ ਵੱਡਾ ਹੈ ਨਾ, this is not a waste of money. This is not a waste of money power. ਕਿਉਂਕਿ ਜ਼ਰੂਰੀ ਨਹੀਂ ਹੁੰਦਾ ਕਿ ਜੇ ਤੁਹਾਡੇ ਕੋਲ 100 ਪਾਉਂਡ ਅਕਾਊਂਟ ਦੇ ਵਿੱਚ ਤੇ ਤੁਸੀਂ 100 ਪਾਉਂਡ ਦਾ ਹੀ ਟ੍ਰੇਡ ਕਰਨਾ ਹੈ। You can trade for $5-10 and keep that $90 separate for safety. ਕਈ ਵਾਰ ਆਪਾਂ ਸੇਵਿੰਗ ਵੀ ਕਰਦੇ ਆ। ਸੇਵਿੰਗ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਸਾਰਾ ਪੈਸਾ ਵੀ ਸੇਵਿੰਗ ਚ ਪਾਈਦਾ, ਪਰ ਵੀ ਸਟਿਲ ਕੀਪ ਸਮ ਪਰਸੈਂਟੇਜ ਅਮਾਊਂਟ ਇਨ ਦਾ ਸੇਵਿੰਗ, ਤਾਂ ਕਿ ਕੱਲ ਨੂੰ ਕਦੀ ਲੋੜ ਪਵੇ ਐਮਰਜੈਂਸੀ ਸਾਨੂੰ ਕੰਮ ਆ ਸਕੇ। ਤੇ ਇਹ ਜਿਹੜਾ ਮਾਰਜਨ ਹੁੰਦਾ ਉਹ ਸਾਡੀ ਸੇਵਿੰਗ ਹੁੰਦੀ ਆ। ਸੋ ਜਿੰਨੀ ਵੱਡੀ ਸੇਵਿੰਗ ਕਰਾਂਗੇ ਓਨਾ ਹੀ ਘੱਟ ਰਿਸਕ ਰਹੂਗਾ, ਕਿਉਂਕਿ ਓਨੇ ਹੀ ਜ਼ਿਆਦਾ ਅਸੀਂ ਸੇਫ ਫੀਲ ਕਰਾਂਗੇ। ਜਿੰਨਾ ਕਿ ਜੇ ਸਾਡੇ ਜ਼ਿਆਦਾ ਟ੍ਰੇਡ ਸਾਡੇ ਅਗੇਂਸਟ ਜਾਣ ਲੱਗ ਪਏ ਤੇ ਅਸੀਂ ਹੱਲੇ ਵੀ 600% ਮਾਰਜਨ ਦੇ ਨਾਲ trading ਕਰ ਰਹੇ ਹਾਂ, that means we still got a huge margin left in our account to do trading. So ਇਹ ਬਹੁਤ important ਆ। margin level below 100% is dangerous. ਇਹ ਮੇਰੀ ਪੁਰਾਣੀ ਪ੍ਰੈਜੈਂਟੇਸ਼ਨ ਐਕਚੁਅਲੀ ਜਿਹੜੀ ਮੈਂ ਲਾਸਟ ਟ੍ਰੇਨਿੰਗ ਕੀਤੀ ਸੀ, ਉਹਦੇ ਵਿੱਚ ਮਾਰਜਨ ਲੈਵਲ ਐਕਚੁਅਲੀ ਮੈਂ ਚੇਂਜ ਕੀਤੇ ਸੀ। ਮੈਨੂੰ ਯਾਦ ਭੁੱਲ ਗਿਆ, ਆਮ ਰੀਅਲੀ ਸੌਰੀ, ਪਰ ਮੈਂ ਉਹ ਗਰੁੱਪ ਦੇ ਵਿੱਚ ਵੀ ਬਾਅਦ ਵਿੱਚ ਸ਼ੇਅਰ ਕਰ ਦੂੰਗਾ ਉਹ ਸਲਾਈਡ।
ਕਿ ਮਾਰਜਨ ਲੈਵਲ ਜਿਹੜੇ ਆ ਮੈਂ ਆਪਣੇ ਹਿਸਾਬ ਦੇ ਨਾਲ ਕਿੱਦਾਂ ਉਹਨਾਂ ਨੂੰ ਚੇਂਜ ਕੀਤਾ ਆ, ਕਿੱਦਾਂ ਮੇਰੇ ਹਿਸਾਬ ਦੇ ਨਾਲ ਸਹੀ ਤਰੀਕੇ ਨਾਲ ਮੈਂ ਕੰਸੀਡਰ ਕਰਦਾ। ਪਰ 100% ਇਜ਼ ਅ ਡੇਂਜਰਸ, ਆਈ ਬਲੀਵ 200 ਅੰਡਰ 200% ਇਜ਼ ਅ ਡੇਂਜਰਸ। ਮੇਰੇ ਹਿਸਾਬ ਨਾਲ ਅੰਡਰ 200% ਇਜ਼ ਅ ਵੈਰੀ ਡੇਂਜਰਸ ਲੈਵਲ, ਤੇ 100% ਇਜ਼ ਲਿਟਰਲੀ ਵਰਸਟ ਕੰਡੀਸ਼ਨ ਯੂ ਕੈਨ ਬੀ ਇਨ। ਕਿਉਂਕਿ ਇਸ ਤੋਂ ਬਾਅਦ ਜੇ 100% ਮਾਰਜਨ ਲੈਵਲ ਰਹਿ ਗਿਆ ਨਾ, ਇਹਦਾ ਮਤਲਬ ਇਹ ਆ ਕਿ ਤੁਹਾਡੇ ਆਲਰੇਡੀ ਬਹੁਤ ਸਾਰੇ ਟ੍ਰੇਡ ਜਿਹੜੇ ਆ ਉਹ ਅਗੇਂਸਟ ਜਾ ਚੁੱਕੇ ਆ ਤੁਹਾਡੇ। ਡੋਂਟ ਵਰੀ ਅਬਾਊਟ ਡਿਵਰਸਿਫਿਕੇਸ਼ਨ ਸਟ੍ਰੈਟਜੀ ਗਾਇਜ਼, ਰਿਪੀਟ ਕਰਨ ਦੀ ਲੋੜ ਨਹੀਂ, ਮੈਂ ਇਹ ਰਿਕਾਰਡਿੰਗ ਕਰਕੇ ਮੈਂ ਗਰੁੱਪ ਚ ਪਾ ਦੇਣੀ ਆ, ਐਂਡ ਦੈਨ ਯੂ ਗਾਇਜ਼ ਕੈਨ ਰੀ-ਵਾਚ ਇਟ ਅਗੇਨ। ਸੋ ਤੁਸੀਂ ਆਪਣੇ ਕਨਵੀਨੀਅੰਟ ਟਾਈਮ ਦੇ ਨਾਲ ਤੁਸੀਂ ਇਹਨੂੰ ਦੁਬਾਰਾ ਵਾਚ ਕਰ ਸਕਦੇ ਆ। So this is the danger level now. So margin level of 30% ਹੁੰਦਾ ਹੈ ਜਦੋਂ ਮਾਰਜਨ ਲੈਵਲ ਤੁਹਾਡਾ ਇੱਕ ਤਾਂ ਹੁੰਦੀ ਮਾਰਜਨ ਕਾਲ, ਸੌਰੀ ਆਪਾਂ ਉਹ ਮਿਸ ਕਰ ਗਏ। ਮਾਰਜਨ ਕਾਲ ਹੁੰਦੀ ਹੈ ਜਦੋਂ ਤੁਹਾਡਾ ਅਕਾਊਂਟ 70% ਤੇ ਚੱਲ ਜਾਂਦਾ ਨਾ, ਉਦੋਂ ਤੁਹਾਨੂੰ ਇੱਕ ਈਮੇਲ ਆਉਂਦੀ ਆ ਬ੍ਰੋਕਰ ਵੱਲੋਂ ਕਿ ਤੁਹਾਡਾ ਜਿਹੜਾ ਬੈਲੈਂਸ ਆ ਬਹੁਤ ਲੋ ਹੋ ਗਿਆ ਆ, ਯੂ ਨੀਡ ਟੂ ਐਡ ਸਮ ਮੋਰ ਮਨੀ ਇਨ ਯੂਰ ਅਕਾਊਂਟ, ਐਂਡ ਦੈਟ ਇਜ਼ ਵੈਨ ਦ ਈਮੇਲ ਗੈਟ ਟ੍ਰਿਗਰ ਔਰ ਟੈਕਸਟ ਮੈਸੇਜ ਔਰ ਵਟ ਐਵਰ ਦ ਮੈਥਡ ਤੁਸੀਂ ਚੂਜ਼ ਕੀਤਾ ਹੈ। ਜਦੋਂ ਮਾਰਜਨ ਲੈਵਲ 30% ਹੋ ਜਾਂਦਾ ਨਾ, ਉਹ ਟਾਈਮ ਹੁੰਦਾ ਜਦੋਂ ਤੁਹਾਡਾ ਅਕਾਊਂਟ ਲਿਕੁਇਡੇਟ ਹੋਣ ਲੱਗ ਪੈਂਦਾ। ਮਤਲਬ ਜਿਹੜੀ ਵੀ ਸਾਰਿਆਂ ਨੂੰ ਵੱਡੀ ਲਾਸ ਕਰਨ ਵਾਲੀ ਪੋਜੀਸ਼ਨ ਆ, ਉਹ ਪਹਿਲਾਂ ਬੰਦ ਹੋਏਗੀ, ਤੇ ਉਸ ਤੋਂ ਬਾਅਦ ਦੂਜੀ, ਤੀਜੀ, ਚੌਥੀ, ਉਹਨਾਂ ਚਿਰ ਪੋਜੀਸ਼ਨਸ ਬੰਦ ਹੁੰਦੀਆਂ ਜਾਣਗੀਆਂ ਜਿੰਨਾ ਚਿਰ ਤੁਹਾਡਾ ਜਿਹੜਾ ਮਾਰਜਨ ਆ ਉਹ 30% ਤੋਂ ਉੱਪਰ ਨਹੀਂ ਹੁੰਦਾ। ਸੋ ਜਦੋਂ 30% ਤੋਂ ਉੱਪਰ ਹੋ ਗਿਆ, ਉੱਥੇ ਉਹ ਬੰਦ ਹੋਣੇ, ਟ੍ਰੇਡ ਬੰਦ ਹੋ ਜਾਣੇ। ਜਿਹੜੇ ਵੀ ਟ੍ਰੇਡ ਰਹਿ ਗਏ ਆ, ਜੇ ਉਹ ਵੀ ਟ੍ਰੇਡ ਤੁਹਾਡੇ ਅਗੇਂਸਟ ਚੱਲ ਜਾਂਦੇ ਆ, then it's gonna start getting closed until it goes to again above the 30%। ਪਰ ਜੇ 30% ਤੋਂ ਉੱਪਰ ਵਾਪਸ ਰਿਵਰਸ ਹੋ ਜਾਂਦੇ ਆ ਤੇ ਉਹ ਵਾਪਸ ਆਉਣ ਲੱਗ ਪੈਂਦੇ ਆ, ਫਿਰ ਮਤਲਬ it's safer, so you can slowly recover from it। We addressed this on the topic of risk management and the two ways which trader can make a loss। This is the worst point you can encounter in a trading। ਇਹ worst point ਆ 30%, ਮਤਲਬ ਇਹ ਉਹ ਲੋਕਾਂ ਦੀ ਪੋਜੀਸ਼ਨ ਹੁੰਦੀ, ਕੋਈ ਵੀ ਐਕਸਪੀਰੀਅੰਸ ਜਾਂ ਐਕਸਪਰਟ ਟ੍ਰੇਡਰ ਜਿਹੜਾ ਆ ਉਹ ਕਦੀ ਵੀ ਇਸ ਲੈਵਲ ਤੱਕ ਆਪਣਾ ਅਕਾਊਂਟ ਜਾਣ ਹੀ ਨਹੀਂ ਦਿੰਦਾ। ਮਤਲਬ ਨੈਵਰ ਲੈਟ ਈਵਨ ਅੰਡਰ ਦ 100%। ਮੈਨੂੰ ਨਹੀਂ ਪਤਾ, ਬਹੁਤ ਸਾਰੇ ਟ੍ਰੇਡਰ ਆ, ਦੇ ਫੋਲੋ ਡਿਫਰੈਂਟ ਸਟ੍ਰੈਟਜੀਜ਼, ਡਿਫਰੈਂਟ ਵੇ ਆਫ ਲੁਕਿੰਗ ਐਟ ਇਟ ਕਿ ਮੈਂ ਕਿੰਨਾ ਸੇਫ ਟ੍ਰੇਡਿੰਗ ਕਰਨੀ ਆ। ਪਰ ਮੇਰੀ ਜਿਹੜੀ ਸਟ੍ਰੈਟਜੀ ਆ, ਆਈ ਡੂ ਦ ਸੇਫੈਸਟ ਟ੍ਰੇਡਿੰਗ। ਮੈਂ ਬਹੁਤ ਜ਼ਿਆਦਾ ਸੇਫ ਟ੍ਰੇਡਿੰਗ ਕਰਦਾ ਕਿ ਕੱਲ ਨੂੰ ਮੇਰਾ ਜਿਹੜਾ ਅਕਾਊਂਟ ਆ ਜਿੰਨਾ ਮਰਜ਼ੀ ਵੱਡਾ ਲਾਸ ਬਣਾ ਲਵੇ, ਇਹਨੂੰ ਇੰਨਾ ਪਤਾ ਕਿ ਮੇਰਾ ਜਿਹੜਾ ਪ੍ਰੋਫਿਟ ਮਾਰਜਨ ਪਰਸੈਂਟੇਜ ਜਿਹੜੀ ਲੈਵਲ ਆ ਉਹ 1000% ਤੋਂ ਉੱਪਰ ਆ। ਸੋ ਆਈ ਗੋਟ ਇਨਫ ਮਨੀ ਟੂ ਕਵਰ ਬਿਗੇਸਟ ਲਾਸਿਸ ਆਈ ਕੈਨ ਟੇਕ। So ਆਪਾਂ diversification ਦੀ obviously, sorry, oh god, these are keep repeating, yeah, sorry, yeah, that's fine, sorry, duplicate slide okay, I think I was creating the presentation all day today, so last minute mistakes। margin call, so margin call ਜਦੋਂ ਆਉਂਦੀ ਆ 30% 70% ਤੇ ਹੁੰਦੀ ਆ margin call। so ਜਦੋਂ margin call ਆਉਂਦੀ ਆ, ਹੁਣ ਉਹਨੂੰ ਉਹ ਇੱਕ ਉਹ ਲਾਸਟ ਰਿਐਕਸ਼ਨ ਹੁੰਦਾ ਆ ਜਦੋਂ ਤੁਸੀਂ ਹੱਲੇ ਵੀ ਆਪਣੇ ਅਕਾਊਂਟ ਨੂੰ ਸੇਵ ਕਰ ਸਕਦੇ ਆ। ਸੋ ਮਾਰਜਨ ਕਾਲ ਨੋਰਮਲੀ ਮੈਂ ਤੁਹਾਨੂੰ ਸਹੀ ਗੱਲ ਦੱਸਦਾ ਆ, ਇਹ ਇੱਕ ਬ੍ਰੋਕਰਾਂ ਦਾ ਜਿਹੜਾ ਲੈਵਲ ਹੁੰਦਾ ਆ, ਜਿਹੜੇ ਬ੍ਰੋਕਰਸ ਦੇ ਨਾਲ ਆਪਾਂ ਜਾਂ ਅਕਾਊਂਟ ਮੈਨੇਜਰਸ ਦੇ ਨਾਲ ਆਪਾਂ ਕੰਮ ਕਰਦੇ ਆ, ਉਹਨਾਂ ਦਾ ਪਰਪਸ ਇਹ ਹੁੰਦਾ ਹੈ ਕਿ ਸਾਡੇ ਅਕਾਊਂਟ ਨੂੰ ਇਸ ਲੈਵਲ ਤੱਕ ਲੈ ਕੇ ਆਉਣਾ। ਇਹ ਚੀਜ਼ ਬਹੁਤ ਧਿਆਨ ਦੇ ਨਾਲ ਸੁਣਿਓ, ਜਿੰਨੇ ਵੀ ਬ੍ਰੋਕਰ ਆ ਨਾ, ਉਹਨਾਂ ਦਾ ਪਰਪਸ ਲੈਵਲ ਇਹ ਹੁੰਦਾ ਕਿ ਸਾਡਾ ਅਕਾਊਂਟ ਇਸ ਲੈਵਲ 'ਚ ਆ ਜਾਵੇ। ਕਿਉਂਕਿ ਜਦੋਂ ਉਹਨਾਂ ਨੂੰ ਇਹ ਪਤਾ ਹੁੰਦਾ ਕਿ ਜਦੋਂ ਸਾਡਾ ਅਕਾਊਂਟ ਇਸ ਲੈਵਲ ਦੇ ਵਿੱਚ ਆ ਗਿਆ, ਦੋ ਚੀਜ਼ਾਂ ਹੋਣੀਆਂ ਆ। ਇੱਕ, ਅਸੀਂ ਹੋਰ ਪੈਸਾ ਪਾਵਾਂਗੇ ਅਕਾਊਂਟ ਦੇ ਵਿੱਚ ਆਪਣੇ ਉਸ ਮਾਰਜਨ ਲੈਵਲ ਨੂੰ ਵਧਾਉਣ ਦੇ ਲਈ। ਜਦੋਂ ਹੋਰ ਪੈਸਾ ਪਾਵਾਂਗੇ, ਦੇ ਗੈਟ ਮੋਰ ਪ੍ਰੋਫਿਟ। ਐਂਡ ਇਸੇ ਕਰਕੇ ਕਦੀ ਵੀ ਜਿੰਨੇ ਵੀ ਬ੍ਰੋਕਰਾਂ ਦੇ ਤੁਸੀਂ ਸਿਗਨਲ ਫੋਲੋ ਕਰਦੇ ਆ, ਜਾਂ ਇਹ ਵੀ ਚੀਜ਼ ਮੈਂ ਬਹੁਤ ਲੇਟ ਲਰਨ ਕੀਤੀ ਆ ਲਾਈਫ ਦੇ ਵਿੱਚ, ਕਿ ਇਹ ਲੋਕੀ ਜਿਹੜੇ ਆ ਕਦੀ ਵੀ ਸਾਨੂੰ ਪ੍ਰੋਫਿਟ ਨਹੀਂ ਬਣਾਉਂਦਾ ਦੇਖ ਸਕਦੇ। ਇਹਨਾਂ ਨੇ ਕਦੀ ਵੀ ਸਾਨੂੰ ਪ੍ਰੋਫਿਟ ਨਹੀਂ ਬਣਾਉਣ ਦੇਣਾ, ਕਿਉਂਕਿ what they want is they want us to constantly adding money into our accounts।
ਬਹੁਤ ਮਿੱਠੇ ਬੰਦੇ ਇਸ ਕਰਕੇ ਕਦੀ ਵੀ ਇਹਨਾਂ ਦੀ ਮਿਠਾਸ ਤੇ ਨਾ ਜਾਇਓ, ਕਦੀ ਵੀ ਇਹਨਾਂ ਦੀ ਉਸ ਮਾਈਂਡਸੈਟ ਤੇ ਨਾ ਜਾਇਓ ਕਿ ਸਾਡੇ ਨਾਲ ਬਹੁਤ ਮਿੱਠੇ ਆ, ਤੁਹਾਨੂੰ ਬਹੁਤ ਪਿਆਰ ਨਾਲ ਟਰੀਟ ਕਰਦੇ, ਕਿਉਂਕਿ ਇਹਨਾਂ ਨੇ ਓਨਾ ਚਿਰ ਹੀ ਤੁਹਾਨੂੰ ਪਿਆਰ ਨਾਲ ਟਰੀਟ ਕਰਨਾ ਆ ਜਿੰਨਾ ਚਿਰ ਤੁਸੀਂ ਇਹਨਾਂ ਦੀ ਯੈਸ ਦੇ ਵਿੱਚ ਯੈਸ ਕਰੀ ਜਾ ਰਹੇ ਆ। ਜਦੋਂ ਤੁਹਾਨੂੰ ਕਹਿੰਦੇ ਆ ਉਹ ਤੁਹਾਡਾ ਅਕਾਊਂਟ ਇਦਾਂ ਲੈਵਲ ਤੇ ਚਲ ਗਿਆ, ਤੂੰ ਇਹ ਚ ਡਿਪੋਜ਼ਿਟ ਪਾ ਲਾ, ਹੋਰ 5000 ਪਾ ਲਾ, 10000 ਪਾ ਲਾ, 20000 ਪਾ ਲਾ, 50000 ਪਾ ਲਾ, ਦੈਟਸ ਵਾਟ ਦੇ ਟਾਕ ਅਬਾਊਟ। ਕਿਉਂਕਿ ਜਿੰਨੀ ਵਾਰ ਤੁਸੀਂ ਪੈਸੇ ਪਾਉਣੇ ਆ ਓਨਾ ਹੀ ਇਹਨਾਂ ਨੂੰ ਕਮਿਸ਼ਨ ਮਿਲਣਾ ਆ ਉਸ ਪੈਸੇ ਦੇ ਵਿੱਚੋਂ। And the more people they push towards going to margin call, the more people they can make bringing more money to the company. And this is where ਇਹਨਾਂ ਦਾ ਜਿਹੜਾ ਸਟ੍ਰੈਟਜੀ ਹੁੰਦੀ ਆ। ਇਸੇ ਕਰਕੇ ਬਹੁਤ ਸਾਰੇ ਜਿਹੜੇ ਬ੍ਰੋਕਰ ਆ ਹੁਣ ਉਹ ਸਿਗਨਲ ਦੇਣੇ ਵੀ ਬੰਦ ਕਰਦੇ, ਕਿਉਂਕਿ ਬਹੁਤ ਸਾਰੀਆਂ ਲੀਗਲ ਰਿਕੁਆਇਰਮੈਂਟਸ, ਬਹੁਤ ਸਾਰੀਆਂ ਕੰਪਨੀਆਂ ਦੇ ਉੱਤੇ ਬਹੁਤ ਸਾਰੇ ਲੀਗਲ ਐਕਸ਼ਨਸ ਹੋਏ ਆ ਇਸ ਚੀਜ਼ ਦੇ ਉੱਤੇ ਕਿ ਉਹਨਾਂ ਦਾ ਜਿਹੜੀ ਕੋਈ ਵੀ ਸਟ੍ਰੈਟਜੀ ਜਿਹੜੀ ਆ ਮੇਕ ਸੈਂਸ ਨਹੀਂ ਕਰਦੀ, ਕਿ nobody can ever make profit out of following their strategy। ਈਵਨ ਉਹਨਾਂ ਦਾ ਜਿਹੜਾ ਕੋਰਸ ਮਟੀਰੀਅਲ ਵੀ ਹੁੰਦਾ ਆ ਉਹ ਵੀ ਤੁਹਾਨੂੰ ਹਮੇਸ਼ਾ ਹੀ ਇਹ ਚੀਜ਼ਾਂ ਟੀਚ ਕਰਦੇ ਆ ਕਿ ਤੁਸੀਂ ਜਿੰਨਾ ਵੀ ਲੋਐਸਟ ਲੈਵਲ ਤੱਕ ਆਪਣੇ ਅਕਾਊਂਟ ਨੂੰ ਪੁਸ਼ ਕਰ ਸਕਦੇ ਆ। ਦੈਟਸ ਵੈਨ ਦੇ ਡੂ 100% ਮਾਰਜਨ ਲੈਵਲ ਇਜ਼ ਸੇਫ, ਦੇ ਕਾਲ ਇਟ। I call it 400% margin level is the safest bet you can take। 600% is the smooth, ਮਤਲਬ smooth ਹੈ ਜਿੱਥੇ ਤੁਹਾਡਾ ਅਕਾਊਂਟ ਆ। ਪਰ ਜੇ 1000% ਦੇ ਮਾਰਜਨ ਲੈਵਲ ਨਾਲੋਂ ਵੀ ਉੱਪਰ ਟ੍ਰੇਡ ਕਰਦੇ ਆ, that's the lowest risk you can do in your account। ਠੀਕ ਹੈ। ਸੋ ਲਿਕੁਇਡੇਟ ਕਰਨ ਦੀਆਂ ਦੋ, ਜਦੋਂ ਪ੍ਰੋਫਿਟ ਮਾਰਜਨ ਹੈ, ਇੱਕ ਤਾਂ ਰੀਜ਼ਨ ਹੁੰਦਾ ਹੈ ਯੂ ਬ੍ਰਿੰਗ ਦ ਮਨੀ ਇਨ, ਤੁਸੀਂ ਉਹਦੇ ਚ ਪੈਸੇ ਪਾ ਦਿਓ, ਉਹਨੂੰ ਇਕੁਇਟੀ ਵਧਾ ਦਿਓ, ਦੈਨ ਓਬਵੀਅਸਲੀ ਦੈਟਸ ਸੇਫ ਸਾਈਡ। ਦੂਜਾ ਤਰੀਕਾ ਉਹਦਾ ਇਹ ਹੁੰਦਾ ਆ ਯੂ ਕੈਨ ਸਟਾਰਟ ਕਲੋਜ਼ਿੰਗ ਦ ਪ੍ਰੋਫਿਟੇਬਲ ਟ੍ਰੇਡਸ। ਕਿਉਂਕਿ ਜਦੋਂ ਤੁਸੀਂ ਪ੍ਰੋਫਿਟ ਵਾਲੇ ਟ੍ਰੇਡ ਕਲੋਜ਼ ਕਰਨੇ ਸ਼ੁਰੂ ਕਰ ਦੇਣੇ ਆ, ਉਹਦੇ ਨਾਲ ਤੁਹਾਡੀ ਜਿਹੜੀ ਇਕੁਇਟੀ ਆ ਉਹ ਵਾਪਸ ਆ ਜਾਣੀ ਅਕਾਊਂਟ ਦੇ ਵਿੱਚ। ਤੇ ਜਾਂ ਕਦੀ ਵੀ ਜਿਹੜਾ ਸਾਰਿਆਂ ਨਾਲੋਂ ਜ਼ਿਆਦਾ ਘਾਟੇ ਵਾਲਾ ਟ੍ਰੇਡ ਹੁੰਦਾ ਨਾ, ਫਿਰ ਉਹ ਨਹੀਂ ਬੰਦ ਕਰੀਦਾ ਜਦੋਂ ਤੁਸੀਂ ਮਾਰਜਨ ਲੈਵਲ ਤੇ ਪਹੁੰਚ ਜਾਂਦੇ ਆ। ਕਿਉਂਕਿ ਉਹ ਟ੍ਰੇਡ ਬੰਦ ਕਰਨਾ ਤਾਂ ਤੁਹਾਡੇ ਮਾਰਜਨ ਲੈਵਲ ਨੂੰ ਕੋਈ ਫਰਕ ਨਹੀਂ ਪੈਣਾ। ਤੁਹਾਡੇ ਮਾਰਜਨ ਲੈਵਲ ਨੂੰ ਉਦੋਂ ਫਰਕ ਪੈਣਾ ਆ ਜਦੋਂ ਤੁਸੀਂ ਉਹ ਟ੍ਰੇਡ ਬੰਦ ਕਰ ਰਹੇ ਆ ਜਿਹੜੇ ਪ੍ਰੋਫਿਟ ਦੇ ਵਿੱਚ ਆ ਜਾਂ ਬਹੁਤ ਘੱਟ ਲਾਸ ਦੇ ਵਿੱਚ ਆ। ਜਿਹੜੇ ਬਹੁਤ ਫ੍ਰੈਕਸ਼ਨ ਆਫ ਲਾਸ ਆ। ਤੁਸੀਂ ਸਾਰਿਆਂ ਨੂੰ ਪਹਿਲਾਂ ਕਦੀ ਵੀ ਟ੍ਰੇਡ ਬੰਦ ਕਰਨੇ ਜਾਂ ਮਾਰਜਨ ਲੈਵਲ ਦੇ ਆ ਕੇ ਤੁਸੀਂ ਆਪਣੇ ਅਕਾਊਂਟ ਨੂੰ ਬਚਾਉਣਾ ਆ। ਹਮੇਸ਼ਾ ਉਹ ਟ੍ਰੇਡਸ ਬੰਦ ਕਰਨੇ ਆ ਜਿਹੜੇ ਪ੍ਰੋਫਿਟ ਦੇ ਵਿੱਚ ਆ ਜਾਂ ਸਾਰਿਆਂ ਨੂੰ ਘੱਟ ਘਾਟੇ ਵਿੱਚ ਚੱਲ ਰਹੇ ਆ। ਸੋ ਇਹ ਬਹੁਤ ਇੰਪੋਰਟੈਂਟ ਪਾਰਟ ਹੁੰਦਾ ਆ। ਸੋ ਮਾਰਜਨ ਕਾਲ ਜਦੋਂ ਮੈਂ ਤੁਹਾਨੂੰ ਦੱਸ ਰਿਹਾ ਕਿ ਯੂ ਆਈਦਰ ਸਟਾਰਟ ਕਲੋਜ਼ਿੰਗ ਦ ਟ੍ਰੇਡਸ ਜਿਹੜੇ ਪ੍ਰੋਫਿਟ ਵਾਲੇ ਹੁੰਦੇ ਆ ਤੇ ਜਿਹੜੇ ਘੱਟ ਘਾਟੇ ਵਾਲੇ ਹੁੰਦੇ ਆ, ਔਰ ਯੂ ਐਡ ਦ ਮੋਰ ਮਨੀ। ਸਿੰਪਲ। ਇਹ ਸਾਰਿਆਂ ਨਾਲ ਜਿਹੜੀ ਚੀਜ਼ ਰਿਸਕ ਮੈਨੇਜਮੈਂਟ ਦੇ ਵਿੱਚ ਬਹੁਤ ਇੰਪੋਰਟੈਂਟ ਹੁੰਦੀ ਆ। ਰੂਲਸ ਜਿਹੜੇ ਹੁਣ ਓਬਵੀਅਸਲੀ ਇਹ ਰੂਲਸ ਜਿਹੜੇ ਆ ਮੈਂ ਆਪਣੇ ਗਰੁੱਪ ਦੇ ਵਿੱਚ ਟ੍ਰੇਡਿੰਗ ਜਿਹੜਾ ਮੇਰਾ ਸਿਗਨਲ ਗਰੁੱਪ ਆ ਉਹਦੇ 'ਚ ਇਹ ਚੀਜ਼ਾਂ ਮੈਂ ਫੋਲੋ ਕਰਦਾ ਆ। ਇਹੀ ਚੀਜ਼ਾਂ ਮੈਂ ਸਾਰਿਆਂ ਨੂੰ ਰੂਲਸ ਲਿਖ ਕੇ ਵੀ ਰੱਖੇ ਹੋਏ ਆ। ਇਫ ਯੂ ਅੰਡਰਸਟੈਂਡ ਥੀਸ ਰੂਲਸ, ਆਈ ਥਿੰਕ ਕਦੀ ਪਹਿਲਾਂ ਟਾਈਮ ਨਹੀਂ ਮਿਲਿਆ, ਆਪਾਂ ਕਦੀ ਇਹਦੇ ਬਾਰੇ ਗੱਲ ਨਹੀਂ ਕੀਤੀ ਬਹੁਤ ਡਿਟੇਲ ਦੇ ਨਾਲ। ਸੋ ਟੁਡੇ ਵੀ ਵਿਲ ਟਾਕ ਅਬਾਊਟ ਕਿ ਇਹ ਰੂਲਸ ਜਿਹੜੇ ਆ ਕਿੱਦਾਂ ਤੁਹਾਨੂੰ ਹੈਲਪ ਕਰਦੇ ਆ ਸਹੀ ਤਰੀਕੇ ਦੇ ਨਾਲ ਪ੍ਰੋਫਿਟ ਬਣਾਉਣ ਦੇ ਵਿੱਚ। ਤੇ ਸਹੀ ਤਰੀਕੇ ਨਾਲ ਰੂਲਸ ਨੂੰ ਫੋਲੋ ਕਰੋਗੇ ਤਾਂ ਯੂ ਵਿਲ ਮੇਕ ਅ ਲੀਸਟ ਲਾਸਿਸ। ਸੋ ਸਾਰਿਆਂ ਨਾਲ ਇੰਪੋਰਟੈਂਟ ਚੀਜ਼ ਇਹ ਹੁੰਦੀ ਕਿ ਜਦੋਂ ਵੀ ਸਿਗਨਲ ਕੋਈ ਆਉਂਦਾ ਆ ਜਾਂ ਤੁਸੀਂ ਫੋਲੋ ਕਰਦੇ ਆ ਮੇਰਾ ਸਿਗਨਲ, ਜਦੋਂ ਵੀ ਸਿਗਨਲ ਆਉਂਦਾ ਜੇ ਉਹਦੇ ਵਿੱਚ ਸਟਾਪ ਜਾਂ ਲਿਮਿਟ ਨਹੀਂ ਲਿਖਿਆ ਆ, ਯੂ ਓਪਨਿੰਗ ਇਟ ਸਟ੍ਰੇਟ ਵੇ। ਡਜ਼ਨਟ ਮੈਟਰ ਵਾਟਸ ਦ ਐਂਟਰੀ ਨੰਬਰ ਇਜ਼। ਉਹਦਾ ਐਂਟਰੀ ਨੰਬਰ ਨਹੀਂ ਕੋਈ ਵੀ ਵਰੀ ਕਰਨ ਦੀ ਲੋੜ ਹੁੰਦੀ। ਬਾਏ ਔਰ ਸੈਲ ਮੀਨਸ ਜਸਟ ਓਪਨ ਇਟ ਜਿਹੜੀ ਵੀ ਪੋਜੀਸ਼ਨ ਦੇ ਉੱਤੇ ਹੈਗਾ। ਕਿਉਂਕਿ ਮੋਸਟਲੀ ਕਈ ਵਾਰ ਹੁੰਦਾ ਕਿ ਦ ਪੋਜੀਸ਼ਨ ਆਈ ਲੁੱਕ ਐਟ ਇਟ ਬਾਏ ਦਾ ਟਾਈਮ ਆਮ ਰਾਈਟਿੰਗ ਦੈਟ ਸਿਗਨਲ the position can be volatile ਤੇ ਉਹ ਲੋਕੇਸ਼ਨ ਜਿਹੜੀ ਕਰੰਟ ਐਂਟਰੀ ਦੀ ਆ it could be different। ਸੋ ਇਸ ਕਰਕੇ ਜ਼ਰੂਰੀ ਨਹੀਂ ਹੁੰਦਾ ਕਿ you need to see the exact entry number, as long as it doesn't say buy stop, sell stop or buy limit, sell limit, you can just enter in the signal direct। so ਇਹ ਜਿਹੜੇ different level ਦੇ ਹੁੰਦੇ ਆ। when TP1 hit or you are 10-12 pips in a green, move SL to your entry not। So ਜਦੋਂ 10-15 I would even say 15-20 pips around, I don't know where from I got there, maybe still somewhere। ਜਦੋਂ ਤੁਸੀਂ 15-20 pips ਦੇ ਉੱਤੇ ਤੁਹਾਡਾ ਅਕਾਊਂਟ ਟ੍ਰੇਡ ਜਿਹੜਾ ਪ੍ਰੋਫਿਟ ਦੇ ਵਿੱਚ ਹੋ ਗਿਆ, what I do is I bring the stop loss and put it on the front of entry, ਜਿਹੜੀ ਤੁਹਾਡੀ ਟ੍ਰੇਡ ਦੀ ਐਂਟਰੀ ਹੋਈ ਹੁੰਦੀ ਆ। ਜਦੋਂ TP2 ਹਿੱਟ ਹੁੰਦਾ ਹੈ, ਜੇ ਤੁਸੀਂ ਤਿੰਨੋਂ TP ਦੇ ਨਾਲ ਟ੍ਰੇਡ ਕਰਦੇ ਹੋ, ਸੋ ਇੱਥੇ ਮੈਂ ਤੁਹਾਨੂੰ ਦੋ ਸਟ੍ਰੈਟਜੀਆਂ ਦੇਣੀਆਂ ਆ। ਇੱਕ ਤਾਂ ਹੁੰਦਾ ਕਿ ਤੁਸੀਂ TP1, TP2, TP3 ਟ੍ਰੇਡਸ ਦੇ ਵਿੱਚ ਆ ਰਾਈਟ ਸਿਗਨਲ ਦੇ ਵਿੱਚ ਤੁਸੀਂ 3 ਡਿਫਰੈਂਟ ਟ੍ਰੇਡ ਖੋਲੇ ਆ। ਤਿੰਨਾਂ ਟ੍ਰੇਡਸ ਦੀ ਜਿਹੜੀ ਐਂਟਰੀ ਸੇਮ ਹੀ ਆ, ਪਰ ਜਿਹੜੇ ਪ੍ਰੋਫਿਟ ਆ ਉਹ TP1 ਦਾ ਡਿਫਰੈਂਟ ਹੈ, 2 ਦਾ ਡਿਫਰੈਂਟ ਹੈ, 3 ਦਾ ਵੱਡਾ ਪ੍ਰੋਫਿਟ ਹੈ ਉਤੋਂ ਵੀ। ਸੋ ਅਸੀਂ TP1 ਬੰਦ ਹੋ ਗਿਆ, ਅਸੀਂ ਕਰਨਾ ਅਸੀਂ ਉਹਦਾ ਜਿਹੜਾ ਟ੍ਰਾਇਲਿੰਗ ਸਟਾਪ ਲਾਸ ਆ ਉਹਨੂੰ ਐਂਟਰੀ ਤੇ ਮੂਵ ਕਰ ਦੇਣਾ, ਜਾਂ ਅਰਾਊਂਡ 15 to 20 ਪਿਪਸ ਅਸੀਂ ਐਂਟਰੀ ਦੇ ਉੱਤੇ ਲਿਆ ਕੇ ਟ੍ਰੇਡ ਨੂੰ ਸੇਵ ਕਰ ਲੈਣਾ।
TP2 ਹਿੱਟ ਹੋ ਗਿਆ, ਅਸੀਂ ਉਹਨੂੰ ਜਿਹੜਾ ਟ੍ਰਾਇਲਿੰਗ ਸਟਾਪ ਲਾਸ ਆ ਉਹਨੂੰ ਲਿਆ ਕੇ ਅਸੀਂ TP1 ਦੇ ਜਗ੍ਹਾ ਦੇ ਉੱਤੇ ਕਰ ਦੇਣਾ, ਤਾਂ ਕਿ ਜੇ ਹੁਣ ਇਹ ਟ੍ਰੇਡ ਰਿਵਰਸ ਹੋਵੇ ਘੱਟੋ ਘੱਟ ਸਾਨੂੰ ਹੱਲੇ ਵੀ ਇਹ ਪ੍ਰੋਫਿਟ ਦੇ ਕੇ ਜਾਵੇ ਹੋਰ। ਸੋ ਸਾਨੂੰ ਸਾਰਿਆਂ ਨਾਲ ਸਿੰਪਲ ਜਿਹੜੀ ਸਟ੍ਰੈਟਜੀ ਆ ਇਹ ਫੋਲੋ ਕਰਨੀ ਪੈਂਦੀ ਆ ਆਲ ਦਾ ਟਾਈਮ। ਕਰੈਕਟ ਲੋਟ ਸਾਈਜ਼ ਕੀ ਹੁੰਦੇ ਆ? ਸੋ ਜੇ ਤੁਹਾਡਾ ਬੈਲੈਂਸ ਆ 200 205 even I would say even 500, ਮੈਂ ਹਮੇਸ਼ਾ ਰਿਸਕ ਜਿੰਨਾ ਘੱਟ ਲੈ ਕੇ ਟ੍ਰੇਡਿੰਗ ਕਰ ਸਕਦੇ ਆ ਨਾ ਓਨਾ ਹੀ ਵਧੀਆ ਹੁੰਦਾ। I would say even 500। ਸੋ 200 ਦੇ ਨਾਲ 0.01 ਲੋਟ ਟ੍ਰੇਡਿੰਗ ਕਰ ਸਕਦੇ ਅਸੀਂ, 500 ਦੇ ਨਾਲ 0.02 ਲੋਟ ਟ੍ਰੇਡਿੰਗ ਕਰ ਸਕਦੇ ਆ। ਪਰ ਹੁਣ ਇੱਥੇ ਤੁਸੀਂ ਇਹ ਚੀਜ਼ ਕਰਨੀ ਹੈ ਕਿ ਜਦੋਂ ਵੀ ਤੁਸੀਂ ਇਹ ਲੋਟ ਖੋਲਦੇ ਆ ਤੁਸੀਂ ਮਾਰਜਨ ਲੈਵਲ ਦੇਖਣਾ ਆਪਣਾ, ਠੀਕ ਹੈ? ਮਾਰਜਨ ਲੈਵਲ ਤੁਸੀਂ ਇਹ ਤੁਹਾਡੇ ਤੇ ਆ ਲੀਵ ਇਟ ਔਨ ਯੂ ਗਾਇਜ਼ ਐਕਚੁਅਲੀ। ਤੁਸੀਂ 600% ਮਾਰਜਨ ਲੈਵਲ ਦੇ ਨਾਲ ਕਰਨੀ ਹੈ, ਤੁਸੀਂ 1000% ਮਾਰਜਨ ਲੈਵਲ ਦੇ ਕਰਨੀ ਹੈ ਜਾਂ 400%, ਪਰ ਕਦੀ ਵੀ ਆਪਣੇ ਆਪ ਨੂੰ 400% ਤੋਂ ਥੱਲੇ ਡ੍ਰੌਪ ਨਹੀਂ ਹੋਣ ਦੇਣਾ। ਸੋ ਜਿਹੜੇ ਲੋਕੀ ਮੈਨੂੰ ਇਹ ਪੁੱਛਦੇ ਹੁੰਦੇ ਭਾਜੀ ਮੈਂ 200 ਦੇ ਨਾਲ ਕਿੰਨੇ ਟ੍ਰੇਡ ਖੋਲ ਸਕਦਾ ਆ, ਉਹਨਾਂ ਦਾ ਆਨਸਰ ਇਹ ਹੁੰਦਾ ਆ ਕਿ 200 ਦੇ ਨਾਲ ਜਿੰਨੇ ਵੀ ਟ੍ਰੇਡ ਖੋਲਣੇ ਆ ਖੋਲੀ ਜਾਓ, ਐਜ਼ ਲੌਂਗ ਐਜ਼ ਤੁਹਾਡਾ ਮਾਰਜਨ ਲੈਵਲ ਜਿਹੜਾ ਆ ਉਹ 400 ਜਾਂ 600 ਤੋਂ ਥੱਲੇ ਨਹੀਂ ਆ ਜਾਂਦਾ। ਸੋ ਇਟ ਡਿਪੈਂਡ ਔਨ ਤੁਹਾਡੇ ਤੇ ਕਿ ਤੁਸੀਂ ਕਿਹੜਾ ਮਾਰਜਨ ਲੈਵਲ ਰੱਖਣਾ ਆ। ਜੇ ਉਹ 10 ਟ੍ਰੇਡ ਵੀ ਲੈ ਲੈਂਦਾ, ਕਿਉਂਕਿ ਜਿੰਨੀ ਵਾਰ ਵੀ ਤੁਸੀਂ ਟ੍ਰੇਡ ਖੋਲਣਾ ਨਾ ਉਹ ਜਿਹੜਾ ਮਾਰਜਨ ਯੂਜ਼ ਹੋਣਾ ਉਸ ਟ੍ਰੇਡ ਦੇ ਹਰੇਕ ਪੇਅਰ ਦਾ ਡਿਫਰੈਂਟ ਮਾਰਜਨ ਯੂਜ਼ ਹੋਣਾ ਆ। ਤੁਸੀਂ ਕਮੋਡਿਟੀ ਯੂਜ਼ ਕਰਦੇ ਆ ਡਿਫਰੈਂਟ ਮਾਰਜਨ ਯੂਜ਼ ਹੋਣਾ ਆ, ਤੁਸੀਂ ਸਟਾਕ ਕਰਦੇ ਆ, ਇੰਡੈਕਸ ਕਰਦੇ ਆ, ਤੁਸੀਂ ਫੋਰੈਕਸ ਕਰਦੇ ਆ, ਹਰੇਕ ਦਾ ਮਾਰਜਨ ਡਿਫਰੈਂਟ ਹੁੰਦਾ। ਸੋ ਇਸ ਕਰਕੇ ਬਹੁਤ ਇੰਪੋਰਟੈਂਟ ਆ ਜਿੰਨਾ ਵੀ ਬੈਲੈਂਸ ਆ ਨਾ ਉਹਦਾ ਮਾਰਜਨ ਲੈਵਲ ਤੁਸੀਂ ਦੇਖਣਾ ਆ। ਮਾਰਜਨ ਲੈਵਲ ਐਵਰੀ ਟ੍ਰੇਡ ਓਪਨ ਕਰਨ ਤੋਂ ਬਾਅਦ ਮੇਰਾ ਮਾਰਜਨ ਲੈਵਲ ਕਿੰਨਾ ਰਹਿ ਜਾਂਦਾ ਹੈ। ਸੋ ਇਹਦੇ 'ਚ ਕੋਈ ਨੰਬਰ ਨਹੀਂ ਹੁੰਦਾ, ਇੱਕ ਐਗਜ਼ੈਕਟ ਨੰਬਰ ਨਹੀਂ ਹੁੰਦਾ। ਇਹਦੇ ਵਿੱਚ ਇਹ ਹੁੰਦਾ ਹੈ ਕਿ ਤੁਹਾਡਾ ਜਿਹੜਾ ਮਾਰਜਨ ਲੈਵਲ ਹੈ ਤੁਸੀਂ ਜਿੰਨਾ ਵੀ ਡਿਸਪਲਿਨ ਬਣਾ ਲਿਆ ਕਿ ਮੈਂ 600% ਤੋਂ ਕਦੀ ਥੱਲੇ ਨਹੀਂ ਆਉਣ ਦੇਣਾ ਜਾਂ 1000% ਤੋਂ ਕਦੀ ਥੱਲੇ ਨਹੀਂ ਆਉਣ ਦੇਣਾ, ਉਦੋਂ ਉਸ ਲੈਵਲ ਤੱਕ ਤੁਸੀਂ ਜਿੰਨੇ ਮਰਜ਼ੀ ਟ੍ਰੇਡ ਖੋਲਦੇ ਜਾਓ, ਠੀਕ ਹੈ? ਉਸ ਲੈਵਲ ਤੱਕ ਜਿੰਨੇ ਮਰਜ਼ੀ ਟ੍ਰੇਡ ਖੋਲਦੇ ਜਾਓ। ਦੈਟਸ ਦ ਵੈਰੀ ਇੰਪੋਰਟੈਂਟ ਸਟ੍ਰੈਟਜੀ ਯੂ ਸ਼ੁਡ ਨੋ ਕਿ ਕਿੱਦਾਂ ਮੈਂ ਆਪਣੇ ਅਕਾਊਂਟ ਨੂੰ ਟ੍ਰੀਟ ਕਰਨਾ ਹੈ। ਸੋ ਜਿੱਦਾਂ ਜਿੱਦਾਂ ਤੁਸੀਂ ਵਧੀ ਜਾਂਦੇ ਆ, ਤੁਸੀਂ 200 ਤੋਂ 500 ਬਣਾ ਲਿਆ, ਉਹਨੂੰ ਅਪਗ੍ਰੇਡ ਕਰ ਦਿਓ, ਲੋਟ ਨੂੰ ਡਬਲ ਕਰ ਦਿਓ, ਲੋਟ ਨੂੰ 500 ਤੋਂ 1000 ਕਰ ਲਿਆ, ਯੂ ਕੈਨ ਇਨਕਰੀਜ਼ ਦ ਲੋਟ ਸਾਈਜ਼। 1000 ਤੋਂ 5000 ਕਰ ਲਿਆ, ਦੈਨ ਇਨਕਰੀਜ਼ ਦ ਲੋਟ ਸਾਈਜ਼। 5000 ਤੋਂ 10000 ਕਰ ਲਿਆ। ਸੋ ਲੁੱਕ ਵੀ ਟਾਕਿੰਗ ਅਬਾਊਟ ਡਬਲਿੰਗ ਦ ਅਕਾਊਂਟ ਹੇਅਰ, ਰਾਈਟ? ਫਿਰ 10 ਲੋਟ 0.10 ਲੋਟ 5000 ਤੋਂ 10000 ਡਬਲ ਕਰ ਲਿਆ। ਐਵਰੀ ਟਾਈਮ ਤੁਸੀਂ ਅਕਾਊਂਟ ਨੂੰ ਡਬਲ ਕਰਨਾ ਨਾ ਫੇਰ ਹੀ ਲੋਟ ਨੂੰ ਵੀ ਡਬਲ ਕਰਨਾ ਆ। ਸੋ 10 ਤੋਂ ਫਿਰ ਜਦੋਂ ਵੱਡੇ ਟ੍ਰੇਡ ਕਰਨਾ ਪੈਣੇ 10 ਤੋਂ 25000 ਕਰ ਲਿਆ, ਦੈਨ ਯੂ ਕੈਨ ਗੋ ਫॉर ਹਾਫ ਅ ਲੋਟ। 25 ਤੋਂ 1 ਲੱਖ you can go for one lot trading, and this is the safest way to scale your account। so ਜਿੱਦਾਂ ਜਿੱਦਾਂ ਤੁਸੀਂ ਡਬਲ ਕਰਦੇ ਜਾਂਦੇ ਆ ਉਦਾਂ ਉਦਾਂ ਤੁਸੀਂ ਆਪਣੀ ਟ੍ਰੇਡਿੰਗ ਨੂੰ ਵਧਾਉਂਦੇ ਜਾਂਦੇ ਆ। ਪਰ ਇਹਦਾ ਮਤਲਬ ਇਹ ਨਹੀਂ ਕਿ ਜੇ ਤੁਸੀਂ 200 ਦੀ ਜਗ੍ਹਾ 300 ਕਰ ਲਿਆ ਜਾਂ 400 ਕਰ ਲਿਆ ਤੁਸੀਂ ਹੁਣ ਲੋਟ ਸਾਈਜ਼ ਡਬਲ ਕਰ ਲਓਗੇ, ਤੁਸੀਂ ਬਹੁਤ ਕੌਨਫੀਡੈਂਸ ਹੋ ਗਏ। ਨੋ, I always say even triple your current deposit। ਜੇ ਤੁਹਾਡਾ ਇੱਕ 0.01 ਲੋਟ ਨਾਲ ਟ੍ਰੇਡਿੰਗ ਕਰਕੇ ਤੁਹਾਡਾ ਅਕਾਊਂਟ ਟ੍ਰਿਪਲ ਸਾਈਜ਼ ਕਰ ਸਕਦੇ ਆ, 200 ਤੋਂ 600 ਕਰ ਸਕਦੇ ਆ, ਮਤਲਬ ਜਸਟ ਕੈਰੀ ਔਨ ਫੋਲੋਇੰਗ ਦੈਟ ਸਟ੍ਰੈਟਜੀ। ਡੋਂਟ ਬੀ ਗ੍ਰੀਡੀ। ਇਸੇ ਜਗ੍ਹਾ ਦੇ ਉੱਤੇ ਆ ਕੇ ਤੁਹਾਨੂੰ ਗ੍ਰੀਡ ਨੂੰ ਰੋਕਣਾ ਪੈਂਦਾ ਆਪਣੀ ਨੂੰ, ਐਂਡ ਦਿਸ ਇਜ਼ ਵੈਰੀ ਇੰਪੋਰਟੈਂਟ ਪਾਰਟ। ਇਹ ਬਹੁਤ ਇੰਪੋਰਟੈਂਟ ਪਾਰਟ ਹੁੰਦਾ ਆਪਣੀ ਸਟ੍ਰੈਟਜੀ ਦਾ। ਪੇਸ਼ੈਂਸ ਇਜ਼ ਕੰਸਿਸਟੈਂਸੀ। ਇਹ ਬਹੁਤ ਇੰਪੋਰਟੈਂਟ ਹੁੰਦਾ ਆ। ਪੇਸ਼ੈਂਸ ਰਹਿਣਾ, ਆਪਣੇ ਹੱਥਾਂ ਨੂੰ ਕੰਟਰੋਲ ਕਰਨਾ। ਮੈਂ ਆਲਵੇਜ਼ ਕਹਿੰਦਾ ਹੁੰਦਾ ਕਿ ਜੇ ਤੁਹਾਡੇ ਹੱਥ ਨਹੀਂ ਟਿਕਦੇ ਨਾ ਉਹਨਾਂ ਨੂੰ ਚਿਤੜਾ ਥੱਲੇ ਦੇ ਕੇ ਬਹਿ ਜਾ ਕਰੋ ਇਸ ਸੀਟ ਦੇ ਉੱਤੇ, ਕਿ ਮੈਂ ਆਪਣੇ ਲੈਪਟਾਪ ਨੂੰ ਹੱਥ ਨਹੀਂ ਲਾਉਣਾ ਜਿੰਨਾ ਚਿਰ ਮੈਨੂੰ ਸਹੀ ਤਰੀਕੇ ਦੇ ਨਾਲ ਮੈਂ ਸਟਾਪ ਲਾਸ ਨਹੀਂ ਚੇਂਜ ਕਰ ਸਕਦਾ, ਮੇਰਾ ਟੇਕ ਪ੍ਰੋਫਿਟ ਹਿੱਟ ਨਹੀਂ ਹੁੰਦਾ, ਜਾਂ ਮੈਂ ਆਪਣੇ ਸਟਾਪ ਲਾਸ ਨੂੰ ਇੰਪਲੀਮੈਂਟ ਨਹੀਂ ਕਰਨਾ ਸਹੀ ਤਰੀਕੇ ਦੇ ਨਾਲ। ਕਿਉਂਕਿ ਬਹੁਤ ਸਾਰੇ ਲੋਕੀ ਜਿਹੜੇ ਆ ਉਹ ਸਿਰਫ ਉਹਨਾਂ ਦੇ ਹੱਥ ਹੀ ਨਹੀਂ ਟਿਕਦੇ। ਦਿਸ ਇਜ਼ ਵੇਅਰ ਮੋਸਟ ਆਫ ਪੀਪਲ ਲੂਜ਼ ਮਨੀ, ਕਿ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਮੈਂ ਆਪਣੇ ਹੱਥਾਂ ਨੂੰ ਕੰਟਰੋਲ ਕਿੱਦਾਂ ਕਰਨਾ। ਇੱਕ ਪਾਉਂਡ, $1, $5 ਪ੍ਰੋਫਿਟ ਆਇਆ, ਦਬ ਟਰਾਈ ਕਰਦੇ, ਇਹਦਾ ਦੇਖਦੇ ਰਹਿੰਦੇ ਬੈਠੇ, ਉਹ $5 ਪ੍ਰੋਫਿਟ, ਵਾਓ ਨਾਈਸ, ਵੱਧ ਰਿਹਾ। ਸੋ ਸਡਨਲੀ ਜਦੋਂ ਉਹ $5 ਘਟ ਕੇ $2 ਰਹਿ ਗਿਆ, ਦੈਨ ਪੈਨਿਕ ਹੋ ਜਾਂਦੇ, ਉਹ ਨੋ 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 ਇਹਨੇ ਘਾਟੇ ਚਲ ਜਾਣਾ, ਇਹਨੂੰ ਬੰਦ ਕਰ ਦਿਓ। ਅਸੀਂ ਉਹਨੂੰ ਬੰਦ ਕਰ ਦਿੱਤਾ ਆ। ਐਂਡ ਉੱਤੋਂ ਉਲਟਾ ਕੀ ਹੁੰਦਾ ਆ, ਜਦੋਂ ਲਾਸ ਹੁੰਦਾ ਆ, $5 ਦਾ ਲਾਸ ਹੋ ਗਿਆ, $10 ਲਾਸ ਹੋ ਗਿਆ, ਅਸੀਂ ਇਹ ਸੋਚ ਕੇ ਉਹ ਲਾਸ ਵਧਣ ਜਾ ਰਹੇ ਆ,
ਓਕੇ ਇਹ ਰਿਵਰਸ ਹੋ ਜਾਣਾ, ਕੋਈ ਨਹੀਂ ਵਾਪਸ ਆ ਜਾਣਾ, ਕੋਈ ਨਹੀਂ ਵਾਪਸ ਆ ਜਾਣਾ। ਅਸੀਂ ਸਿਰਫ ਆਪਣੇ ਦਿਮਾਗ ਦੇ ਨਾਲ ਖੇਲਾਂ ਖੇਲ ਰਹੇ ਹਾਂ, ਆਪਣੇ ਆਪ ਨੂੰ ਦਿਲ ਨੂੰ ਸਮਝਾ ਰਹੇ ਹਾਂ ਕਿ ਹਾਂ ਆ ਵਿਸ਼ ਕਿ ਮੈਂ ਜੋ ਸੋਚ ਰਿਹਾ ਆ ਟ੍ਰੇਡਿੰਗ ਵੀ ਇਦਾਂ ਹੀ ਚੱਲ ਰਹੀ ਹੋਵੇ, ਪਰ ਟ੍ਰੇਡਿੰਗ ਤੁਹਾਡੇ ਸੋਚਣ ਦੇ ਨਾਲ ਨਹੀਂ ਚੱਲਦੀ। ਟ੍ਰੇਡਿੰਗ ਦੇ ਲਈ ਬਹੁਤ ਸਾਰੀ ਰਿਸਰਚ ਕਰਨੀ ਪੈਂਦੀ ਆ, ਬਹੁਤ ਸਾਰੇ ਐਨਾਲਿਸਿਸ ਦੇਖਣੇ ਪੈਂਦੇ ਆ, ਤੁਹਾਨੂੰ ਫੰਡਾਮੈਂਟਲਸ ਦੇਖਣੇ ਪੈਂਦੇ ਆ। ਸੋ ਇਸ ਕਰਕੇ ਜਦੋਂ ਟ੍ਰੇਡਿੰਗ ਐਂਡ ਇਟਸ ਨੋਰਮਲ ਰੋਂਗ ਡਿਸੀਜਨ ਬਣਾਉਣਾ ਟ੍ਰੇਡਿੰਗ ਦੇ ਵਿੱਚ ਬਹੁਤ ਨੋਰਮਲ ਆ। ਜਿਹੜੇ ਮੇਰੀ ਫੁੱਲ ਟ੍ਰੇਨਿੰਗ ਜਿਨ੍ਹਾਂ ਨੇ 2 ਦਿਨ ਦੀ ਲਈ ਸੀ, ਸ਼ੋਨ ਯੂ ਗਾਇਜ਼ ਕਿ ਕਿੱਦਾਂ ਆਪਾਂ ਡਿਫਰੈਂਟ ਸਟ੍ਰੈਟਜੀਜ਼ ਯੂਜ਼ ਕਰਕੇ ਜਿਹੜੇ ਰੋਂਗ ਡਿਸੀਜਨ ਉਹਨੂੰ ਆਪਣੇ ਫੇਵਰ ਦੇ ਵਿੱਚ ਕਨਵਰਟ ਕਰ ਸਕਦੇ ਹਾਂ। ਸੋ ਇਹ ਬਹੁਤ ਇੰਪੋਰਟੈਂਟ ਹੁੰਦਾ ਇਹਨਾਂ ਚੀਜ਼ਾਂ ਨੂੰ ਅੰਡਰਸਟੈਂਡ ਕਰਨਾ ਕਿ ਅਸੀਂ ਡਿਫਰੈਂਟ ਸਟ੍ਰੈਟਜੀਜ਼ ਨੂੰ ਲਰਨ ਕਰਨਾ, ਕਿੱਦਾਂ ਇਹ ਮਿਸਟੇਕਸ ਨੂੰ, ਜੇ ਮਿਸਟੇਕ ਕਰ ਵੀ ਲਈ ਅਸੀਂ ਉਹਨੂੰ ਰੈਕਟੀਫਾਈ ਕਿੱਦਾਂ ਕਰਨਾ, ਨਾ ਕਿ ਅਸੀਂ ਉਸ ਮਿਸਟੇਕ ਤੋਂ ਬਾਅਦ 1-2 ਹੋਰ ਉਸ ਤੋਂ ਬਾਅਦ ਹੋਰ ਮਿਸਟੇਕਾਂ ਕਰੀ ਜਾ ਰਹੇ ਹਾਂ। ਠੀਕ ਹੈ, ਡੋਂਟ ਬੀ ਨਰਵਸ, ਕਾਮ ਡਾਊਨ, ਡੋਂਟ ਚੈੱਕ ਫੋਨ ਯੂਰ 24/7। ਫੋਨ ਦੇ ਉੱਤੇ ਹਰ ਵੇਲੇ ਨਹੀਂ ਚੈੱਕ ਕਰੀ ਜਾਈਦਾ ਹੁੰਦਾ ਕਿ ਮੇਰੇ ਟ੍ਰੇਡ ਕਿੱਧਰ ਨੂੰ ਜਾ ਰਹੇ ਆ। ਐਵਰੀ ਸੈਕਿੰਡ ਮਨੀ ਕਮਸ ਐਂਡ ਗੋਸ, ਯੂ ਕਾਂਟ ਵਿਨ ਐਵਰੀ ਟ੍ਰੇਡ ਐਟ ਦ ਐਂਡ ਆਫ ਦ ਡੇ year as long as ਤੁਸੀਂ overall in profit ਹੈ ਨਾ। ਇਸੇ ਕਰਕੇ ਹੁਣ ਤੁਸੀਂ ਗਰੁੱਪ 'ਚ ਵੀ ਦੇਖਿਆ ਹੋਣਾ ਆਪਣੇ ਕਈ ਵਾਰ ਟ੍ਰੇਡ ਸਿਗਨਲ ਗਰੁੱਪ 'ਚ ਵੀ ਮੈਂ ਇਹੀ ਚੀਜ਼ ਕਹਿੰਦਾ ਹੁੰਦਾ ਕਿ ਇਸ ਮੈਂ ਕਦੀ ਸਟਾਪ ਲਾਸ ਨੂੰ ਐਡਰੈਸ ਨਹੀਂ ਕਰਦਾ ਹੁੰਦਾ ਬਹੁਤ ਸੀਰੀਅਸਲੀ ਤਰੀਕੇ ਨਾਲ। ਯੂ ਨੀਡ ਟੂ ਐਡਰੈਸ ਪੋਜ਼ਿਟਿਵ ਮੈਨਰ। ਆਪਾਂ ਉਸ ਜਿਹੜਾ ਸਟਾਪ ਲਾਸ ਹਿੱਟ ਹੋਇਆ ਨਾ, we need to see ਕਿ ਆਪਾਂ ਉਹ ਕਿੱਥੇ ਰੋਂਗ ਗਏ ਆ ਉਸ ਵਿੱਚ, that's perfectly fine, but we need to see ਕਿ ਸਾਡਾ ਪ੍ਰੋਫਿਟ ਵੀ ਹੋਇਆ ਆ। ਸਾਨੂੰ ਉਸ ਚੀਜ਼ ਦੇ ਵਿੱਚ ਸੈਟਿਸਫਾਈਡ ਵੀ ਹੋਣਾ ਪੈਂਦਾ ਆ ਕਿ ਜੇ ਅਸੀਂ 10 ਟ੍ਰੇਡ ਕੀਤੇ ਆ ਉਹਦੇ ਵਿੱਚੋਂ 2 ਲਾਸ ਵੀ ਹੋ ਗਏ, ਇਟਸ ਫਾਈਨ, ਲੈਟ ਇਟ ਗੋ, ਇਟਸ ਫਾਈਨ, ਐਸ ਲੌਂਗ ਐਸ ਵੀ ਨੋਟ ਲੂਜ਼ਿੰਗ ਮਨੀ ਦੈਨ ਅਰਨਿੰਗ ਮਨੀ। ਤੇ ਜੇ ਤੁਹਾਡਾ ਬੈਲੈਂਸ ਸਹੀ ਨਹੀਂ ਨਾ, ਤੁਸੀਂ ਜ਼ਿਆਦਾ ਲੂਜ਼ ਕਰ ਰਹੇ ਆ ਤੇ ਘੱਟ ਪ੍ਰੋਫਿਟ ਬਣਾ ਰਹੇ ਆ, ਉਹਦੀ ਮਤਲਬ ਇਹੀ ਆ ਕਿ ਤੁਹਾਡੀ ਜਿਹੜੀ ਸਟ੍ਰੈਟਜੀ ਆ ਪ੍ਰੋਫਿਟ ਨੂੰ ਮੈਨੂਅਲੀ ਕਲੋਜ਼ ਕਰਨ ਦੀ, ਤੁਸੀਂ ਉਹ ਯੂਜ਼ ਕਰ ਰਹੇ ਆ। ਤੁਸੀਂ ਐਕਚੁਅਲੀ ਉਹਨਾਂ ਦੇ ਟੀਪੀ ਨਹੀਂ ਹਿੱਟ ਹੋਣ ਦੇਣਾ, ਤੇ ਤੁਸੀਂ ਜੋ ਸਟਾਪ ਲਾਸ ਹਿੱਟ ਹੋਣ ਲੱਗਾ ਤੁਸੀਂ ਕਈ ਜਾਂ ਸਟਾਪ ਲਾਸ ਖੋਲ ਦਿੰਦੇ ਆ, ਜਾਂ ਤੁਸੀਂ ਇਹ ਕਰਨ ਲੱਗ ਪੈਂਦੇ ਆ ਕਿ ਸੋਚਣ ਲੱਗ ਪੈਂਦੇ ਸਟਾਪ ਲਾਸ ਵਾਪਸ ਆ ਜਾਊਗਾ, ਰਿਵਰਸ ਹੋ ਜਾਊਗਾ, ਐਂਡ ਇਨ ਦੈਟ ਥਿੰਕਿੰਗ ਯੂ ਲੈਟਿੰਗ ਯੂਰ ਲਾਸਿਸ ਟੂ ਬੀ ਬਿਗਰ। ਐਂਡ ਇਹ ਬਹੁਤ ਕਾਮਨ ਆ ਸਾਰਿਆਂ ਦੇ ਟ੍ਰੇਡਿੰਗ ਦੇ ਵਿੱਚ। ਸੋ ਬਹੁਤ ਧਿਆਨ ਦੇ ਨਾਲ ਇਸ ਚੀਜ਼ ਨੂੰ ਅੰਡਰਸਟੈਂਡ ਕਰਨਾ। ਰਿਸਕ ਕੀ ਹੁੰਦੇ ਆ ਟ੍ਰੇਡਿੰਗ ਦੇ ਵਿੱਚ, ਜਿਹੜੀਆਂ ਚੀਜ਼ਾਂ ਮੇਨ ਰਿਸਕ, ਟ੍ਰੇਡਿੰਗ ਕਰੰਸੀਜ਼ ਆਫ ਮਾਰਜਨ ਇਨਵੋਲਵਸ ਵੈਰੀ ਹਾਈ ਲੈਵਲ ਆਫ ਰਿਸਕ ਐਸ ਸਚ ਐਸ ਮੇ ਨਾਟ ਸੂਟੇਬਲ ਫॉर ਦੋਜ਼ ਇਨਵੈਸਟਰਸ ਹੂ ਆਰ ਐਡਵਰਸ ਐਟ ਰਿਸਕ। ਠੀਕ ਹੈ, ਜੇ ਤੁਸੀਂ ਰਿਸਕ ਨਹੀਂ ਲਾਈਕ ਕਰਦੇ, maybe it's not for you। ਜੇ ਤੁਸੀਂ ਰਿਸਕ ਨਹੀਂ ਲੈ ਸਕਦੇ ਜਾਂ ਤੁਹਾਨੂੰ I would just I'm normally very blunt with that ਕਿ ਜੇ ਤੁਹਾਨੂੰ ਹੈਲਥ ਇਸ਼ੂ ਆ, ਬਲੱਡ ਪ੍ਰੈਸ਼ਰ ਆ, ਜਾਂ ਤੁਹਾਨੂੰ ਹਾਰਟ ਇਸ਼ੂ ਆ, maybe this is not a right profession for you, because ਇਹਦੇ ਨਾਲ ਕੀ ਹੁੰਦਾ ਹੈ ਕਿ ਤੁਸੀਂ ਇਮੋਸ਼ਨਲੀ ਅਟੈਚ ਹੋਣਾ ਹੈ। ਜੇ ਤੁਹਾਨੂੰ ਪਹਿਲਾਂ ਤੋਂ ਹੀ ਉਹ ਪ੍ਰੋਬਲਮ ਚੱਲ ਰਹੀਆਂ, you will get high blood pressures, you will get weird heart rates, and ਮੈਂ ਆਪਣੇ ਐਕਸਪੀਰੀਅੰਸ ਤੋਂ ਕਹਿ ਰਿਹਾ ਹਾਂ। I've been through all those mistakes, I've been through all those emotional circles, and when I start implementing the right strategy, right discipline, and that is the only time I start growing। grow ਹੋਣ ਦਾ ਸਿਰਫ ਇੱਕੋ ਹੀ ਤਰੀਕਾ ਸੀ, ਆਪਣੇ ਆਪ ਨੂੰ ਡਿਸਪਲਿਨ ਕਰਨਾ, ਆਪਣੇ ਟ੍ਰੇਡਿੰਗ ਜਰਨਲ ਨੂੰ ਮੇਨਟੇਨ ਕਰਨਾ, and that is the only part of my success, and learning, constantly watching the markets। So any type of market or trade speculation that can yield an unusual high return on investment subject is unusually high risk of loss as well। ਜੇ ਤੁਹਾਨੂੰ ਕੋਈ ਇਦਾਂ ਦਾ ਟ੍ਰੇਡ ਅਟੈਂਪਟ ਕਰਦਾ ਕਿ ਜਿਹਦੇ ਚ ਤੁਹਾਨੂੰ ਲੱਗਦਾ ਕਿ ਰਿਵਾਰਡ ਬਹੁਤ ਵੱਡਾ ਆ, ਇਹ ਵੀ ਸੋਚ ਕੇ ਚੱਲਿਓ ਉਹਦੇ ਚ ਲਾਸ ਵੀ ਬਹੁਤ ਵੱਡਾ ਹੋ ਸਕਦਾ ਆ। ਸੋ ਇਸ ਕਰਕੇ ਰਿਸਕ ਰਿਵਾਰਡ ਰੇਸ਼ੋ ਦਾ ਵਰਕ ਕਰਨਾ ਬਹੁਤ ਜ਼ਰੂਰੀ ਆ। ਯੂ ਸ਼ੁਡ ਓਨਲੀ ਯੂਜ਼ ਸਰਪਲਸ ਫੰਡਸ। ਤੁਸੀਂ ਹਮੇਸ਼ਾ ਉਹੀ ਪੈਸਾ ਯੂਜ਼ ਕਰੋ ਜੋ ਤੁਸੀਂ ਟ੍ਰੇਡਿੰਗ ਚਾਹੁੰਦੇ ਆ, ਜਿਹੜਾ ਪੈਸਾ ਤੁਹਾਨੂੰ ਨਹੀਂ ਚਾਹੀਦਾ ਹੁੰਦਾ, ਜਾਂ ਜੇ ਉਹ ਪੈਸਾ ਲਾਸ ਕਰ ਗਿਆ ਤੁਸੀਂ, it's not end of the day for you, like ਤੁਸੀਂ ਉਹ ਅਫੋਰਡ ਕਰ ਸਕਦੇ ਕਿ ਹਾਂ that's fine, ਮੈਂ ਲਰਨ ਕੀਤਾ ਕੁਛ, ਮੈਨੂੰ ਪਤਾ ਲੱਗਾ ਕਿ ਮੈਂ ਕਿੱਦਾਂ ਹੁਣ ਰਿਐਕਟ ਕਰਨਾ, ਮੈਨੂੰ ਪਤਾ ਲੱਗਾ ਕਿ ਮੈਂ ਇਮੋਸ਼ਨਸ ਨੂੰ ਕਿੱਦਾਂ ਕੰਟਰੋਲ ਕਰਨਾ। ਪਰ ਜੇ ਤੁਸੀਂ ਪੈਸਾ ਲੂਜ਼ ਕਰਕੇ ਵੀ ਬਾਰ-ਬਾਰ ਨਹੀਂ ਆਪਣੇ ਇਮੋਸ਼ਨਸ ਨੂੰ ਕੰਟਰੋਲ ਕਰ ਪਾ ਰਹੇ ਨਾ, then you need to sit down ਕਿ ਤੁਸੀਂ wrong ਕੀ ਕਰ ਰਹੇ ਆ। and this is when I always tell you guys ਕਿ ਜਿੰਨਾ ਚਿਰ ਤੁਹਾਡੇ ਕੋਲ ਟ੍ਰੇਡਿੰਗ ਜਰਨਲ ਨਹੀਂ ਹੈਗਾ ਨਾ, ਉਹਨਾਂ ਚਿਰ ਤੁਸੀਂ ਕਦੀ ਵੀ ਪ੍ਰੋਫਿਟੇਬਲ ਟ੍ਰੇਡਰ ਬਣੇ ਹੀ ਨਹੀਂ ਸਕਦੇ। ਐਂਡ ਜਿੰਨੇ ਵੀ ਤੁਸੀਂ ਸਾਰੇ ਜਾਣੇ ਮੇਰੀ ਗੱਲ ਸੁਣ ਰਹੇ ਆ ਨਾ, ਇਹ ਦੇਖ ਲਓ, ਆਪਣੇ ਆਪ ਨਾਲ ਗੱਲ ਕਰੋ। ਤੁਹਾਨੂੰ ਮੈਨੂੰ ਵੀ ਨਹੀਂ ਦੱਸਣ ਦੀ ਲੋੜ ਤੁਸੀਂ ਟ੍ਰੇਡ ਜਰਨਲ ਮੇਨਟੇਨ ਜਾਂ ਨਹੀਂ ਕਰਦੇ ਜਾਂ ਨਹੀਂ। ਐਂਡ ਆਈ ਨੋ ਟ੍ਰੇਡਰਸ, ਮੈਂ ਉਹ ਟ੍ਰੇਡਰਸ ਨੂੰ ਜਾਣਦਾ ਆ ਜਿਨ੍ਹਾਂ ਨੇ ਮੇਰੇ ਤੋਂ ਟ੍ਰੇਡਿੰਗ ਸਿੱਖੀ ਆ, ਜਾਂ ਜਿਹੜੇ ਮੇਰੀ ਟ੍ਰੇਡਿੰਗਸ ਲੈ ਰਹੇ ਆ, ਜਿਨ੍ਹਾਂ ਨੇ ਵੀ ਟ੍ਰੇਡਿੰਗ ਜਰਨਲ ਮੇਨਟੇਨ ਕੀਤਾ ਆ, ਦੇ all of them are constantly in profit।
ਦੇ all of them are constant and ਮੈਨੂੰ every day ਮੁੰਡਿਆਂ ਦੇ ਮੈਸੇਜ ਆਉਂਦੇ ਆ, ਕਈ ਹੈਗੇ ਆ ਜਿਹੜੇ ਹੱਲੇ ਵੀ ਟ੍ਰੇਡਿੰਗ ਜਰਨਲ ਦੀ ਮੇਨਟੇਨ ਕਰਦੇ, and that is the time when they start asking me questions ਕਿ ਭਾਜੀ look ਮੈਂ ਇੱਥੇ ਕੀ wrong ਲਿਆ, ਭਾਜੀ ਮੈਂ ਇੱਥੇ ਕੀ wrong ਕਰ ਲਿਆ, then I ask them, I say send me your trading journal, let's see what you're doing wrong, and ਫਿਰ ਉਹ ਹੁੰਦਾ most of them they don't answer me ਕਿਉਂਕਿ ਉਹਨਾਂ ਨੂੰ ਇਹ ਪਤਾ ਹੁੰਦਾ ਕਿ ਭਾਜੀ ਨੇ ਮੈਨੂੰ ਇੱਥੋਂ ਫੜ ਲਿਆ ਕਿ ਮੈਂ ਤਾਂ ਇਹ ਨਹੀਂ ਕਰਦਾ ਪਿਆ, ਮੈਂ ਤਾਂ ਕੋਈ ਸੋਚ ਕੇ ਨਹੀਂ ਟ੍ਰੇਡਿੰਗ ਕਰਦਾ ਪਿਆ, ਮੈਨੂੰ ਤਾਂ ਇਹ ਨਹੀਂ ਪਤਾ ਕਿ ਮੈਂ ਟ੍ਰੇਡ ਖੋਲਿਆ ਕੱਲ ਹੀ ਆ ਕਿਉਂਕਿ ਮੈਂ ਲਿਖਿਆ ਹੀ ਨਹੀਂ ਕਿਤੇ, ਮੈਨੂੰ ਪਤਾ ਹੀ ਨਹੀਂ ਕਦ ਦੀ, ਜਾਂ ਮੈਂ ਇਹ ਸੋਚ ਕੇ ਇਦਾਂ ਕਰ ਲਿਆ, ਮੈਂ ਇਹ ਸੋਚ ਕੇ ਇਦਾਂ ਕਰ ਲਿਆ, ਕਿਉਂਕਿ ਜਦੋਂ ਤੁਸੀਂ ਸੋਚ ਕੇ ਹੀ ਟ੍ਰੇਡਿੰਗ ਕਰੀ ਜਾ ਰਹੇ ਹੋ ਨਾ ਕੱਲੀ, ਜਦ ਵਿਦਆਊਟ ਬੈਕਿੰਗ ਅਪ ਵਿਦ ਇਨਫ ਐਵੀਡੈਂਸ ਕਿ ਤੁਸੀਂ ਕੀ ਰਿਸਰਚ ਕੀਤੀ ਆ, ਕੀ ਸਪੋਰਟ ਆ, ਕੀ ਰੈਜ਼ਿਸਟੈਂਸ ਆ, ਕਿਹੜਾ ਪੈਟਰਨ ਤੁਸੀਂ ਫੋਲੋ ਕਰ ਰਹੇ ਆ, ਕੀ ਸੋਚ ਕੇ ਕਿਹੜੀ ਕੈਂਡਲ ਦੇਖੀ ਤੁਸੀਂ ਜਿਹਦੇ ਨਾਲ ਤੁਸੀਂ ਕਿਆ ਸੋਚਿਆ ਕਿ ਮੈਂ ਟ੍ਰੇਡਿੰਗ ਦੇ ਵਿੱਚ ਆ ਸਕਦਾ ਆ, ਰਾਈਟ, ਜਿੰਨਾ ਚਿਰ ਤੁਸੀਂ ਇਹ ਚੀਜ਼ਾਂ ਨਹੀਂ ਲਿਖਣ ਲੱਗਦੇ ਉਹਨਾਂ ਚਿਰ ਤੁਹਾਨੂੰ ਇਹ ਯਾਦ ਨਹੀਂ ਰਹਿਣੀਆਂ, ਸੋ ਇਸ ਕਰਕੇ ਬਹੁਤ ਇੰਪੋਰਟੈਂਟ ਹੈ ਸਟਾਰਟ ਰਾਈਟਿੰਗ ਇਟ ਡਾਊਨ। ਮਾਰਕੀਟ ਰਿਸਕ ਸਾਰਿਆਂ ਨੂੰ ਵੱਡਾ ਮਾਰਕੀਟ ਰਿਸਕ ਹੁੰਦਾ ਆ ਕਿਉਂਕਿ ਓਬਵੀਅਸਲੀ ਬਹੁਤ ਪ੍ਰਾਈਸ ਮੂਵਮੈਂਟ ਹੁੰਦੀ ਹੈ ਐਵਰੀ ਡੇ, currency pairs trader which can result from change in economic and political conditions, so ਜਿੰਨੀਆਂ ਵੀ ਆਪਾਂ forex exchanges ਦੇ ਵਿੱਚ forex pairs ਦੇ ਨਾਲ ਟ੍ਰੇਡਿੰਗ ਕਰਦੇ ਆ, ਇਹ ਬਹੁਤ ਇੰਪੋਰਟੈਂਟ ਹੁੰਦਾ ਸਾਨੂੰ ਉਸ ਕੰਟਰੀ ਦੀ ਇਕਨੋਮਿਕਲ ਤੇ ਪੋਲੀਟੀਕਲ ਕੰਡੀਸ਼ਨਸ ਦਾ ਪਤਾ ਹੋਣਾ, ਕਿਉਂਕਿ ਇੱਕ ਵੀ ਕੰਡੀਸ਼ਨ ਚੇਂਜ ਹੋਈ ਨਹੀਂ ਤੇ ਉਹ ਕਰੰਸੀ ਜਿਹੜੀ ਆ ਸਾਡੇ ਟ੍ਰੇਡ ਦੇ ਅਗੇਂਸਟ ਆ ਸਕਦੀ, ਸੋ ਇਹ ਸਾਰਿਆਂ ਨੂੰ ਵੱਡਾ ਮਾਰਕੀਟ ਰਿਸਕ ਹੁੰਦਾ ਆ ਕਦੀ ਵੀ ਆਪਾਂ ਟ੍ਰੇਡਿੰਗ ਕਰਦੇ ਆ। ਲਿਕੁਇਡਿਟੀ ਰਿਸਕ ਬਹੁਤ ਹੁੰਦਾ ਆ, ਨੋਰਮਲੀ ਜਦੋਂ ਮਾਰਕੀਟ ਸਾਰੀਆਂ ਨਹੀਂ ਓਪਨ ਹੁੰਦੀਆਂ ਜਾਂ ਰਿਸਕ ਰਿਜ਼ਲਟਿੰਗ ਫਰਮ ਡਿਕਰੀਜ਼ ਲਿਕੁਇਡਿਟੀ ਆਫ ਕਰੰਸੀ ਫੋਰ ਕਰੰਸੀ ਫੇਅਰ, ਕਈ ਵਾਰ ਹੁੰਦਾ ਕਿ ਇੱਕ ਕਰੰਸੀ ਜਿਹੜੀ ਆ ਬਹੁਤ ਜ਼ਿਆਦਾ ਪਪੂਲਰ ਨਹੀਂ ਹੁੰਦੀ, ਬਹੁਤ ਸਾਰੇ ਟ੍ਰੇਡਰ ਨਹੀਂ ਹੁੰਦੇ, ਤੇ ਉਹ ਜਦੋਂ ਕਦੀ ਆਪਾਂ ਟ੍ਰੇਡ ਕਰਨ ਲੱਗ ਪਈਦਾ ਤੇ ਕੋਈ ਇਦਾਂ ਦਾ ਟ੍ਰੇਡਰ ਆ ਜਾਂਦਾ ਕਿ ਵੱਡੀ ਲਿਕੁਇਡਿਟੀ ਲੈ ਕੇ, and that trader can just manipulate that currency for few minutes or few seconds or few hours, ਸੋ ਇਸ ਕਰਕੇ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ ਕਿ ਮਾਰਕੀਟ ਦੇ ਵਿੱਚ ਟ੍ਰੇਡਿੰਗ ਉਦੋਂ ਕਰਨੀ ਜਦੋਂ ਜ਼ਿਆਦਾ ਲਿਕੁਇਡਿਟੀ ਹੁੰਦੀ ਹੈ, ਤਾਂ ਕਿ ਸਾਨੂੰ ਪਤਾ ਹੁੰਦਾ ਆ ਕਿ we all working together, there are loads of traders at the same time in the market trading, ਸੋ ਇਸ ਕਰਕੇ ਬਹੁਤ ਸਾਰੇ ਲੋਕੀ ਕਈ ਵਾਰ ਆਸਟ੍ਰੇਲੀਆ ਨਿਊਜ਼ੀਲੈਂਡ ਤੋਂ ਦੱਸ ਦਿੰਦੇ ਕਿ ਭਾਜੀ ਅਸੀਂ ਜਦੋਂ ਟ੍ਰੇਡਿੰਗ ਕਰੀਦੇ ਸਾਡੇ ਪ੍ਰੋਫਿਟ ਮੂਵਮੈਂਟਸ ਨਹੀਂ ਹੁੰਦੀਆਂ ਜਾਂ ਸਾਡੇ ਟ੍ਰੇਡ ਮੂਵਮੈਂਟਸ ਬਹੁਤ ਜ਼ਿਆਦਾ ਨਹੀਂ ਹੁੰਦੀਆਂ, ਉਹਨਾਂ ਦੇ ਲਈ ਜਿੱਦਾਂ ਤੁਸੀਂ ਜਾਪਾਨ ਦੀ ਮਾਰਕੀਟ ਦੇ ਟਾਈਮ ਜ਼ੋਨ ਨਾਲ ਟ੍ਰੇਡਿੰਗ ਕਰਦੇ ਆ ਜਾਂ ਆਸਟ੍ਰੇਲੀਆ ਨਾਲ ਜਾਂ ਚਾਈਨਾ ਦੇ ਟਾਈਮ ਜ਼ੋਨ ਨਾਲ ਟ੍ਰੇਡਿੰਗ ਕਰਦੇ ਆ, ਤੁਹਾਡੇ ਲਈ ਇੰਪੋਰਟੈਂਟ ਇਹ ਹੁੰਦਾ ਹੈ ਕਿ ਤੁਸੀਂ ਉਦੋਂ ਟ੍ਰੇਡਿੰਗ ਕਰੋ ਜਦੋਂ ਫੰਡਾਮੈਂਟਲਸ ਹੋ ਰਿਹਾ, ਜਦੋਂ ਕੋਈ ਇਕਨੋਮਿਕ ਰਿਜ਼ਲਟਸ ਹੋ ਰਿਹਾ ਆ, ਕਿਉਂਕਿ ਟੈਕਨੀਕਲਸ ਤਾਂ ਮੂਵਮੈਂਟ ਆਉਣੀ ਆ, ਪਰ ਕਿਉਂਕਿ ਲੋ ਲਿਕੁਇਡਿਟੀ ਹੁੰਦੀ ਆ ਕਈ ਵਾਰ ਉਹ ਮੂਵਮੈਂਟ ਨਹੀਂ ਆਉਂਦੀ ਉਸ ਟਾਈਮ ਦੇ ਉੱਤੇ ਜਦੋਂ ਤੁਹਾਡੀ ਮਾਰਕੀਟ ਓਪਨ ਹੁੰਦੀ, ਪਰ ਜਦੋਂ ਯੂਰਪੀਅਨ ਮਾਰਕੀਟ ਓਪਨ ਹੁੰਦੀ ਆ ਉਸ ਵੇਲੇ ਸਾਰਿਆਂ ਨਾਲੋਂ ਜ਼ਿਆਦਾ ਲਿਕੁਇਡਿਟੀ ਆਉਂਦੀ ਐਂਡ ਦੁਨੀਆ ਦੇ ਵਿੱਚ ਸਾਰਿਆਂ ਨਾਲੋਂ ਹਾਈਐਸਟ ਟਾਈਮ ਜਦੋਂ ਲਿਕੁਇਡਿਟੀ ਬਹੁਤ ਪੰਪ ਹੋ ਜਾਂਦੀ ਆ, ਉਹ ਟਾਈਮ ਹੁੰਦਾ ਜਦੋਂ ਅਮਰੀਕਨ ਮਾਰਕੀਟ ਓਵਰਲੈਪ ਕਰਦੀ ਯੂਰਪੀਅਨ ਮਾਰਕੀਟ ਨੂੰ, and that is when we get so much money into the market, and this is when we make the real money actually, ਤਾਂ ਹੀ ਮਾਰਕੀਟ ਬਹੁਤ ਜ਼ਿਆਦਾ volatile ਹੁੰਦੀ ਆ, and this is where all the scalpers come in, ਜਿੰਨੇ ਵੀ ਸਕੈਲਪਰ ਹੁੰਦੇ ਆ ਉਹ ਸਾਰੇ ਇਸੇ ਟਾਈਮ ਦੇ ਉੱਤੇ ਮਾਰਕੀਟ ਦੇ ਵਿੱਚ ਆਉਂਦੇ ਆ। ਐਕਸੈਸਿਵ ਲੀਵਰੇਜ, ਘੱਟ ਲੀਵਰੇਜ ਦੇ ਨਾਲ ਅਕਾਊਂਟ ਸਟਾਰਟ ਕਰੋ ਪਹਿਲਾਂ ਜਦੋਂ ਤੁਸੀਂ ਨਵੇਂ ਹੁੰਦੇ ਆ, 100 to 1 200 to 1, ਡੋਂਟ ਗੋ ਟੂ ਮਚ ਲੀਵਰੇਜ, ਕਿਉਂਕਿ ਜਿੰਨਾ ਜ਼ਿਆਦਾ ਲੀਵਰੇਜ ਹੋਣੀ ਆ ਉਹਨਾਂ ਜ਼ਿਆਦਾ ਤੁਹਾਡਾ ਹੱਥ ਵੱਡਾ ਹੋਈ ਜਾਣਾ ਟ੍ਰੇਡਿੰਗ ਅਕਾਊਂਟ ਸਾਈਜ਼ ਖੋਲਣ ਨੂੰ, ਤੇ ਜਿੰਨੀ ਘੱਟ ਲੀਵਰੇਜ ਨਾਲ ਆ ਸਹੀ ਮਾਰਜਨ ਲੈਵਲ ਨਾਲ ਟ੍ਰੇਡਿੰਗ ਕਰਦੇ ਆ, ਓਨਾ ਹੀ ਤੁਸੀਂ ਥੋੜਾ ਜਿਹਾ ਸੇਫ ਪਲੇ ਕਰੋਗੇ, ਤੁਹਾਡਾ ਓਨਾ ਹੀ ਜਿਹੜਾ ਬੈਲੈਂਸ ਆ ਉਹਨਾਂ ਲੌਂਗ ਲੌਂਗ ਜਾਂਦਾ ਆ ਟ੍ਰੇਡਿੰਗਾਂ ਦੇ ਲਈ। Trading discipline and sound money management principles should always be used when trading, and ਇਹ ਚੀਜ਼ ਜਿਹੜੀ ਮੈਂ ਤੁਹਾਨੂੰ ਇਸ ਟ੍ਰੇਨਿੰਗ ਦੇ ਥਰੂ ਬਾਰ-ਬਾਰ ਦੱਸਣ ਦੀ ਗੱਲ ਕੀਤੀ ਆ ਕਿ ਡਿਸਪਲਿਨ ਤੇ ਉਹਨੂੰ ਮਨੀ ਮੈਨੇਜਮੈਂਟ ਨੂੰ ਲਰਨ ਕਰੋ। ਮਨੀ ਮੈਨੇਜਮੈਂਟ ਜਿਹੜੀ ਮੈਂ ਤੁਹਾਨੂੰ ਚੀਜ਼ਾਂ ਦੱਸ ਹਟਿਆ ਕਿ ਮਾਰਜਨ ਦੇਖਣਾ, ਕਿੰਨੇ ਪਰਸੈਂਟ ਮਾਰਜਨ ਚਾਹੀਦਾ ਆ, ਕਿੰਨੇ ਟ੍ਰੇਡ ਓਪਨ ਕਰਨੇ ਆ, ਕਿਹੜਾ ਲੋਟ ਦਾ ਸਾਈਜ਼ ਹੋਣਾ ਚਾਹੀਦਾ ਆ, and I still feel ਕਿ ਆਪ ਜਿਹੜੀ ਮੈਂ ਟ੍ਰੇਨਿੰਗ ਕਰ ਰਿਹਾ still got lots of things missing, and it's my fault as well, ਪਰ ਕਈ ਵਾਰ ਇਦਾਂ ਹੁੰਦਾ ਕਿ ਤੁਸੀਂ ਜਦੋਂ ਤੁਸੀਂ ਟ੍ਰੇਨਿੰਗ ਕਰਦੇ ਆ then you understand more ਕਿ ਹਾਂ I should have included this, I should have included this, but next time training we will do the same one, but we will have a more bigger training as well, including more things। ਟੈਕਨੋਲੋਜੀ ਰਿਸਕ ਬਹੁਤ ਹੁੰਦਾ ਆ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਤੁਹਾਡਾ ਜਿਹੜਾ ਇੰਟਰਨੈਟ ਕਨੈਕਸ਼ਨ ਸਹੀ ਆ, ਜਾਂ ਜੇ ਤੁਸੀਂ ਬਹੁਤ ਜ਼ਿਆਦਾ ਟ੍ਰੇਡਿੰਗ ਕਰ ਰਹੇ ਆ ਤੇ ਤੁਸੀਂ ਤੁਹਾਡੀ ਕੋਈ ਇਦਾਂ ਦੀ ਆਪਣੀ ਫਿਜ਼ੀਕਲ ਇਦਾਂ ਮੂਵਮੈਂਟ ਹੈ, ਤੁਸੀਂ ਬਾਹਰ ਜਾ ਰਹੇ ਆ ਜਿੱਥੇ ਤੁਹਾਡਾ ਹੋ ਸਕਦਾ ਕਿ ਇੰਟਰਨੈਟ ਨਾ ਹੋਵੇ, you might won't be able to control your trades or ਜਾਂ not be able to change your stop losses ਜਾਂ ਕੁਛ ਇਦਾਂ, ਸੋ ਇਸ ਕਰਕੇ ਸਲੋ ਕਨੈਕਸ਼ਨ ਹੋਣਾ ਬਹੁਤ ਇੰਪੋਰਟੈਂਟ ਆ। ਹਾਰਡਵੇਅਰ, ਸੌਫਟਵੇਅਰ, ਲੈਪਟਾਪ ਤੁਹਾਡਾ ਖਰਾਬ ਆ ਜਾਂ
ਫੋਨ ਤੁਹਾਡਾ ਸਹੀ ਤਰੀਕੇ ਨਾਲ ਨਹੀਂ ਚੱਲਦਾ। ਸੋ ਇਹ ਚੀਜ਼ਾਂ ਬਹੁਤ ਇੰਪੋਰਟੈਂਟ ਹੈ, ਟੈਕਨੋਲੋਜੀ ਨੂੰ ਸਹੀ ਤਰੀਕੇ ਨਾਲ ਵਰਤਣਾ ਇਸ ਚੀਜ਼ ਟ੍ਰੇਡਿੰਗ ਦੇ ਵਿੱਚ। ਇੱਕ ਵੀ ਐਰਰ ਇਹਦੇ 'ਚ ਐਰਰ ਮਾਰਜਨ ਨਹੀਂ ਹੁੰਦਾ। ਤੁਸੀਂ ਇੱਕ ਐਰਰ ਕੀਤੀ ਨਹੀਂ, ਇਟ ਕੈਨ ਵਾਈਪ ਆਊਟ ਯੂਰ ਅਕਾਊਂਟ ਇਨ ਸੈਕਿੰਡਸ। ਫਰਾਡ, ਬਹੁਤ ਸਾਰਾ ਫਰਾਡ ਹੁੰਦਾ ਆ, ਮੈਂ ਤੁਹਾਨੂੰ ਜਿੱਦਾਂ ਦੱਸਦਾ ਰਹਿੰਦਾ ਆ। The industry has been cleaned up consistently, but then again, there are loads of people doing fraud. ਮੇਰੇ ਨਾਂ ਦੇ ਉੱਤੇ ਕਿੰਨੇ ਅਕਾਊਂਟ ਬਣੇ ਆ, doesn't matter how much I keep warning you people, but they still exist, they still message everybody, and there are still people who getting fooled by just on the with the trust ਕਿ ਉਹ ਲੋਕੀ ਮੇਰੇ ਨਾਲ ਗੱਲ ਕਰਦੇ ਆ। ਪਰ ਪ੍ਰੋਬਲਮ ਇਹ ਹੈ ਕਿ ਜਿੰਨਾ ਮਰਜ਼ੀ ਸਮਝਾਈ ਜਾਵਾਂ, ਪਰ not everybody watch every single content I produce, ਸੋ ਇਸ ਕਰਕੇ ਬਹੁਤ ਹਾਰਡ ਹੁੰਦਾ ਆ ਕਈ ਵਾਰ ਤੁਸੀਂ ਕੰਪਲੀਟਲੀ ਫਰਾਡ ਪ੍ਰੂਫ ਬਣਨਾ ਕਿ ਤੁਸੀਂ ਆਪਣੇ ਸਾਰੇ ਜਿੰਨੇ ਫੋਲੋਵਰ ਹੈ ਉਹਨਾਂ ਨੂੰ ਬਚਾ ਸਕੋ। ਇਹ ਬਹੁਤ ਐਜੂਕੇਸ਼ਨ ਬਹੁਤ ਜ਼ਰੂਰੀ ਹੈ, ਇਸ ਕਰਕੇ ਮੈਂ ਹਮੇਸ਼ਾ ਕਹਿੰਦਾ ਨਾ ਬਿਕਮ ਐਜੂਕੇਟਡ। ਥੋੜਾ ਜਿਹਾ ਆਪਣੇ ਆਪ ਨੂੰ ਸੋਚ ਕੇ ਡਿਸੀਜ਼ਨ ਲੈਣੇ ਸ਼ੁਰੂ ਕਰੋ ਲਾਈਫ ਦੇ ਵਿੱਚ। ਜਦੋਂ ਤੁਸੀਂ ਫਰਾਡ ਦੇ ਵਿਕਟਿਮ ਹੁੰਦੇ ਆ ਇਦਾਂ ਦੇ, ਤੁਸੀਂ ਕਿੰਨਾ ਪੈਸਾ ਅਗਲੇ ਨੂੰ ਚੁੱਕ ਕੇ ਦੇ ਦਿੰਦੇ ਆ, ਰਾਈਟ। ਐਂਡ ਯੂ ਡੋਂਟ ਇਵਨ ਰਿਅਲਾਈਜ਼ ਕਿ ਮੈਂ ਪੈਸੇ ਕਮਾਉਣ ਦੇ ਲਈ ਇੰਨੀ ਮਿਹਨਤ ਕਰਦਾ ਆ। ਮੈਂ ਜੇ 100 ਪਾਉਂਡ ਦਿਹਾੜੀ ਦਾ ਕੰਮ ਕਰਕੇ 100 ਪਾਉਂਡ ਕਮਾਇਆ, ਮੈਂ 4-4 500 ਪਾਉਂਡ ਜਿਹੜੀ ਮੇਰੀ 4-5 ਦਿਨ ਦੀ ਕਮਾਈ ਆ, ਮੈਂ ਕਿਸੇ ਨੂੰ 1 ਸੈਕਿੰਡ ਦੇ ਵਿੱਚ ਚੁੱਕ ਕੇ ਦੇ ਦਿੰਦਾ ਆ, ਲਾਲਚ ਦੇ ਵਿੱਚ ਆ ਕੇ, ਕਿਉਂਕਿ ਉਸ ਬੰਦੇ ਨੇ ਮੈਨੂੰ ਕਿਹਾ ਕਿ ਮੈਂ 500 ਮੈਨੂੰ ਪਾਉਂਡ ਦੇ, ਮੈਂ ਤੈਨੂੰ 10,000 ਬਣਾ ਕੇ ਦਿੰਦਾ, ਜਾਂ ਮੈਂ ਤੈਨੂੰ 1500 ਜਾਂ 2500 ਪਾਉਂਡ ਤੈਨੂੰ 5 ਦਿਨ 'ਚ ਦਊਂਗਾ। ਐਂਡ ਤੁਹਾਡਾ ਦਿਮਾਗ ਕੰਪਲੀਟਲੀ ਬੰਦ ਹੋ ਜਾਂਦਾ ਇਹ ਚੀਜ਼ਾਂ ਸੋਚ ਕੇ। ਇਹੀ ਚੀਜ਼ਾਂ ਜਿਹੜੀਆਂ ਤੁਹਾਨੂੰ ਟ੍ਰੇਡਿੰਗ ਦੇ ਵਿੱਚ ਵੀ ਲੈ ਕੇ ਆਉਣੀਆਂ, ਇਹੀ ਚੀਜ਼ਾਂ ਜਿਹੜੀਆਂ ਤੁਹਾਨੂੰ ਟ੍ਰੇਡਿੰਗ ਦੇ ਵਿੱਚ ਲਾਸ ਵੀ ਦਿਵਾਉਂਦੀਆਂ ਆ। ਕਿਉਂਕਿ ਜਿਹੜਾ ਲਾਲਚ ਹੁੰਦਾ ਨਾ, ਲਾਲਚ ਓਨਾ ਚਿਰ ਨਹੀਂ ਬੰਦ ਹੋ ਸਕਦਾ ਜਿੰਨਾ ਚਿਰ ਅਸੀਂ ਪੈਸੇ ਨੂੰ ਆਬਜੈਕਟ ਵਾਂਗੂ ਟ੍ਰੀਟ ਕਰਦੇ। ਜਦੋਂ ਅਸੀਂ ਪੈਸੇ ਨੂੰ ਆਬਜੈਕਟ ਵਾਂਗੂ ਟ੍ਰੀਟ ਕਰਨ ਲੱਗ ਪਏ ਨਾ, ਜਿੰਨਾ ਚਿਰ ਜਦੋਂ ਅਸੀਂ ਪੈਸੇ ਨੂੰ ਪਿਆਰ ਕਰਨਾ ਘੱਟ ਕਰਤਾ, ਉਹਨੂੰ ਆਬਜੈਕਟ ਵਾਂਗੂ ਵਰਤਣਾ ਸ਼ੁਰੂ ਕਰਤਾ ਨਾ, that is when you start making money, my friend। ਐਂਡ ਉਹੀ ਚੀਜ਼ ਆ ਸਾਰਿਆਂ ਨੂੰ ਇੰਪੋਰਟੈਂਟ, ਯੂਰ ਐਜੂਕੇਸ਼ਨ, ਯੂਰ ਡਿਸਪਲਿਨ। ਆਪਣੇ ਆਪ ਨੂੰ ਐਜੂਕੇਟ ਕਰੋ, ਆਪਣੇ ਆਪ ਨੂੰ ਉਸ ਲੈਵਲ ਤੇ ਲੈ ਕੇ ਆਓ ਜੇ ਤੁਹਾਨੂੰ ਪਤਾ ਹੋਵੇ ਕਿ ਮਾਰਕੀਟ ਕੀ ਕਰ ਰਹੀ ਆ, ਮਾਰਕੀਟ ਦੇ ਵਿੱਚ ਆਹ ਰਿਜ਼ਲਟ ਆਉਣਾ ਆ, ਉਹ ਕੀ ਇਫੈਕਟ ਪੈਂਦਾ ਆ। ਇਹ ਛੋਟੀ ਛੋਟੀ ਚੀਜ਼ਾਂ ਹੁੰਦੀਆਂ, ਤੁਸੀਂ ਕਾਪੀ ਮੈਨੂੰ ਜਿੰਨਾ ਮਰਜ਼ੀ ਕਰੀ ਜਾਓ, ਯੂ ਵਿਲ ਸਟਿਲ ਨਾਟ ਬਿਕਮ ਅ ਸਕਸੈਸਫੁਲ ਟ੍ਰੇਡਰ ਜਿੰਨਾ ਚਿਰ ਤੁਸੀਂ ਆਪਣਾ ਦਿਮਾਗ ਆਪ ਨਹੀਂ ਯੂਜ਼ ਕਰਨ ਲੱਗ ਪੈਂਦੇ ਕਿ ਹਾਂ ਜੇ ਭਾਜੀ ਨੇ ਆਹ ਟ੍ਰੇਡ ਪਾਇਆ ਆ, ਮੈਂ ਉਹ ਟ੍ਰੇਡ ਪਾਉਣ ਤੋਂ ਬਾਅਦ ਮੈਂ ਉਹਨੂੰ ਕਿੱਦਾਂ ਹੈਂਡਲ ਕਰਨਾ ਹੈ। ਬਹੁਤ ਸਾਰੇ ਲੋਕੀ ਕਈ ਵਾਰ ਸੇਮ ਟ੍ਰੇਡ ਹੈ ਜਿਹੜੇ ਅਸੀਂ ਟ੍ਰਾਇਲਿੰਗ ਸਟਾਪ ਲਾਸ ਟਾਈਮ ਤੇ ਚੇਂਜ ਕਰਕੇ ਉਹਨੂੰ ਲਾਸ ਹੋਣ ਤੋਂ ਬਚਾ ਲੈਂਦੇ, ਪਰ ਬਹੁਤ ਸਾਰੇ ਟ੍ਰੇਡਰ ਜਿਹੜੇ ਨਹੀਂ ਇਹ ਚੀਜ਼ਾਂ ਕਰਦੇ ਜਾਂ ਨਹੀਂ ਐਕਟ ਕਰਦੇ ਕੁਇਕਲੀ, they end up hitting the stop losses, and then when I share the profit, and then they start saying, oh ਭਾਜੀ ਮੇਰਾ ਤਾਂ stop loss hit ਹੋ ਗਿਆ, ਮੇਰਾ stop loss hit ਹੋ ਗਿਆ। So it's a different way how I trade, different way every individual trade with me। ਸੋ ਇਸ ਕਰਕੇ ਜਦੋਂ ਵੀ ਤੁਸੀਂ ਟ੍ਰੇਡਿੰਗ ਕਰਦੇ ਆ, ਮੇਕ ਸ਼ੋਰ ਕਿ ਤੁਸੀਂ ਅਵੇਅਰ ਆ, ਤੁਹਾਡੇ ਅਰਾਊਂਡ ਤੁਹਾਡੇ ਕੋਲ ਕੋਈ ਟੈਕਨੋਲੋਜੀ ਰਿਸਕ ਨਹੀਂ ਹੈਗਾ, ਤੁਹਾਡੇ ਕੋਲ ਤੁਹਾਨੂੰ ਪਤਾ ਹੈ ਕਿ ਤੁਹਾਡੇ ਟ੍ਰੇਡਸ ਕਿਸ ਲੈਵਲ ਤੇ ਮੂਵ ਹੋ ਰਿਹਾ, ਕੋਈ ਫੰਡਾਮੈਂਟਲ ਨਹੀਂ ਹੈਗਾ, ਇਵੈਂਟ ਨਹੀਂ ਹੋ ਰਿਹਾ ਜਿਹਦੇ ਨਾਲ ਮਾਰਕੀਟ ਵੋਲੇਟਾਈਲ ਹੋ ਸਕਦੀ ਆ। ਠੀਕ ਹੈ ਗਾਇਸ, ਸੋ ਇਫ ਯੂ ਗਾਇਸ ਗੋਟ ਐਨੀ ਕੁਐਸਚਨਸ, I'm happy to answer it now। That's it. This is all। It's not about me, it's I can only share how I learn। ਮੈਂ ਤਾਂ ਆਪਣੀਆਂ ਮਿਸਟੇਕਸ ਤੋਂ ਜੋ ਲਰਨ ਕੀਤਾ ਮੈਂ ਉਹੀ ਤੁਹਾਡੇ ਨਾਲ ਸ਼ੇਅਰ ਕਰਦਾ ਹਾਂ, and that is very important। ਮੈਂ ਬਹੁਤ ਖੁਸ਼ ਹੁੰਦਾ ਜਦੋਂ ਬਹੁਤ ਸਾਰੇ ਮੁੰਡੇ ਜਿਹੜੇ ਟ੍ਰੇਡ ਕਰਦੇ, ਕੁੜੀਆਂ ਟ੍ਰੇਡ ਕਰਦੀਆਂ, when they send me message ਕਿ look ਭਾਜੀ I learn this from you, I learn this from you, and it makes me happy। Not everybody comes back to me, ਪਰ ਜਿਹੜੇ ਵੀ ਆਉਂਦੇ ਆ ਮੇਰੇ ਕੋਲ, it just makes me happy thinking ਕਿ yeah, I'm doing something right, definitely। At the start of the trading ਦੇ ਸਾਰਿਆਂ ਨਾਲ ਪਹਿਲਾਂ ਜਿਹੜੀ ਐਪ ਮੈਂ ਯੂਜ਼ ਕਰਦਾ investing.com, and that is when I see ਕਿ ਮਾਰਕੀਟ ਦੇ ਵਿੱਚ ਜਿੰਨੇ ਵੀ ਇੰਡੈਕਸਿਸ ਆ ਏਸ਼ੀਅਨ ਮਾਰਕੀਟਸ ਦੇ ਵਿੱਚ ਕਿੱਦਾਂ ਆ, ਕਿਉਂਕਿ ਇੰਡੈਕਸਿਸ ਦੇ ਨੰਬਰ ਹੀ ਨਾਟ ਈਵਨ ਨੰਬਰ, ਉਹਨਾਂ ਦੀਆਂ ਆਲ ਡੇ ਦੀ ਜਿਹੜੀ ਕਲਰ ਹੁੰਦਾ ਆ, ਪਰਫਾਰਮੈਂਸ ਹੁੰਦੀ, ਰੈੱਡ ਆ ਜਾਂ ਗ੍ਰੀਨ ਆ। ਮੋਸਟਲੀ ਪਹਿਲਾਂ ਮੈਂ ਨੰਬਰ ਦੇ ਦਿੰਦਾ ਸੀ, ਪਰ ਹੌਲੀ ਹੌਲੀ ਹੁਣ ਮੈਨੂੰ ਇੰਨਾ ਦਿਮਾਗ ਦੇ ਵਿੱਚ ਆ ਗਈ ਚੀਜ਼ ਕਿ I just look for the green or red numbers, ਕਿ ਨੰਬਰ ਰੈੱਡ ਆ ਮਤਲਬ ਮਾਰਕੀਟ ਦੇ ਵਿੱਚ ਕੁਝ ਬੈਡ ਹੋਇਆ, then I start digging deep ਕਿ ਕੀ ਬੈਡ ਨਿਊਜ਼ ਆ। ਜੇ ਨੰਬਰ ਗ੍ਰੀਨ ਆ, then I start looking at news ਕਿ ਕਿਹੜੀ ਰੀਜ਼ਨ ਆ ਜਿਹਦੇ ਨਾਲ ਮਾਰਕੀਟ ਗ੍ਰੀਨ ਆ ਏਸ਼ੀਆ ਦੀ, ਤੇ ਉਹਦੇ ਨਾਲ ਕੀ ਇਫੈਕਟ ਹੋ ਸਕਦਾ ਯੂਰਪੀਅਨ ਮਾਰਕੀਟ ਤੇ USA ਮਾਰਕੀਟ ਦੇ ਉੱਤੇ। Fear and greed index, no, they don't help really। They can help, ਜਿੱਦਾਂ ਕ੍ਰਿਪਟੋ ਦੇ ਵਿੱਚ ਉਹ ਬਹੁਤ ਜ਼ਿਆਦਾ ਯੂਜ਼ ਹੁੰਦਾ ਆ, ਪਰ fear and greed index is just like kind of ਸਾਨੂੰ ਇੱਕ ਸਾਈਨ ਆ ਉਹ ਮਿਲਦਾ ਕਿ ਲੋਕੀ ਕਿੰਨੇ ਖਰੀਦ ਰਹੇ ਆ ਜਾਂ ਕਿੰਨੇ ਲੋਕੀ ਫੇਅਰਫੁਲ ਆ ਜਿਹੜੇ ਵੇਚ ਰਹੇ ਆ, ਰਾਈਟ।
it's the same like you watching the volume indicator ਕਿ volume indicator ਦੇਖਦੇ ਜੇ ਤੁਹਾਨੂੰ ਪਤਾ ਲੱਗਦਾ ਕਿ ਇੰਨੇ ਲੋਕੀ ਵੇਚ ਰਹੇ ਆ ਮਾਰਕੀਟ ਦੇ ਵਿੱਚ ਇੰਨੇ ਲੋਕੀ ਖਰੀਦ ਰਹੇ ਆ fear and greed index is the same ਪਰ greed ਉਹ ਤਾਂ ਸਿੰਪਲ ਹੁੰਦਾ ਕਿ ਜਦੋਂ ਮਾਰਕੀਟ ਦੇ ਵਿੱਚ ਸਾਰੇ ਇੰਡੈਕਸਿਸ ਡਾਊਨ ਆ means there is a fear ਮਾਰਕੀਟ ਦੇ ਵਿੱਚ ਸਾਰਾ ਸਟਾਕ ਡਾਊਨ ਆ you know that mean there is a fear so ਜਦੋਂ ਮਾਰਕੀਟ ਸਾਰੀ green ਆ that mean it's a greed people are greedy they buying it now that's all fear and greed index is. Definitely. I'm gonna do more webinars. Definitely. I'm planning some more. So give me some ideas. Send me on Telegram. I'm gonna make a note. ਮੈਂ ਹੁਣ actually next webinar ਜਿਹੜਾ ਕਰਨਾ ਹੈ ਮੈਂ obviously ਤੁਸੀਂ ਲੋਕੀ ਤਾਂ ਸਾਰੇ mostly trading ਕਰਦੇ ਆ ਪਰ ਮੈਂ ਉਹਨਾਂ ਲਈ ਕਰਨਾ ਹੈ ਜਿਹੜੇ ਲੋਕੀ actually ਮੈਨੂੰ ਹਮੇਸ਼ਾ ਪੁੱਛਦੇ ਰਹਿੰਦੇ ਭਾਜੀ ਕਿਹੜੀ ਚੀਜ਼ ਚਾਹੀਦੀ ਆ ਕਿੱਦਾਂ trading ਕਰਨੀ ਆ ਸਾਨੂੰ ਕੀ ਪਤਾ ਹੋਣਾ ਚਾਹੀਦਾ ਆ trading ਦੇ ਵਿੱਚ you know ਜਿਹੜੇ ਲੋਕੀ ਜਿਨ੍ਹਾਂ ਨੇ ਪਹਿਲਾਂ ਕਦੀ trading ਨਹੀਂ ਕੀਤੀ so that's the first you know I'm gonna do the next one basically so ਉਸ ਤੋਂ ਬਾਅਦ we will carry on following the you know small tradings ਏਦਾਂ ਵੀ good broker obviously the best one I think I use legacy always I would say legacy ਜਿਹੜਾ simple no fuss broker use ਕੀਤਾ ਹੈ ਪਰ ਹਾਂ ਬਹੁਤ ਸਾਰੇ ਲੋਕਾਂ ਨੂੰ ਥੋੜੀ deposit ਤੇ withdrawal ਚ ਕਈ ਵਾਰ ਪ੍ਰੋਬਲਮ ਆਉਂਦੀ ਹੈ legacy ਦੇ ਨਾਲ but other than that they pretty much but vintage is the best one as well actually sorry yeah I shouldn't have said that but vintage is the best one actually ਕਿਉਂਕਿ ਮੈਂ ਹੁਣ vintage ਜ਼ਿਆਦਾ use ਕਰਦਾ ਆ ਹੁਣ ਵੀ ਤੇ vintage is quite good broker as well vintage ਦੇ ਨਾਲ ਇੱਕ ਤਾਂ obviously ਛੋਟੀ trading ਕਰ ਸਕਦੇ ਆ ਛੋਟੇ micro lots ਦੇ ਨਾਲ ਦੂਜਾ their money management is very simple website ਤੇ ਜਾਓ withdraw request ਪਾਓ and that's it the money is in your account in 2-3 days you know deposit ਕਰਨੀ ਹੈ obviously I don't do it now ਪਰ ਬਹੁਤ ਸਾਰੇ ਲੋਕੀ ਆ ਜਿਹੜੇ ਹਰੇਕ ਡਿਪੈਂਡ ਕਰਦਾ ਹੁੰਦਾ ਕਿਹੜੀ ਕੰਟਰੀ ਦੇ ਵਿੱਚ ਆ ਤੁਸੀਂ ਜੇ ਤਾਂ ਉਹ ਉੱਥੇ ਕੰਟਰੀ ਦੇ ਵਿੱਚ ਰੈਗੂਲੇਟਡ ਆ then it's very smooth process to really deposit the money ਪਰ ਅੱਜ ਕੱਲ ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ ਜਿਹੜੀਆਂ ਬੈਂਕਾਂ ਆ ਉਹ ਟਰਬਲ ਕ੍ਰੀਏਟ ਕਰਨ ਲੱਗ ਪਈਆਂ ਆ so this is why they start controlling the declining your deposits and all that all things as well so ਇਹ ਚੀਜ਼ਾਂ ਬਹੁਤ ਧਿਆਨ ਦੇ ਨਾਲ ਰਿਹਾ ਕਰੋ ਕਿ ਕਿਹੜੀ ਬੈਂਕ ਯੂਜ਼ ਕਰਦੇ ਆ ਕਿਹੜੀ ਬੈਂਕ ਕ੍ਰਿਪਟੋ ਫ੍ਰੈਂਡਲੀ ਆ ਕਿਹੜੀ ਬੈਂਕ ਜਿਹੜੀ ਆ ਤੁਹਾਨੂੰ ਇਹ ਚੀਜ਼ਾਂ ਅਲਾਉ ਕਰਦੀ ਆ maybe just have one account with those kind of banks order blocks I normally use trade 212 ਟ੍ਰੇਡ 212 ਦੇ ਵਿੱਚ ਬਹੁਤ ਵਧੀਆ ਆਉਂਦਾ ਹੈ ਉਹਦੇ ਚ ਦਾ ਪਰਸੈਂਟੇਜ ਆ ਜਾਂਦੀ ਕਿ ਕਿੰਨੇ ਬਾਇਰਸ ਆ ਕਿੰਨੇ ਸੈਲਰਸ ਆ there's an indicator on ਮੈਨੂੰ ਨਾਂ ਨਹੀਂ ਪਤਾ ਇੰਡੀਕੇਟਰ ਦਾ ਪਰ I try to find it ਕੀ ਉਹਦਾ ਨਾਂ ਆ you can go on trading view maps ਦੇ ਉੱਤੇ ਤੇ ਉੱਥੇ ਉਹ ਇੰਡੀਕੇਟਰ ਵੀ ਅਪਲਾਈ ਕਰ ਸਕਦੇ ਤੁਸੀਂ ਟ੍ਰੇਡਿੰਗ ਬਲੌਕਸ ਦੇਖਣ ਦੇ ਲਈ I never look at it to be honest ਮੈਂ ਨਹੀਂ ਕਰੀਦਾ normally used to see volume indicator before ਪਰ ਮੈਂ ਹੁਣ ਤਾਂ volume indicator ਨਹੀਂ ਦੇਖਦਾ mainly look at ਜ਼ਿਆਦਾ average moving averages ਤੇ you know support and resistance and mainly I make my decision with the fundamentals now as well ਕਿ ਕਿੱਦਾਂ fundamentals ਹੋਣੇ ਆ ਕਿੱਦਾਂ market move ਹੋ ਸਕਦੀ ਆ you can open 2-3 trades with 500 until margin go below 200 ਸਿਮਨਜੀਤ ਜ਼ਰੂਰੀ ਨਹੀਂ ਹੈਗਾ ਇਹ ਡਿਪੈਂਡ ਕਰਦਾ ਤੁਸੀਂ ਸਾਈਜ਼ ਕਿਹੜਾ ਟ੍ਰੇਡ ਓਪਨ ਕਰ ਰਹੇ ਆ ਜੇ ਤੁਸੀਂ 0.01 ਸਾਈਜ਼ ਦੇ ਨਾਲ ਟ੍ਰੇਡ ਓਪਨ ਕਰ ਰਹੇ ਆ ਐਂਡ ਆਈ ਐਮ ਸ਼ੋਰ ਈਵਨ $250 ਦੇ ਅਕਾਊਂਟ ਦੇ ਨਾਲ ਵੀ ਤੁਸੀਂ 4-5 ਟ੍ਰੇਡ ਓਪਨ ਕਰ ਸਕਦੇ ਆ ਸੋ $500 ਦੇ ਨਾਲ ਤਾਂ ਤੁਸੀਂ 7-8 ਟ੍ਰੇਡ ਈਜ਼ੀਲੀ ਕਰ ਸਕਦੇ ਆ ਪਰ ਉਹ ਡਿਪੈਂਡ ਕਰਦਾ ਹੁੰਦਾ ਸਾਈਜ਼ ਤੇ ਕਿਹੜਾ ਟ੍ਰੇਡ ਕਰ ਰਹੇ ਆ ਮਤਲਬ ਕਿਹੜੀ ਪੇਅਰ ਦਾ ਟ੍ਰੇਡ ਕਰ ਰਹੇ ਆ ਪਰ ਮੇਰੇ ਹਿਸਾਬ ਨਾਲ $500 ਬਹੁਤ ਹੁੰਦਾ ਆ 5-7 ਟ੍ਰੇਡ ਈਜ਼ੀਲੀ ਕਰਨ ਦੇ ਲਈ ਕਿਉਂਕਿ ਮੈਂ ਕਈ ਵਾਰ ਮੈਂ ਆਪਣੇ ਮੁੰਡੇ ਲਈ for my son I was recently doing it so I do like check all these things ਕਈ ਵਾਰ ਉਹ ਜੋ ਟ੍ਰੇਡਿੰਗ ਕਰਦਾ ਹੁੰਦਾ ਤਾਂ he does have sometime you know bigger more trades basically ਮਾਈਂਡਸੈਟ ਗੈਰੀ ਇੱਕੋ ਚੀਜ਼ ਆ ਜਿਹੜੀ ਚੀਜ਼ ਵੀਰੇ ਮੈਂ ਤੁਹਾਨੂੰ ਟ੍ਰੇਡਿੰਗ ਦੇ ਵਿੱਚ ਦੱਸਣ ਦੀ ਗੱਲ ਕੀਤੀ ਆ ਮਾਈਂਡਸੈਟ ਇਹੀ ਆ ਕਿ ਆਪਣੇ ਆਪ ਨੂੰ ਡਿਸਪਲਿਨ ਕਰੋ ਡਿਸਪਲਿਨ ਕਰਨ ਦੇ ਲਈ ਟ੍ਰੇਡਿੰਗ ਜਰਨਲ ਬਣਾਓ ਜੇ ਤੁਸੀਂ ਟ੍ਰੇਡਿੰਗ ਜਰਨਲ ਨਹੀਂ ਨਾ ਬਣਾਉਂਦੇ ਤੁਹਾਡਾ ਮਾਈਂਡਸੈਟ ਕਦੀ ਵੀ ਨਹੀਂ ਆਉਣਾ ਸਹੀ ਤਰੀਕੇ ਦੇ ਨਾਲ ਜਦੋਂ ਤੁਸੀਂ ਟ੍ਰੇਡਿੰਗ ਜਰਨਲ ਦੇ ਵਿੱਚ ਰਿਕਾਰਡ ਕਰਨ ਲੱਗ ਪਏ ਐਵਰੀਡੇ ਤੁਸੀਂ ਕੀ ਟ੍ਰੇਡ ਕਰਦੇ ਆ ਜਸਟ ਲਾਈਕ ਐਨੀ ਬਿਜ਼ਨਸ ਬੁੱਕ
ਕੋਈ ਵੀ ਬਿਜ਼ਨਸ ਕਰਦੇ ਆ, ਤੁਸੀਂ ਕਿਸੇ ਕੰਪਨੀ ਦੇ ਲਈ ਕੰਮ ਕਰਦੇ ਆ, ਤੁਸੀਂ ਰੋਜ਼ ਆਪਣਾ ਹਿਸਾਬ ਕਿਤਾਬ ਰੱਖਦੇ ਆ ਨਾ। ਟ੍ਰੇਡਿੰਗ ਵੀ ਇਦਾਂ ਹੀ ਆ, ਇਹਦੇ 'ਚ ਵੀ ਰੋਜ਼ ਦਾ ਆਪਣਾ ਹਿਸਾਬ ਕਿਤਾਬ ਕਰੋ ਰੱਖੋ ਤੇ ਤੁਹਾਨੂੰ ਡਿਸਪਲਿਨ ਆਪਣੇ ਆਪ ਹੀ ਆਉਣ ਲੱਗ ਪੈਣਾ ਕਿ ਮੇਰਾ ਇੰਨਾ ਮਾਰਜਨ ਰਹਿਣਾ ਚਾਹੀਦਾ ਆ, ਆਹ ਮਾਰਜਨ ਤੋਂ ਮੈਂ ਥੱਲੇ ਨਹੀਂ ਡਰੋਪ ਹੋਣਾ, ਇੰਨਾ ਮੈਕਸਿਮਮ ਲੋਟ ਮੈਂ ਟ੍ਰੇਡ ਦਾ ਯੂਜ਼ ਕਰਨਾ ਆ, ਉਹ ਤੋਂ ਥੱਲੇ ਨਹੀਂ ਡਰੋਪ ਹੋਣਾ। ਸੋ ਜਦੋਂ ਤੁਸੀਂ ਇਹ ਥੋੜੇ ਜਿਹੇ ਪੁਆਇੰਟ ਆਪਣੀਆਂ ਬਾਉਂਡਰੀਆਂ ਸੈੱਟ ਕਰ ਲੈਂਦੇ ਨਾ ਟ੍ਰੇਡਿੰਗ ਦੇ ਵਿੱਚ, ਤੁਹਾਡਾ ਡਿਸਪਲਿਨ ਇੰਪਲੀਮੈਂਟ ਹੋ ਗਿਆ। ਦੈਨ ਉਸ ਡਿਸਪਲਿਨ ਨੂੰ ਜਦੋਂ ਤੁਸੀਂ ਬ੍ਰੇਕ ਨਹੀਂ ਹੋਣ ਦਿੰਦੇ, that is when you control your fear and greed as well। ਇਹ ਜਿਹੜੀ ਚੀਜ਼ਾਂ ਆ, ਇਹ ਤੁਸੀਂ ਮੈਂ ਇੱਕ ਹੋਰ ਐਕਚੁਅਲੀ I'm talking in a more I'm working on a presentation in bit more depth with how to control fear, how to control greed। ਪਰ overall scenario ਇਹ ਹੁੰਦਾ ਆ ਕਿ once you being a disciplined trader, ਤੁਹਾਡਾ fear and greed ਆਪਣੇ ਆਪ ਕੰਟਰੋਲ 'ਚ ਆ ਜਾਂਦਾ। ਤੇ disciplined trader ਉਦੋਂ ਬਣ ਸਕਦੇ ਆ when you know you set your boundaries ਕਿ ਮੈਂ ਇਹਨਾਂ boundaries ਨੂੰ ਕਦੀ ਵੀ ਤੋੜਨਾ ਨਹੀਂ। ਤੇ ਉਹ ਬਾਉਂਡਰੀਜ਼ ਉਦੋਂ ਨਹੀਂ ਟੁੱਟਦੀਆਂ ਜਦੋਂ ਤੁਸੀਂ ਲਿਖਣ ਲੱਗ ਪੈਂਦੇ ਆ। ਤੇ ਉਸੇ ਟਾਈਮ ਤੇ ਤੁਹਾਨੂੰ ਉਹ ਬਾਉਂਡਰੀਜ਼ ਯਾਦ ਰਹਿੰਦੀਆਂ ਜਦੋਂ ਤੁਸੀਂ ਲਿਖੀਆਂ ਹੁੰਦੀਆਂ ਆ, ਤੁਹਾਡੇ ਸਾਹਮਣੇ ਲੱਗੀਆਂ ਹੁੰਦੀਆਂ ਕਿ ਹਾਂ ਮੈਂ ਆਹ ਬਾਉਂਡਰੀਜ਼ ਨਹੀਂ ਤੋੜਨੀਆਂ ਆਪਣੀਆਂ। ਐਂਡ that is it's all linked। ਤੁਸੀਂ ਇੱਕ ਇੱਕ ਕਰਕੇ ਉਹਨੂੰ ਗਰੋ ਕਰ ਸਕਦੇ ਆ। Yeah, moving averages obviously I use 200-day, 50-day and 20-day moving averages mostly। I used to use MACD, Fib before, ਪਰ ਹੁਣ ਨਹੀਂ ਮੈਂ ਇੰਨਾ ਜ਼ਿਆਦਾ ਯੂਜ਼ ਕਰਦਾ। These indicators are sometimes confusing as well, so ਇਸ ਕਰਕੇ don't try to use so many indicators as well। ਇੱਕ ਦੋ indicator, 3 indicator maximum, not more than that। FBG, sorry ਜਸਕੀਰ, ਮੈਨੂੰ ਸਮਝ ਨਹੀਂ ਲੱਗੀ what you mean by FBG। I think ਆਪਾਂ ਜਿਹੜਾ US data ਆ, I haven't had a look what you mean। Gold is still going up। Let me see। ਮੈਂ ਅੱਜ ਜ਼ਿਆਦਾਤਰ busy ਰਿਹਾ putting a presentation together and everything। So it's only consumer confidence, so it's not a big deal, consumer confidence। So many different numbers they get together and they make it, they affect the economy। ਪਰ consumer confidence is a good sign ਕਿ ਜਿਹੜੇ consumers ਆ ਉਹ confident ਆ ਹੱਲੇ ਵੀ market ਦੇ ਵਿੱਚ, ਹੱਲੇ ਵੀ they trust ਕਿ ਕਿੱਦਾਂ market function ਕਰ ਰਹੀ ਆ। ਪਰ then again if you look at it opposite, ਜਿਹੜੇ indexes ਆ ਸਾਰੇ red ਆ ਅੱਜ। US 30 lost 0.35%, US 500 lost 0.40%, Dow Jones lost 0.35%। So S&P 500 lost 0.41%। ਸੋ ਇਸ ਕਰਕੇ ਮਾਰਕੀਟ ਜਿਹੜੀ ਹੈ ਜ਼ਰੂਰੀ ਨਹੀਂ ਹੁੰਦਾ ਕਿ ਹਰ ਵਾਰੀ ਰਿਐਕਟ ਕਰਦੀ ਆ ਸਹੀ ਤਰੀਕੇ ਦੇ ਨਾਲ ਜਿੱਦਾਂ ਨੰਬਰਸ ਆਉਂਦੇ ਆ। ਕਈ ਵਾਰ ਮਾਰਕੀਟ ਡਸ affect other way around as well। So gold at the moment is only because of the banking crisis and all this crypto issues happening। So ਉਸ ਕਰਕੇ ਬਿਟਕੋਇਨ ਤੇ ਗੋਲਡ ਜਿਹੜੇ ਆ ਉਹ completely independent ਆ ਮਾਰਕੀਟ ਦੇ ਨਾਲੋਂ at the moment। Gaurav, once you start writing down, ਫਿਰ ਕੁਛ ਨਹੀਂ ਚਿੱਤੇ ਭੁੱਲਦਾ। ਮਾਰਜਨ ਪਰਸੈਂਟ ਕਿੱਥੋਂ ਪਤਾ ਲੱਗਦਾ ਆ ਵੀਰੇ? ਇਟਸ ਔਨ ਯੂਰ ਐਪ। ਤੁਹਾਡਾ ਜਿਹੜਾ ਐਪ ਆ ਜਿੱਥੇ ਤੁਹਾਡਾ ਬੈਲੈਂਸ ਹੁੰਦਾ ਆ, ਮਾਰਜਨ ਹੁੰਦਾ, ਇਕੁਇਟੀ ਹੁੰਦੀ ਆ, ਉੱਥੇ ਮਾਰਜਨ ਲੈਵਲ ਵੀ ਹੁੰਦਾ ਉਹਦੇ ਨਾਲ ਹੀ। ਮੈਂ ਤੁਹਾਨੂੰ ਦਿਖਾ ਲਈ ਤੁਸੀਂ ਪਿਕਚਰ ਟ੍ਰੇਨਿੰਗ ਦੇ ਵਿੱਚ। My son is also been learning doing baby pips course। Yeah, that's good। If he's learning on baby pips, make him use a demo account। ਉਦੋਂ ਇੱਕ $1000 ਪਾ ਕੇ ਜਿੱਦਾਂ ਡੈਮੋ ਦੇ ਵਿੱਚ let him trade on demo and learn the strategies, learn the different way of looking at charts and everything। Gaurav, I think that's just you being lazy। ਮੈਂ ਹੋਰ ਕੀ ਕਹਿ ਸਕਦਾ ਜੇ ਸਮਝ ਨਹੀਂ ਆਉਂਦੀ। Because as I said, trading is not for everyone as well। ਕਈ ਵਾਰ ਜੇ ਤੁਸੀਂ ਬਹੁਤ ਐਫਰਟ ਪਾ ਕੇ ਵੀ ਨਹੀਂ ਸਮਝ ਆਉਂਦੀ, maybe either you're not learning it from your heart, either it's just not for you। Template, you just go on Google, Karan। just go on Google and search for it, trading template। ਬਹੁਤ ਸਾਰੀਆਂ ਵੈਬਸਾਈਟ ਆ ਜਾਂਦੀਆਂ ਉੱਥੇ ਜਿਹੜੇ ਟ੍ਰੇਡਿੰਗ template download ਕਰ ਸਕਦੇ ਆ। Dhruv, I never used that lunar ago indicator।
So but as I said, the indicators are, as long as you understand the in-depth knowledge ki oh ki ਕਰਦੇ ਆ ਕੀ information ਦਿੰਦੇ ਆ, it's fine for you to use as long as you know using too many indicators. Vintage ਨਹੀਂ, ਆਸਟ੍ਰੇਲੀਆ ਦੇ ਵਿੱਚ FP ਮਾਰਕੀਟ ਚੱਲਦੀ ਆ। Oh, fair value gap. Fair value gap. I don't know how I can. I really don't know much in depth. Like the ki obviously normally ਤਾਂ ਹੁੰਦਾ ਕਿ I just can't even find words to actually really explain it. Let me look for something if I can find something better. Because normally obviously when the markets go it's like a low liquidity, isn't it? Let me see. Maybe I can address that issue separately. Fair value gap, it's quite a longer, I need to look into more in depth as well. But ਮੈਂ ਕਦੀ ਨਹੀਂ ਇਹ ਚੀਜ਼ਾਂ use ਕਰਦਾ ਹੁੰਦਾ। I don't really look that, you know, in depth. ਮੇਰਾ ਲੋਕਾਂ ਨੂੰ ਸਿਰਫ ਸਾਰਿਆਂ ਨੂੰ ਇਹ ਦੱਸਦਾ ਹੁੰਦਾ ਮੈਂ ਬਾਰ-ਬਾਰ ਕਿ ਟ੍ਰੇਡਿੰਗ ਨੂੰ ਇੰਨੀ ਕੰਪਲਿਕੇਟਡ ਨਾ ਬਣਾਓ। ਇਹ ਬਹੁਤ ਸਾਰੇ ਇੰਡੀਕੇਟਰਸ ਆ ਲੋਕਾਂ ਨੇ ਆਪਣੇ ਪੈਸੇ ਬਣਾਉਣ ਦੇ ਲਈ ਜਾਂ ਸੈਲ ਕਰਨ ਦੇ ਲਈ ਸੌਫਟਵੇਅਰ ਡਿਵੈਲਪਮੈਂਟਸ ਐਂਡ ਆਲ ਦੈਟ, ਉਹਨਾਂ ਨੇ ਬਹੁਤ ਸਾਰੇ ਇਦਾਂ ਦੇ ਇੰਡੀਕੇਟਰ ਬਣਾਏ ਜਿੱਥੇ ਬਹੁਤ ਸਾਰਾ ਡੇਟਾ ਇਕੱਠਾ ਹੁੰਦਾ ਆ। ਨੋਰਮਲੀ ਕਈ ਗੈਪਸ ਜਿਹੜੇ ਹੁੰਦੇ ਆ, ਇਟ ਹੈਪਨਸ ਐਟ ਦ ਵੀਕਐਂਡ, ਕਿ ਆਪਾਂ ਜਦੋਂ ਵੀਕਐਂਡ ਤੇ ਜਿਹੜੇ ਟਾਈਮ ਦੇ ਉੱਤੇ ਮਾਰਕੀਟ ਕਲੋਜ਼ ਹੋਈ ਆ ਤੇ ਜਿਹੜੇ ਟਾਈਮ ਦੇ ਉੱਤੇ ਦੂਜੇ ਦਿਨ ਮਾਰਕੀਟ ਵੀਕਐਂਡ ਤੋਂ ਬਾਅਦ ਮਾਰਕੀਟ ਓਪਨ ਹੋਈ, ਦੇयर इज अ बिग ਗੈਪ ਬਿਟਵੀਨ ਉਹ ਪ੍ਰਾਈਸ ਗੈਪ ਬਣ ਜਾਂਦਾ ਹੁੰਦਾ ਜਦੋਂ ਓਬਵੀਅਸਲੀ ਦ ਮਾਰਕੀਟਸ ਆਰ ਸ਼ਟ। ਪਰ ਕਿਉਂਕਿ ਮੂਵਮੈਂਟ ਤਾਂ ਪ੍ਰਾਈਸ ਫੇ ਵੀ ਹੁੰਦੀ ਆ, ਐਂਡ ਦੈਨ ਵੈਨ ਗੋਣਾ ਮਾਰਕੀਟ ਗੋਣਾ ਓਪਨ, ਉਹ ਜਿਹੜੀ ਮੂਵਮੈਂਟ ਹੋਈ ਹੁੰਦੀ ਆ, ਦੈਟ ਮੇਕਸ ਅ ਬਿਗਰ ਗੈਪ ਐਸ ਵੈਲ। ਸੋ ਇਸ ਕਰਕੇ ਇਹ ਜਿਹੜੀ ਛੋਟੀ ਛੋਟੀ ਚੀਜ਼ਾਂ ਹੁੰਦੀਆਂ ਇਹਨਾਂ 'ਚ ਕਨਫਿਊਜ਼ ਨਹੀਂ ਹੋਣ ਦੇਈਦਾ ਹੁੰਦਾ ਆਪਣੇ ਆਪ ਨੂੰ। ਇਟਸ ਜਸਟ ਅ ਨੋਰਮਲ ਮੂਵਮੈਂਟ। ਗੋ ਵਿਦ ਦ ਪ੍ਰਾਈਸ ਐਕਸ਼ਨ। ਪ੍ਰਾਈਸ ਐਕਸ਼ਨ ਬਹੁਤ ਇੰਪੋਰਟੈਂਟ ਹੁੰਦਾ ਆ। Go with the price action, learn the technicals, keep your chart simple, plain, you know, know your fundamentals and trade. Don't complicate it। मैं बार-बार सारे ਨੂੰ ਇੱਕੋ ਚੀਜ਼ ਜ਼ਰੂਰ ਕਹਿੰਦਾ ਨਾ, ਬਹੁਤ ਕੰਪਲਿਕੇਟ ਨਾ ਕਰੋ ਆਪਣੀ ਟ੍ਰੇਡਿੰਗ ਨੂੰ। ਬਹੁਤ ਸਾਰੇ ਜਿੰਨੇ ਵੀ ਇੰਡੀਕੇਟਰ ਆ ਜਾਂ ਬਹੁਤ ਡੀਪ ਲੁੱਕ ਕਰਨਾ ਜਾਂ ਕਿਦਾਂ, don't. You will find a trade every day if you keep your head clean, simple, without away from these indicators. As long as you know support and resistance, basics of your trading, and that is all you need. XRP is doing well, to be honest. Quarterly news ਜਿੱਦਾਂ ਦਾ ਲਾਗੇ ਆਈ ਜਾਂਦੀ ਆ, it's growing. It has grown a lot in last few days. So, you know, anything by the news really. That's it. ਪਰਸਨਲ ਟ੍ਰੇਨ 'ਚ ਏਦਾਂ ਹੀ ਤਵਾ ਲਾਉਂਗੇ? ਨਹੀਂ ਯਾਰ, ਮੈਂ ਤਵਾ ਨਹੀਂ ਲਾਉਂਦਾ ਦੇਵਸ਼ੇਰ। ਨਹੀਂ ਮੈਂ ਆ ਜਸਟ ਬੀਨ ਓਨੈਸਟ, ਟੂ ਬੀ ਓਨੈਸਟ ਹੈ ਨਾ। ਜੋ ਜਿੱਦਾਂ ਹੁਣ ਆਪਾਂ ਕਿਸੇ ਕੋਈ ਬੰਦਾ ਕੋਈ ਤੁਸੀਂ ਬਹੁਤ ਕਰ ਰਹੇ ਆ, ਸਿੱਖ ਰਹੇ ਆ ਕੋਈ ਚੀਜ਼, ਤੁਸੀਂ ਸਮਝ ਨਹੀਂ, ਮਤਲਬ ਦੈਟਸ ਆਈ ਆਲਵੇਜ਼ ਥਿੰਕ ਕਿ ਇਟਸ ਜਸਟ ਅ ਲੇਜ਼ੀ ਵੇ ਆਫ ਅ ਹਿਊਮਨ ਮਾਈਂਡ ਹਾਊ ਰਿਐਕਟ। ਇਹ ਕੋਈ ਤਵਾ ਨਹੀਂ ਹੁੰਦਾ। ਇਹ ਆਪਾਂ ਸਾਰੇ ਇਹਦੇ ਚੀਜ਼ ਦੇ ਵਿਕਟਿਮ ਹੁੰਦੇ ਆ। ਕਈ ਵਾਰ ਅਸੀਂ ਚੀਜ਼ ਲਰਨ ਕਰਨਾ ਚਾਹੁੰਦੇ ਪਰ ਅਸੀਂ ਉਹਨੂੰ ਹੋਲ ਹਾਰਟedly ਪੂਰੇ ਦਿਲ ਤੋਂ ਨਹੀਂ ਕਹਿੰਦੇ ਨੇ। ਕੁਛ ਕਰਨਾ ਤਾਂ ਦਿਲੋਂ ਕਰੋ, ਪਰ ਜੇ ਨਹੀਂ ਕਰਨਾ ਤਾਂ ਮਤਲਬ ਜਿੱਥੇ ਅੱਧਾ ਦਿਲ ਹੋਵੇ ਜਾਂ ਅੱਧਾ ਧਿਆਨ ਹੋਵੇ, ਉਹ ਕਰਦਾ ਨਹੀਂ ਕੋਈ, ਕਿਉਂਕਿ ਯੂ ਕਾਂਟ ਮੇਕ ਐਨੀਥਿੰਗ ਆਊਟ ਆਫ ਇਟ। ਤੁਸੀਂ ਆਪਣੇ ਆਪ ਨਾਲ ਜਸਟਿਸ ਨਹੀਂ ਕਰ ਪਾਓਗੇ ਫਿਰ ਉਸ ਚੀਜ਼ ਨਾਲ, ਹਨਾ। ਸੋ ਇਹ ਮੇਰਾ ਤਾਂ ਇਹ ਸਿੰਪਲ ਤਰੀਕਾ ਹੁੰਦਾ ਆ ਕਿ ਯੂ ਨੋ, concentrate on yourself, spend some time, separate karo, and don't confuse yourself with so many complicated signals and indicators and all that. Keep trading simple, keep your charts simple, that's it. हाँ, ट्रेड ਦਾ ਸਾਈਜ਼ ਨਹੀਂ ਚੇਂਜ ਕਰਨਾ। ਦਿਸ ਇਜ਼ ਅਨਦਰ ਪਾਰਟ ਆਫ ਡਿਸਪਲਿਨ ਮੈਨੀ। ਜਦੋਂ ਵੀ ਤੁਸੀਂ ਟ੍ਰੇਡਿੰਗ ਕਰਦੇ ਆ, ਟ੍ਰੇਡਿੰਗ ਦਾ ਸਾਈਜ਼ ਸੇਮ ਕਰੋ, ਡਸਨਟ ਮੈਟਰ। ਜਿੱਦਾਂ ਹੁਣ ਮੰਨ ਲਾ ਹੋ ਸਕਦਾ ਕਿ ਤੁਹਾਡੇ ਬ੍ਰੋਕਰ ਜਿਹੜਾ ਆ, ਹੀ ਵੋਂਟ ਲੈਟ ਯੂ ਯੂਜ਼ ਇੰਡੈਕਸਿਸ
on 0.02, you can only use 0.10 and stuff like that. That's fine. But forex pairs, normally if they allow you to trade 0.01, then you can use all forex pair on the same level. Yeah, definitely. Fundamentals, technicals, I'm going to cover all slowly. I'm gonna maybe every 2 weeks I'm gonna put one training ਏਦਾਂ ਤਾਂ ਘੰਟਾ 2 ਘੰਟੇ ਸ਼ਾਮ ਨੂੰ, so it can help you guys kind of refresh your minds as well. Price action, Mohammed, just a movement, ਜਦੋਂ ਆਪਾਂ candlestick, I think ਜਦੋਂ ਤੁਸੀਂ technicals learn ਕਰੋਗੇ ਮੇਰੇ ਤੋਂ ਥੋੜਾ ਜਿਹਾ, you will understand the price actions more better. ਮੇਰੀ ਇੱਕ YouTube ਤੇ ਵੀਡੀਓ ਵੀ ਆ price actions ਉੱਤੇ, maybe just watch that. ਜੇ ਤੁਸੀਂ YouTube ਤੇ ਜਾਓਗੇ, you can go on learn chart reading, ਉੱਥੇ ਉਹ ਵੀਡੀਓ ਆ price actions ਦੀ, that will help you a lot. ਉਹ ਬਹੁਤ ਡਿਟੇਲ ਦੇ ਨਾਲ ਉਹ ਵੀਡੀਓ ਬਣਾਈ ਆ ਪ੍ਰਾਈਸ ਐਕਸ਼ਨ ਬਾਰੇ, ਪਰ ਇਸ ਜਸਟ ਜਨਰਲ ਮੂਵਮੈਂਟ, ਜਿਹਨੂੰ ਆਪਾਂ ਇੱਕ ਕੈਂਡਲ ਕਿੱਥੋਂ ਸਟਾਰਟ ਹੁੰਦੀ ਹੈ ਕਿੱਥੇ ਫਿਨਿਸ਼ ਹੁੰਦੀ ਹੈ, ਉਹ ਕੀ ਉਹਦੇ ਚ ਮੂਵਮੈਂਟ ਆਈ ਆ, that's what we talk about ਪ੍ਰਾਈਸ ਐਕਸ਼ਨ ਸਾਰਾ। ਠੀਕ ਹੈ guys, so thank you for coming online। ਤੇ I will upload, ਮੈਂ ਅਪਡੇਟ ਕਰ ਦੂੰਗਾ ਅਗਲੀ ਟ੍ਰੇਨਿੰਗ ਦੀਆਂ ਡੇਟਸ ਵੀ, ਤੇ whenever I think I'm going to Canada now anyway, so ਮੇਰੀ ਜਿਹੜੀ ਕੈਨੇਡਾ ਦੀਆਂ ਟ੍ਰੇਨਿੰਗਸ ਆ ਟੋਰਾਂਟੋ, Vancouver and Calgary at the moment, so I got Toronto training is getting filled quickly, but I haven't got anything in Vancouver, so I might just cancel it ਜੇ ਮੇਰੇ ਕੋਲ enough ਲੋਕੀ ਨਾ ਆਏ, but definitely going ahead with the Calgary one as well. So at the moment I'm just looking at it. FTMO, sorry, it's like a funded account ਹੁੰਦੇ ਆ ਨਾ, ਜਿੱਥੇ ਤੁਹਾਡੇ ਕੋਲ ਪਰ ਇਹ ਉਹਨਾਂ ਲੋਕਾਂ ਲਈ ਹੁੰਦੇ ਆ ਜਦੋਂ ਤੁਸੀਂ ਥੋੜੀ ਟ੍ਰੇਡਿੰਗ ਦੇ ਵਿੱਚ ਸਕਸੈਸਫੁਲ ਹੋ ਜਾਂਦੇ, you need to work on with them on using the demo accounts and stuff like that, ਪਹਿਲਾਂ ਅਪਲਾਈ ਕਰਨਾ ਪੈਂਦਾ ਆ, ਤੇ ਇਹ ਛੋਟੀਆਂ ਚੀਜ਼ਾਂ ਹੁੰਦੀਆਂ ਜਦੋਂ ਤੁਹਾਨੂੰ you have to be a successful trader, profitable trader ਉਹਨਾਂ ਦੇ ਨਾਲ, ਫਿਰ ਹੀ ਤੁਹਾਨੂੰ ਉਹ ਅਕਾਊਂਟ ਦਿੰਦੇ। So basically they give you an account that's got $100,000, $50,000, $100,000 in there, ਉਹ ਸਾਡੇ ਕੋਲ ਸਿਰਫ ਉਹਦਾ ਕੰਟਰੋਲ ਹੁੰਦਾ ਕਿ ਤੁਸੀਂ ਟ੍ਰੇਡਿੰਗ ਹੀ ਕਰ ਸਕਦੇ ਆ, they keep an eye on you, ਜੇ ਤੁਸੀਂ ਜ਼ਿਆਦਾ ਟ੍ਰੇਡ ਲੂਜ਼ ਕਰਦੇ ਆ they take account away from you and all that, so ਉਹ ਕਾਫੀ ਜ਼ਿਆਦਾ complicated ਜਿਹਾ ਹੁੰਦਾ, easy ਨਹੀਂ ਹੁੰਦਾ FTMO, ਪਰ there are some people in our groups, they're doing it actually, they successfully working with those companies. That's good, Gaurav. ਏਦਾਂ ਹੁੰਦਾ ਆ brother, ਜਿੰਨਾ ਚਿਰ ਆਪਾਂ ਨੂੰ ਕਹਿੰਦੇ ਨੇ ਮੁਸੀਬਤ ਨਹੀਂ ਪੈਂਦੀ, ਉਹਨਾਂ ਚਿਰ ਜਿੰਨਾ ਚਿਰ ਡਿੱਗਦਾ ਨਹੀਂ ਤਾਂ ਉਹਨਾਂ ਚਿਰ ਉੱਠ ਕੇ ਤੁਰਨ ਦਾ ਪਤਾ ਵੀ ਨਹੀਂ ਲੱਗਦਾ, ਸਹੀ ਤਰੀਕੇ ਨਾਲ ਸੰਭਲ ਕੇ ਤੁਰਨਾ ਜਿਹਨੂੰ ਕਹਿੰਦੇ ਆ, so we all learn that way, so don't worry. 500 now profit is not much. Do you think it's good idea to put 500K strictly follow to definitely you sorry, not mean like ਕਿ ਤੁਹਾਨੂੰ ਜ਼ਰੂਰੀ ਨਹੀਂ ਕਿ ਤੁਹਾਨੂੰ ਜ਼ਿਆਦਾ ਡਿਪੋਜ਼ਿਟ ਬਣਾਉਣਾ ਆ ਪੈਣਾ ਆ, you can concentrate on doubling that 500 into 1000, turning that 1000 into 2000, ਇਹ ਚੀਜ਼ ਤੇ concentrate ਕਰੋ, easy ਨਾ ਬਣਾਓ, whatever you got in your account, rather than losing it, trade small and try to, ਹਾਂ ਟਾਈਮ ਜ਼ਰੂਰ ਲੱਗਦਾ ਆ, ਪਰ ਜੇ ਤੁਸੀਂ ਉਹ ਪੈਸਾ ਲੋਸ ਕਰ ਗਏ ਟਾਈਮ ਤਾਂ ਫੇਰ ਵੀ ਲੱਗੀ ਜਾਣਾ ਆ, ਸੋ ਇਸ ਕਰਕੇ try to scale your account, ਸੋ ਇਹ ਚੀਜ਼ ਆਪਣੀ ਲਾਈਫ ਦੇ ਵਿੱਚ ਇਹ ਸਟ੍ਰੈਟਜੀ ਰੱਖੋ ਕਿ ਮੈਂ ਜੋ ਵੀ ਕਰਨਾ ਆ ਮੈਂ ਉਹਨੂੰ ਸਕੇਲ ਕਰਨਾ ਆ, not ਕਿ ਮੈਂ ਆਪਣੀ ਲਾਈਫ ਨੂੰ ਈਜ਼ੀ ਬਣਾ ਦੇਣਾ ਇਸ ਤਰੀਕੇ ਨਾਲ ਸੋਚ ਕੇ ਕਿ I got money, ਨਾ, you will never still learn trading anyway, ਕਿਉਂਕਿ ਜੇ ਚਾਹੇ ਤੁਸੀਂ 500 ਹੋਵੇ ਤੇ ਚਾਹੇ 1000 ਹੋਵੇ ਤੇ ਚਾਹੇ 5000 ਹੋਵੇ ਤੇ 50000 ਹੋਵੇ ਤੁਹਾਡੇ ਅਕਾਊਂਟ ਦੇ ਵਿੱਚ, I seen people wiping out accounts, 3-3, 4-4 ਲੱਖ ਵਾਲੇ ਅਕਾਊਂਟ ਵੀ ਮੈਂ ਦੇਖਿਆ ਲੋਕੀ ਵਾਈਪ ਆਊਟ ਕਰਦੇ by just simply being over confident ਕਿ ਉਹਨਾਂ ਕੋਲ ਬਹੁਤ ਪੈਸਾ ਆ ਅਕਾਊਂਟ ਦੇ ਵਿੱਚ, and they just dragged away with it, so ਇਸ ਕਰਕੇ ਇਸ ਮਾਈਂਡਸੈਟ ਨਹੀਂ ਹੋਣਾ, keep the mindset ਕਿ I want to be disciplined, ਮੈਂ discipline ਬਣਨਾ ਆ, ਮੈਂ ਇਹ ਜਿਹੜਾ ਟਾਈਮ ਲੱਗਦਾ is okay, but I want to double that 500 into 1000 and then double that 1000 into 2000, ਏਦਾਂ ਮੈਂ ਪੈਸੇ, ਹਾਂ once you turn into 1000, 2000, then you add more money just for your own safety, thinking ਕਿ yes I can make bigger trades, ਪਰ trades ਨੂੰ ਵੱਡਾ ਬਣਾਉਣ ਦੇ ਲਈ
always use the scaling technique ਜਿਹੜੀ ਮੈਂ ਤੁਹਾਨੂੰ ਦੱਸੀ ਸੀ presentation ਦੇ ਵਿੱਚ ਕਿ ਉਹ don't go away from that scaling technique. Definitely, I'm waiting to be in Toronto soon. Can't wait. Looking forward to see you all. Hanji, I will put that on YouTube. Definitely, I'll put it on YouTube actually. With your training, but I'm not making good profit. ਭਾਜੀ ਮੇਰੀ ਯੂਨੀਵਰਸਿਟੀ ਦੀ ਫੀਸ ਲੂਜ਼ ਕਰਤੀ ਸੀ ਮੈਂ ਬਟ ਆਈ ਹੈਵ ਅਪਲੋਡਡ ਫॉर ਸਮਥਿੰਗ ਟੂ ਮੇਕ ਸਮਥਿੰਗ ਗੁੱਡ ਸੀ ਗੌਰਵ ਜਿੱਦਾਂ ਤੁਸੀਂ ਯੂਨੀਵਰਸਿਟੀ ਦੀ ਫੀਸ ਬਣਾਈ ਆ ਰਾਈਟ ਐਂਡ ਦੈਟ ਇਜ਼ ਅ ਸਕੇਲਿੰਗ ਤੁਸੀਂ ਉਹਨੂੰ ਸਕੇਲ ਕੀਤਾ ਆਪਣੀ ਟੈਕਨੀਕ ਨੂੰ ਜਿੱਦਾਂ ਵੀ ਪ੍ਰੋਫਿਟ ਬਣਾਇਆ ਐਂਡ ਦੈਟਸ ਦ ਸੇਮ ਥਿੰਗ ਯੂ ਗੋਟ ਟੂ ਕੈਰੀ ਇਨ ਫੋਲੋਇੰਗ ਇਟ ਕਿਉਂਕਿ ਪ੍ਰੋਫਿਟ ਆ ਜਿਹੜੇ ਆਪਾਂ ਉਹਨੂੰ ਆਪਾਂ ਜਾਣ ਦੇਣਾ ਇਦਾਂ ਹੀ ਚੱਲੀ ਜਾਣ ਸਾਡੇ ਪ੍ਰੋਫਿਟ ਜਦੋਂ ਆਪਾਂ ਸਿਰਫ ਉਸ ਚੀਜ਼ ਨੂੰ ਐਡਰੈਸ ਕਰਨਾ ਕਿ ਜਿੱਥੋਂ ਅਸੀਂ ਲਾਸ ਬਣਾ ਰਹੇ ਹਾਂ ਜੇ ਤੁਸੀਂ ਲਾਸ ਬਣਾ ਰਹੇ ਆ make your trading journal and write it down ਕਿ ਕਿਉਂ loss ਬਣਾ ਰਹੇ ਆ and ਉਸ loss ਨੂੰ eliminate ਕਰਨ ਦਾ ਕੀ ਤਰੀਕਾ ਹੈ there is a no late or early in a trading market you can just literally do trading anytime but as long as you know what you're doing so you understand charts technicals fundamentals movements liquidity ਇਹ ਬਹੁਤ important ਚੀਜ਼ਾਂ ਹੁੰਦੀਆਂ ਜਿਹੜੀਆਂ ਤੁਹਾਨੂੰ understand ਕਰਨੀਆਂ ਪੈਣੀਆਂ there is no late or early in the market Yeah, definitely. This big thing is a discipline. Discipline ਉਦੋਂ ਹੀ ਆਉਂਦਾ ਹੈ ਜਦੋਂ ਤੁਹਾਨੂੰ ਪਤਾ ਹੁੰਦਾ ਤੁਸੀਂ ਕੀ ਕਰ ਰਹੇ ਆ ਤੁਸੀਂ ਰਿਕਾਰਡ ਕਰਦੇ ਆ ਜਾਂ ਤੁਹਾਡਾ ਮਾਈਂਡ ਇੰਨਾ ਸ਼ਾਰਪ ਹੈ ਕਿ ਤੁਹਾਨੂੰ ਯਾਦ ਰਹਿੰਦਾ ਕਿ ਤੁਸੀਂ ਕੀ ਚੀਜ਼ ਕਰਦੇ ਪਏ ਆ ਬਿਨਾਂ ਡਿਸਪਲਿਨ ਤੋਂ you will never grow in a trading. That's simple. Okay guys, and I'm going to I put in a group. I look for it. मेरी YouTube video ਤੇ ਹੈਗਾ ਆ ਪਰ ਜੇ ਤੁਸੀਂ ਨਹੀਂ ਲੱਭਣਾ ਤਾਂ I look for it on YouTube ਤੇ I share it in the group. I'll do it in a bit. Yeah. No worries, guys. Thank you, everyone, and thank you for sticking around. And looking forward to speak to you guys soon as well. Thank you. Thank you, guys.